गुरनाम सिंह सीतल दा नॉवल है रिश्ते। भाग पहला। एक वधिया ते खुले लॉन वाला घर। रसोई च घर दी मालकन अतर कौर काम कर रही है ते बुड़बुड़ भी कर रही है। फिट्टे मूँह इस जुबान दराज औरत दा। सच्ची गल, मैं तो दुखी हो गई हाँ। इस चंद्री ने दुखी कर लिया है मेरे फुल वर्गे मुंडे नूं। कित्थों लियांदी कमजात व्याह के, कुपत्ते माँ प्यो भी नहीं समझाते। ओहो, तुसी कित्थे गुम हो गए जी? अतर कौर बिजली बन के कड़क रही सी। ओहो, चढ़त सिंह पुत्र खड़क सिंह अजे इत्थे ही आ। वाह वाह, कमाल हो गई, तू तो माता जी वाले सारे श्लोक इन बिन याद कर ले। स्कूले भावें एक दिन नहीं गई। मैं कहनी हाँ, रब दिया बंदिया, मेरा मतलब कुछ सोचया करो, कुछ समझया करो। बस उतरियां खबरां ते किताबां नाल ही मत्था मारते रहोगे। घर बार आंढ गुआंढ की वापरदा पता जी कुछ? डार्लिंग, जे आपां सारे गली गुआंढ दा ध्यान रखण लगे तां रोटी किवें चलू? अखबार दा काम किन्ना है तैनूं तां पता ही है। फिट्टे मूंह, मेरा मतलब उस डैण दा। तुहानूं पता है वहुटी दियां हरकतां? कुछ पता नहीं घर दा जां बाहर दा, ते ना कोई अकल ते मौत, कुछ झज्जी। अतर कौरे, डार्लिंग चढ़त सिंह पुत्र खड़क सिंह दा तां इह तजर्बा है कि कुपत्ते बंदे नूं, कुछ झज्जी औरत नूं जे प्यार नाल समझाया जाए तो तुहाडी समाज नूं बहुत वड्डी देन होएगी। बंदा जे दो तोले दी जबान ते काबू कर ले, मसलन जुबान अगर वस्ट हो जाए तां घर बाहर गली गुआंढ मसलन सारा जहान वस्ट हो सकदा है। वहुटी नूं इह समझाओ कि वह बलफ मसलन झूठ दे पुल ना बन्निया करे। ओहो सरदार जी, तुसीं की समझदे हो कि मैं उहनूं मंदा बोलदी हाँ जां आम औरतां वांग चुगली निंदिया पसंद करदी हाँ? जे मैं इन्ना कु वी ना बोलां तां फिर तां बंदा गया, मसलन कोई रोह भी ना समझे। जिन्ना बंदा चुप करे उन्ना ही अगला कुट धरे। देखदे नहीं ये मंत्री किन्ना प्यार नाल बोलदे आ, पर अंदरों खून पी पी के काले होए पए आ। हुण घर दी गल सुणो, कल बिशनी सफाई करदी सी, ये औतरी आके विच वज्जी, उल्टा बोलन डह पई, आके बदतमीज जाहिल दूर मरा करो हमसे, हमारा पाँव गिला कर दिया। अगो बिशनी केड़ी अपने आप नूं किसी दी नूंह धी तो घट समझदी आ। कहन लगी, बीबी जी हमने क्या किया, आप देखती नहीं यहाँ सफाई होता? हमारा पैसा दे दो, हमको नहीं काम करने का। मैनू पता मैं बिजनी नू किवें ठंडा किया। फिर यह होता तेरी सियाणप आ, दफ्तर वाले भी तेरा एवें रोब नहीं मानते। चढ़त सिंह ने वडियाई करन दा मौका ना खुंझाया। कल रैली च गई सी, टुट पैने मंत्री ने रेजरवेशन बारे एक लफज ना सुनिया ते ना किया। बड़ी कोशिश नाल मैं माइक अगे किया ते पुछया कि जेड़े मुंडे सड़ गए तुसी जवाब दिता कि वह घरों दुखी होणगे? फिट्टे मूँह, तुहाडा दुखी तां उह हैगे ही सी, नौकरियां जो ना मिलियां ते जेड़े चंगे मुंडे कुड़ियां चंगे नंबर लै के बाहरले देशां च जाण डए आ, उन्हां बारे की ख्याल है? ओतरा कहण लग्या कि जी तुहानूं नहीं पता, बाहर जाके देश च बाहरली करंसी आएगी, मतलब देश की तरक्की होएगी। फिर आपां किहड़ा अस्त्र छड्डिया सिंह साहब? आपां छड्डिया बाण, फिट्टे मूँह दा। मैं क्या उतरियो, बाहरों आई करंसी नाल तरक्की करोगे ते जिहड़े तरक्की करन कराउण वाले बाहर चले गए दुखी हो गए? उन्हां देशां दी तरक्की करन डए आ, उन्हां दे तुस उन्हां उहदे ते तुसी खुश जे? इहो तरक्की उह साडे मुल्क विच वी तां कर सकदे आ। बस मंत्री नूं कोई गल नहीं आई, भज्जण दा राह लभे। एक खबर अज लगनी चाहीदी है। बिल्कुल लगेगी। टर टर दा फोन आ रहा सी। मैं चलदा, नाश्ता तां रह गया विचे, दफ्तर भेज देना। पौड़ियां उतर के नूह राणी रसोई च दाखिल हुई ते पुछया, खाने में मतलब नाश्ते में क्या बना जी? सर तेरी माँ दा। अतर कौर ने ठा करदा डंडा अपनी जुबान दा दे मारिया। सर मसलन मसलन सर खाना लेने गया होटल से, आइए बहुत भूख लगा। कब तक आएंगे सर? मरियम, अतर कौर सोचन लगी कि इस पागल औरत नूं कुछ समझ तो आउणी नहीं, इहनूं कुछ देना पैणा है। ममा आपने कुछ कहा, ये पागल औरत कौन है? एक बार मेरे मम्मा को किसी औरत ने पागल बोल दिया था, मसलन मैड बोल दिया था। बाय गॉड, अगर मोहल्ले वाली औरतें नहीं आती तो उस औरत का पागल होना यकीनी था। अब देखो कल की बात है, आपका बेटा हमसे बोला डार्लिंग मॉम की कुछ मदद किया करो। हमने बोला ठीक है, मैंने दूध बटर दही चॉकलेट खुद ही ले लिए, किसी को कष्ट नहीं हुआ। हाँ हाँ भौंकी जा, मेरा सिर दुखन लगा था। अतर कौर सोच रही सी कि तू किवें खेड़ा छुड़ाया जाए। बोंकी मतलब मोंकी, कहाँ है मोंकी? हमको डर लगता।
चल फिर ऊपर, नहीं था मंकी। अरे बाबा ना, हम ऊपर जाता, जब सर खाना लेके आएगा तब हमको आवाज दे देना, हम जाता। शुक्र है रब दा मेरे गलों तक लाया, इन सूत तां देवा कर, पर एवें बदनामी इहदी जबान नूं लत तां पाउणी पऊ। देखो जी मेरा तबीयत है खराब, मरियम अपने पति नूं कहन लगी, आज तुम दफ्तर नहीं जाने का जी। पर डार्लिंग घर में रह के हम अपनी तबीयत भी काहे को खराब करता, हमको जाना ही है। बहुत खूब, फिर सीधा अस्पताल में ही आना और अपनी तबीयत भी दुरुस्त करवा लेना। अगले दिन मुरली पोता दौड़दा हुआ आया तो कहन लगा, दादी अम्मा कल मेरा जन्मदिन है। हाँ पुत्र, जुग जुग जियो मेरे लाल। अच्छा दस की गिफ्ट लेना। अतर कौर पोतरे दे प्यार च भिज गई। बिल्ली एकदम हैरान होके, हैं कोई तो सीधी गल कर लिया कर, दादी अम्मा दा हाथ फड़दा आया। मैं बिल्ली लैनी है बस, नहीं तो नहीं, कल मैं स्कूल भी नहीं जाऊंगा। है बड़ा अल्टीमेटम दिता सू जी, तुसी सुनो इधर आके, मैं रसोई चा इस मूर्ख वाल देखो कि जिया ऊल जलूल गल्लां करन डे है। दादा जी आए तो देखिया कि मुरली अपनी दादी नूं काम नहीं करन दे रहा सी, बल्कि तंग कर रहा सी। किताबां वाला बैग थले सुटिया होया, रोटी खा नहीं रहा ते ऊं मसलन रो रहा है। पुत्र तू घोड़ा लै लै, साइकिल लै लै। ये बिल्ली क्यों? दादा भी आ गए। पुत्र तू इंज ना कर, गड्डा लै लै। ते बल्द कित्थों लियाएंगा? उस चंद्री दे प्यो कोल। अतर कौर ने फिर एक बाण छड़िया, नहीं डार्लिंग नहीं, बल्द लियावांगे तेरे पापे कोलों। फिट्टे मूँह, मेरा मतलब गड्डे दा, मेरे पापे कोल केड़े बल्द है? वो खुश उदैने पापियां दी दुकान ते बड़े सोहने सोहने मॉडल आए आ गड्डे दे। इहनूं दिखावांगे कि असीं किवें गड्डे ते बैठ के खेतां च ते शहर जांदे हुंदे सी, क्या आनंद सी। कारां च तां तौखला ही बणिया रहिंदा जाण नूं। पर दादू मैं बिल्ली ही लैणी आ, आ पिया मेरा टिफन ते बैग, मैं स्कूले नहीं जाणा। खैर ठीक है, पर ये तो दस तू बिल्ली क्यों लैनी है? जे तू इहनूं स्कूल लै गया तो बस तेरी छुट्टी, मसलन तू तो इहो चाहना है। दादी बाकी न्याणे हल्ला गुल्ला ते कई मैडमां दे गुट टुटणगे ते कईयां दियां कूणियां। बच्चे तेरे दिमाग दी विच पुठियां गल्लां पता नहीं कित्थों आउंदियां ने। दादू नहीं दादू, मुरली दसन लगा, गल ये है कि चिंतू बिल्ली तो बहुत डरता है, तो मैं उन्हें डराउणा है बस, होर कोई गल नहीं दादू। अच्छा, वो मोटू बिल्ली तो डरता है, चंगा जा स्कूले तैनू लिया देंगे बिल्ली। दादी ने मुरली नूं हाँ करती। फिर अतर कौर अपने पति नूं कहन लगी, कदे मेरा भी जन्मदिन मना लिया करो जी। बुढ़ी घोड़ी लाल लगाम, अतर कौरे हुण अपना जमाना नहीं रहा बच्चियां दियां गल्लां ने, ते जिहड़े 80-80 जां 90-90 सालां दे होके भी जन्मदिन मनाउंदे आ उह वी बच्चियां दियां गल्लां ने जी। अतर कौरे चढ़त सिंह इहनां संशोशियां च विश्वास नहीं रखदा। ठीक है हुण मेरी इस घर च कोई बुकत नहीं, तुहानूं तां इह वी नहीं पता कि अपने विआह नूं किन्ने वरे बीत गए, लोक जुबलियां मनाउण डए आ। गुड्डू कहिंदा सी कि इस वार अपने विआह दी वी जुबली है, पर तुहानूं की, कल अपनी गली वाली चपड़ासन ने जन्मदिन मनाया। 2 दिन पहला नाइया की कुड़ी का जन्मदिन सी, पिछले महीने जेठ जठाणी की जुबली सी। बस असी वाधू हाँ, मूँह जिहा बना के लस्सी रिड़कन लगी। यार हद हो गई, रौले रप्पे च याद ही नहीं रहा कि साडा विआह कदों होया। साडे मैम का विआह, सॉरी मैम का जन्म कदों होया, गुड्डू का जन्म कदों होया, साडे विआह नूं 25 वरी हो गए, मतलब निरकुंस राज दे 25 वरे लंघ गए। निरकुंस राज की मतलब? अतर कौर ने एकदम रुके देखा। खैर खैर इहो जी कोई गल नहीं डार्लिंग, जुबली मनाओ। हाँ दसो की गिफ्ट लेना है? गहना तो हुण अपने फब्बणों रहा इस उम्र च, रीसम रीसी भावें लै लई। नहीं जी मेरे गहने तो तुसी हो, मैनूं तो एक सस्ता जिहा गिफ्ट लै के दिओ। अच्छा दसो किहड़ा गिफ्ट? मंकी, अतर कौर ने कहा तो रोटी तवे पर पाई। मंकी भाग 2, मेम साहब मेम साहब संभल के अपना हाथ दियो, मेरा मतलब मेरा हाथ फड़ो। चलदी ट्रेन च दौड़ के चढ़ती हुई एक मुटियार नूं कहिंदा होया, गुड्डू बहुत रिस्क लिया मैम तुसी। ओहो बड़ी मुसीबत है ट्रेन च सफ़र करना, लगता जिवें किसी बाहरले मुल्क दे लोग भी चढ़ आए होने इसे ट्रेन च। 2 होल्डर एक पर्स मैगजीन फड़ के साहो साह हुई मुटियार कहन लगी, बीबा मेरा मतलब मैम ट्रेन या बस च सफ़र करना हो कपड़े जरा ढिले ढाले पाने चाहिए बंदे नूं, एवें कोई सट फेट इंसानियत वजो उस कुड़ी दे बैग फड़ के इस पासे रखता। बोलिया जी अपनी मुफ्त की सलाह रखो अपने को, वो तो भीड़ करके चढ़ नहीं सी सकी,
मैं कहनी हां पता नहीं सरकार नूं इन्नी भीड़ दिसदी क्यों नहीं, लोकां दी गिणती अन्नेवाह ते सस्ते भाव वध रही है। खैर आपां जाणा कित्थे बीबा? आपां मतलब, थोड़ी तिखी मजाज च कुड़ी ने पुछया। आपां दा मतलब आप ने, मसलन जनाब ने, गुड्डू। ओहो सॉरी, मैं समझिया कि खाम खा कोई राहगीर बनन की कोशिश कर रहा वा, ते मैं मसलन मसलन आपां रहिंदे जे अंबरसर जी नूं कहिंदे रब दा घर, कुड़ी ने वाला छत फेरदिया क्या बल्ले उत्थे ही साडा चिड़ियाघर जिथे रहिंदे टर टर गुड्डू। वाह कमाल होगी जी, शुक्रिया आदाब गुड्डू जी। मैं तुहाडे शेयर की तारीफ नहीं कर रही, मेरा मतलब कि मैं 4 साल बाहर रह आई हाँ, तो पिछों चिड़ियाघर भी बन गया, ये तो कमाल होगी सर। मेरा मतलब दिलबाग उर्फ गुड्डू ने अपना नाम दसदिया वाक पूरा किया। तो गुड्डू जी थोड़े पापा उत्थे की ने, मसलन गेटमैन जानवरों की देखभाल करते हैं जां कि माली? जी माली भी आ, तो जानवरों की देख रेख भी करते हैं। मजा आ गया यार, पापा तो सब कुछ सीखे, ताइया मेरा हाथ फड़ के उपर खिंच लिया, वरना मैं तो हो गई सी रब नू प्यारी। अज सच कहिंदे आ बंदे दे घर वाले संस्कार ही बाहर काम आउंदे आ, क्यों ठीक आख्या मैं जी? शुक्रिया, तारीफ कुछ ज्यादा ही होगी। कहिंदे आ ना कि पंजाबियों की शान वक्री, बाकी मुसाफिर डरदे मारे तेरा हाथ नहीं फड़ रहे सी, कि पता कुड़ी अगों की कह दे, पर असी जरा कुड़ियां तो घट ही डरदे आ। ओहो इन्नी शान, ब्याह तो बाद देख लेना, जे कदे मेल हो गया तो पूछ भी लवोंगे। हाँ हाँ बिल्कुल, ब्याह ते तैनू तुहानू सद्दा पत्र भेज देंगे जेकर जनाब का पता टिकाणा जां कोई सिरनावा मिल सके। चलो मिलाओ हाथ, सिरनावा मैं दे देंगी। तो हुण जरा गल्लां करदे आ जानवरां दीआं, सफर चंगा कट जाएगा। अपनियां सीटां ते बैठदीआं कुड़ियां ने, कुड़ी ने कहा, सफर तां नाम जानने की कोशिश की गुड्डू ने। दिलप्रीत उर्फ गुड्डो, कुड़ी ने वाक पूरा किया, हाँ सफर तो गुड्डो कट ही जाएगा जेकर कोई अतवादी ना चढ़िया होया, तो मेरे ख्याल विच थोड़ा आराम कर लिया जाए। आराम? ओ कमॉन यार, मैं एक्चुअली की है MSc जियोलॉजी, थोड़े वालों दी जानकारी मैं बहुत फायदा दे सकती है, प्लीज भाग दे। मम्मी रोंदा होया मुरली स्कूल तो आ रहा है। मैम ने मारा। अरे मैम ने मारा क्यों? सांप, सांप? डरती हुई कंबन लगी। अरे कहाँ है सांप? दादी अम्मा को आवाज दो। देखो चाचू है, मुरली तुम यहीं ठहरो मेरे पास, मुझे डर लगता है। ओहो मम्मी, संतू ने मेरे बैग चो डमी सांप कढ के मैम दे मेज उपर रख दिता। मैम डर के जमीन उपर डिग पे ते बेहोश हो गए। अरे गधे, मेरी तो जान ही निकल गई थी, पहले भी तुमने मैम के मेज पर लिजर्ड का एक पेयर रखा था, वो डर के मारे गिरे और उनका दाहिना गुट टूट गया, और तुम जोकरो जैसी बातें क्यों करता? अभी मैं डर के मारे गिरने वाली थी। मैम से सॉरी बोलना और आगे से ऐसी बात नहीं करना। सॉरी मम्मी, वो देखो चाचू के साथ कौन आंटी आ रही है। मुरली आइए। ये मटक मटक के कौन आ रही है? इसके कपड़े तो देखो, बाल तो देखो। मामा मामा, पैरों नु हाथ लगा के गले मिलता हुआ। मामा तुसी ठीक हो ना? पापा किस तरह ने? सब ठीक है पुत्तर। ए मामा, भाभी हुण किवें आ? वीरा कित्थे आ? ए कुड़ी, कुड़ी वाले इशारा करदे आ, बस इन्ने ही पुछया माँ ने। ओ हाँ हाँ ए कुड़ी इत्थे अंबरसर ही रहिंदी है, दिल्ली पढ़दी है, बस रस्ते च इकट्ठे हो गए, यूनिवर्सिटी विच तां कदी कदी। ਸਤਿ ਸ਼੍ਰੀ ਅਕਾਲ ਮਾਂ ਜੀ, ਕੁੜੀ ਨੇ ਕਹਿਣਾ ਸ਼ੁਰੂ ਕੀਤਾ। ਰਸਤੇ 'ਚ ਗੁੱਡੂ ਨੇ ਤੁਹਾਡੀ ਬਹੁਤ ਤਾਰੀਫ ਕੀਤੀ, ਮਿਲਣ ਨੂੰ ਦਿਲ ਕਰ ਆਇਆ। ਉੱਥੇ ਤੁਸੀਂ ਇਕੱਠੇ ਹੀ ਰਹਿੰਦੇ ਜੀ? ਮੇਰਾ ਮਤਲਬ ਨਾਲ ਨਾਲ ਦੇ ਕਮਰਿਆਂ 'ਚ? ਉਹ ਮਾਮਾ, ਗੁੱਡੂ ਨੇ ਸਫਾਈ ਪੇਸ਼ ਕੀਤੀ, ਇਹ ਕੁੜੀਆਂ ਦੇ ਹੋਸਟਲ 'ਚ ਰਹਿੰਦੀ ਹੈ, ਅਤੇ ਮੈਂ ਤੁਹਾਨੂੰ ਪਤਾ ਹੀ ਹੈ ਮੁੰਡਿਆਂ ਦੇ ਹੋਸਟਲ 'ਚ। ਇਹ MSc ਕਰਦੀ ਹੈ ਮਤਲਬ ਜਾਨਵਰਾਂ ਦੀ, ਅਤੇ ਮੈਂ ਮੈਨੇਜਮੈਂਟ। ਅੱਜ ਅਚਾਨਕ ਟ੍ਰੇਨ 'ਚ ਮੁਲਾਕਾਤ ਹੋ ਗਈ। ਕਾਕਾ ਮੈਂ ਸਭ ਸਮਝਦੀ ਹਾਂ, ਮੈਨੂੰ ਅਨਪੜ੍ਹ ਸਮਝੋ ਜ਼ਰੂਰ, ਪਰ ਬੇਵਕੂਫ਼ ਨਹੀਂ। ਬਾਹਰ ਕਿੰਨੀਆਂ ਪੜ੍ਹਾਈਆਂ ਹੋ ਰਹੀਆਂ ਵਾ, ਮੈਨੂੰ ਸਭ ਪਤਾ ਵਾ। ਹਾਂ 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 ਮੰਮਾ, ਯੂ ਆਰ ਵੰਡਰਫੁਲ। ਅੱਛਾ ਬਿਸ਼ਨੀ ਨੂੰ ਕਹੋ ਕੋਈ ਠੰਡਾ ਗਰਮ। ਚੱਲ ਗੁੱਡੂ, ਤੈਨੂੰ ਭਾਬੀ ਨੂੰ ਮਿਲਾਵਾਂ। ਭਾਬੀ ਫੁੱਲ ਗੁਲਾਬੀ, ਅੱਗੇ ਹੋ ਕੇ ਅਦਬ ਨਾਲ ਮਿਲਦਾ ਹੋਇਆ। ਫੁੱਲ ਹਮ ਫੁੱਲ, ਗੁੱਡੂ ਤੁਮ ਸੁਧਰ ਜਾਓ, ਯੇ ਮੁਰਲੀ ਵੀ ਤੇਰੇ ਜੈਸੀ ਬਾਤੇਂ ਕਰਤਾ। ਹਮ ਆਪਣੀ ਮੰਮੀ ਸੇ ਬੋਲੇਗਾ, ਤੁਮ ਹਮੇ ਫੁੱਲ ਬੋਲਤਾ। ਓ ਹੋ ਸੌਰੀ ਭਾਬੀ, ਦੇਖੋ ਯੇ ਆਪਣੀ ਦੋਸਤ ਹੈ, ਇਨਕੇ ਲੀਏ ਕੁਛ ਠੰਡਾ ਗਰਮ। ਭਾਬੀ ਬਿਸ਼ਨੀ, ਅਰੇ ਚਾਏ ਬਣਾਓ। ਬਿਸ਼ਨੀ, ਮੇਰਾ ਜਾਣੇ ਕਾ ਟਾਈਮ ਹੋ ਗਿਆ ਭਾਬੀ, ਮੈਂ ਪਹਿਲੇ ਹੀ ਲੇਟ ਹੂੰ, ਆਗੇ ਵੀ ਦੇਖਣਾ ਔਰ ਮੈਂ ਚਲੀ।
ਨੌਕਰਾਂ ਦੀ ਕਿੱਲਤ ਕਰਕੇ ਬਿਸ਼ਨੀ ਦਾ ਇਹ ਸਲੋਕ ਸੁਣਨਾ ਹੀ ਪਿਆ। ਖੈਰ ਭਾਬੀ ਨੇ ਹਿੰਮਤ ਕਰਕੇ ਠੰਡੇ ਦਾ ਇੰਤਜ਼ਾਮ ਕਰ ਹੀ ਦਿੱਤਾ। ਜੀ ਮੈਨੂੰ ਚਿੜੀਆ ਘਰ ਦਿਖਾਓ, ਫਿਰ ਮੈਂ ਜਾਣਾ ਵੀ ਹੈ। ਗੁੱਡੋ: ਓਹੋ ਵੰਡਰਫੁਲ, ਅਜੇ ਚਿੜੀਆ ਘਰ ਦੇਖਿਆ ਹੀ ਨਹੀਂ, ਇੰਨਾ ਵੱਡਾ ਚਿੜੀਆ ਘਰ। ਖੈਰ ਮੁਰਲੀ, ਜਾ ਆਪਣੇ ਸੱਪ ਟੂਏ ਬਿੱਲੀਆਂ ਲੈਜ਼ਰਸ ਲੈ ਕੇ ਆ। ਡਰਦੀ ਹੋਈ: ਅਰੇ ਨਹੀਂ ਨਹੀਂ ਇਹ ਸਭ ਦਾਦੀ ਅੰਮਾ ਕੇ ਕਮਰੇ ਮੇਂ ਜਾ ਕਰ ਦਿਖਾਓ। ਯਾ ਨਹੀਂ, ਓ ਮਾਈ ਗੋਡ, ਮੈਂ ਕਹਾਂ ਆ ਗਈ ਇਸ ਚਿੜੀਆ ਖਾਨਾ ਮੇਂ ਇਟਲੀ ਛੋੜ ਕਰ। ਭਾਬੀ ਇਟਲੀ ਮੇਂ ਵੋ ਬਾਤ ਕਹਾਂ ਜੋ ਯਹਾਂ ਹੈ, ਵਹਾਂ ਕੋਈ ਦੇਵਰ ਭਾਬੀ ਕਾ ਇਤਨਾ ਪਿਆਰਾ ਰਿਸ਼ਤਾ ਹੈ। ਆਓ ਗੁੱਡੋ, ਮੁਰਲੀ ਦਾ ਚਿੜੀਆ ਘਰ ਦੇਖੀਏ। ਜੀ ਸ਼ੁਕਰੀਆ, ਧੰਨਵਾਦ ਧੰਨਵਾਦ, ਧੰਨ ਭਾਗ ਤੁਹਾਡੇ, ਮਤਲਬ ਸਾਡੇ ਦਰਸ਼ਨ ਹੋਏ ਤੁਹਾਡੇ। ਚਿੜੀਆ ਘਰ ਵਧੀਆ ਲੱਗਾ ਅਤੇ ਤੁਸੀਂ ਸੋਰੀ ਜਾਨਵਰ ਉਸ ਤੋਂ ਵੀ ਵਧੀਆ। ਗੁੱਡੂ ਸਮਝ ਗਿਆ ਕਿ ਆਖਰੀ ਵਾਰ ਕਰ ਗਈ। ਜੇਕਰ ਕੁਝ ਚਿਰ ਹੋਰ ਰੁਕ ਜਾਂਦੇ, ਗੁੱਡੂ ਨੇ ਹੱਸਦਿਆਂ ਕਿਹਾ, ਹੋਰ ਰੁਕ ਕੇ ਮੈਂ ਜਾਨਵਰ ਨਹੀਂ ਬਣਨਾ ਚਾਹੁੰਦੀ, ਸ਼ੁਦੈਨ ਤਾਂ ਮੈਂ ਹੋਣ ਹੀ ਵਾਲੀ ਹਾਂ, ਮੈਨੂੰ ਬਾਹਰ ਤੱਕ ਛੱਡੋ ਪਲੀਜ਼। ਓ ਮਾਈ ਗੋਡ, ਮੈਂ ਤਾਂ ਫਸ ਹੀ ਗਈ ਇੱਥੇ ਆ ਕੇ। ਭਾਗ ਚੌਥਾ। ਉਹ ਤੇਰੀ ਅਖਬਾਰ ਦਾ ਦਫ਼ਤਰ, ਐਡੀਟਰ ਸਾਹਿਬ ਸਰਦਾਰ ਚੜ੍ਹਤ ਸਿੰਘ ਪੁੱਤਰ ਸਰਦਾਰ ਖੜਕ ਸਿੰਘ ਦਫ਼ਤਰ 'ਚ ਨਹੀਂ ਹਨ, ਮਤਲਬ ਆਉਣ ਵਾਲੇ ਹਨ। ਚਪੜਾਸੀ ਮੇਜ਼ ਸਾਫ਼ ਕਰ ਰਿਹਾ, ਕੁਰਸੀਆਂ ਠੀਕ ਜਗ੍ਹਾ ਰੱਖ ਰਿਹਾ। ਟੈਲੀਫੋਨ ਦੀ ਘੰਟੀ ਵੱਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਉਹ ਤੇਰੀ, ਸਤਿ ਸ਼੍ਰੀ ਅਕਾਲ। ਟੈਲੀਫੋਨ ਸੁਣਨ ਵਾਲਾ ਭੜਕ ਗਿਆ, ਤੁਸੀਂ ਐਡੀਟਰ ਸਾਹਿਬ, ਖ਼ਬਰਾਂ ਵੀ ਠੀਕ ਨਹੀਂ ਛਾਪਦੇ ਅਤੇ ਗੱਲਬਾਤ ਵੀ ਬਸ ਇਹੋ ਜਿਹੀ, ਮੈਂ ਤਾਂ ਸੁਣਿਆ ਸੀ ਤੁਸੀਂ ਕਾਫ਼ੀ ਸੁਲਝੇ ਇਨਸਾਨ ਜੇ। ਉੱਤਰੀ: ਖ਼ਬਰਾਂ ਤਾਂ ਜੀ ਅਸੀਂ ਛਾਪਦੇ ਹਾਂ ਸੱਚੀਆਂ ਅਤੇ ਬਿਲਕੁਲ ਪੱਕੀਆਂ, ਉਂਝ ਉਹ ਵੱਖਰੀ ਗੱਲ ਆ, ਸੱਚੀ ਗੱਲ ਜ਼ਰਾ ਚੁਭਦੀ ਜ਼ਿਆਦਾ ਹੀ ਹੈ, ਮਤਲਬ ਮਿਰਚਾਂ, ਉਂਝ ਮਿਰਚਾਂ ਬਗੈਰ ਵੀ ਸਰਦਾ ਨਹੀਂ। ਪਰ ਤੁਸੀਂ ਦੱਸੋ। ਆਹ ਲਓ ਸਾਹਿਬ ਆ ਗਏ, ਤੁਸੀਂ ਗੱਲ ਕਰੋ, ਟੈਲੀਫੋਨ ਐਡੀਟਰ ਸਾਹਿਬ ਨੂੰ ਫੜਾ ਦਿੱਤਾ। ਉੱਤਰੀ: ਬੇਵਕੂਫਾ ਤੂੰ ਕੌਣ ਬੋਲਦਾ ਜੇ, ਮੈਂ ਚੜ੍ਹਤ ਸਿੰਘ ਪੁੱਤਰ ਖੜਕ ਸਿੰਘ ਐਡੀਟਰ। ਉੱਤਰੀ: ਜੀ ਸੋਰੀ ਸਰ, ਮਾਫ਼ ਕਰਨਾ, ਪਹਿਲਾਂ ਕੌਣ ਬਕਵਾਸ ਕਰਨ ਡਿਆ ਸੀ? ਐਡੀਟਰ: ਜੀ ਕੋਈ ਗੱਲ ਨਹੀਂ, ਮੈਂ ਉਹਦੀ ਤਰਫੋਂ ਮਾਫ਼ੀ ਮੰਗਦਾ, ਸ਼ੁਦਾਈ ਹੈ। ਤੁਸੀਂ ਦੱਸੋ ਜੀ ਕਿੱਥੇ ਕਵਰੇਜ ਕਰਨੀ ਹੈ? ਕਵਰੇਜ ਜਨਾਬ, ਸਾਨੂੰ ਬ੍ਰੇਨ ਹੈਮਰੇਜ ਹੋਣ ਵਾਲਾ ਹੈ, ਤੁਸੀਂ ਕਵਰੇਜ ਦੀ ਗੱਲ ਕਰਦੇ ਹੋ, ਪਹਿਲਾਂ ਇਹ ਦੱਸਣ ਦੀ ਖੇਚਲ ਕਰੋ ਕਿ ਤੁਸੀਂ ਖ਼ਬਰਾਂ ਨੂੰ ਇੰਨਾ ਚੂਨਾ ਲਗਾ ਕੇ ਚਿੱਟੀਆਂ ਦੁੱਧ ਵਰਗੀਆਂ ਛਾਪਦੇ ਜੇ, ਭਲਾ ਕਿਉਂ? ਬੋਲਣ ਵਾਲਾ ਡਾਢਾ ਫਿਕਰਮੰਦ ਜਾਪ ਰਿਹਾ ਸੀ। ਪੁੱਤਰ ਅਸੀਂ ਖ਼ਬਰਾਂ ਛਾਪਦੇ ਜੇ ਸੱਚੀਆਂ, ਮੇਰਾ ਮਤਲਬ ਸੱਚੀ ਖ਼ਬਰ, ਪੱਕੀ ਖ਼ਬਰ, ਭਾਵ ਅਸੀਂ ਛਾਪਦੇ ਹਾਂ ਮੇਲੇ ਦਾ ਅੱਖੀ ਡਿੱਟਾ ਹਾਲ। ਸਰ ਮੈਂ ਬੋਲ ਰਿਹਾ ਜੀ, ਮੈਂ ਸੁਣ ਰਿਹਾ ਸਰ, ਮੇਰਾ ਮਤਲਬ ਹੈ ਮੈਂ ਮੁੜ ਵਸਾਊ ਮੰਤਰਾਲੇ ਦਾ PA ਬੋਲ ਰਿਹਾ। ਕੱਲ੍ਹ ਤੁਸੀਂ ਸਾਡੀ ਖ਼ਬਰ ਲਗਾਈ ਕਿ ਅਸੀਂ ਵਿਧਵਾਵਾਂ ਨੂੰ ਪੁਰਾਣੀਆਂ ਅਤੇ ਘਟੀਆ ਸਿਲਾਈ ਮਸ਼ੀਨਾਂ ਦੁਬਾਰਾ ਪੇਂਟ ਕਰਵਾ ਕੇ ਵੰਡੀਆਂ। ਉੱਤਰੀ: ਹਾਂ ਗੱਲ ਆ, ਕਾਕਾ ਧਿਆਨ ਨਾਲ ਪੜ੍ਹ, ਅਸੀਂ ਲਿਖਿਆ ਕਿ ਘਟੀਆ ਪੁਰਜੇ ਲਗਾ ਕੇ ਫੈਕਟਰੀ ਦਾ ਵਾਪਸ ਆਇਆ ਕੂੜਾ, ਮਤਲਬ ਡੀਲਰਾਂ ਕੋਲੋਂ ਵਾਪਸ ਆਈਆਂ ਮਸ਼ੀਨਾਂ ਨੂੰ ਦੁਬਾਰਾ ਪੇਂਟ ਕਰਵਾ ਕੇ ਨਵੀਆਂ ਬਣਾ ਕੇ ਵੰਡੀਆਂ ਗਈਆਂ। ਇਹਦੇ ਨਾਲ ਪੁੱਤਰ ਫੈਕਟਰੀ ਵਾਲਿਆਂ ਦਾ ਤਾਂ ਤੁਸੀਂ ਫਾਇਦਾ ਹੀ ਕੀਤਾ, ਕਿਉਂ ਮੈਂ ਕੁਝ ਗਲਤ ਕਿਹਾ? ਉਹ ਸਰ ਤੁਸੀਂ ਸਮਝਦੇ ਨਹੀਂ, ਅਸੀਂ ਤਾਂ ਹੋ ਗਏ ਬਦਨਾਮ, ਇੰਨਾ ਅਡੰਬਰ ਵੀ ਕੀਤਾ ਅਤੇ ਸਿਰ ਪੈ ਗਈ ਸਵਾਹ। ਪੁੱਤਰ ਅਡੰਬਰ ਕਰਨ ਨਾਲ ਕੋਈ ਵੰਡਰ ਤਾਂ ਹੋਣ ਦੀ ਉਮੀਦ ਰੱਖੀ ਨਹੀਂ ਜਾ ਸਕਦੀ। ਹਾਂ ਹੋਰ ਬਥੇਰੇ ਢੰਗ ਨੇ ਵੰਡਰ ਕਰਨ ਦੇ, ਮੰਤਰੀਆਂ ਨੂੰ ਤਾਂ ਲੋੜ ਰਹਿੰਦੀ ਹੈ ਅਜਿਹੀਆਂ ਖ਼ਬਰਾਂ ਦੀ, ਜਿਹੜਾ ਨਹੀਂ ਸੀ ਜਾਣਦਾ ਉਹ ਵੀ ਜਾਣ ਗਿਆ। ਸਰ ਦਰਅਸਲ ਗੱਲ ਇਹ ਹੈ ਕਿ ਅੱਗੇ ਆ ਰਹੀਆਂ ਵਾ ਚੋਣਾਂ ਅਤੇ ਆਵਾਮ ਨੂੰ ਅਸੀਂ ਕੀ ਦੱਸਾਂਗੇ ਜਦੋਂ ਪੁੱਛਣਗੇ ਕਿ ਮਖੌਟੇ ਲਾਲ ਨੇ ਪੁਰਾਣੀਆਂ ਮਸ਼ੀਨਾਂ ਵੰਡੀਆਂ। ਚਲੋ ਹੁਣ ਤੁਸੀਂ ਨਵੀਆਂ ਵੰਡ ਲਓ ਅਤੇ ਇਹ ਤੋਂ ਬਾਅਦ ਅਸੀਂ ਤੁਹਾਡੀ ਪਾਰਟੀ ਦੀ ਕੋਈ ਖ਼ਬਰ ਨਹੀਂ ਲਗਾਵਾਂਗੇ, ਠੀਕ? ਨਹੀਂ ਜੀ ਨਹੀਂ, ਮੇਰਾ ਮਤਲਬ ਸਰ ਤੁਸੀਂ ਸਾਡੇ ਲਈ ਕੋਈ ਚੰਗੀ ਖ਼ਬਰ ਵੀ ਤਾਂ ਲਗਾਓ, ਵੇਖੋ ਨਾ ਕਾਂਗਰਸ ਵਾਲੇ ਕੀ ਕਰਦੇ ਜੀ, ਪਿੱਛੇ ਸੋਕਾ ਪਿਆ, ਦੱਸੋ ਸੋਕਾ ਪਿਆ ਕਿ ਨਾ? ਜੀ ਬਿਲਕੁਲ ਠੀਕ, ਸਰਦਾਰ ਨੇ ਜਿਹੜੇ ਫੰਡ ਕਿਸਾਨਾਂ ਨੂੰ ਦੇਣੇ ਸਨ ਉਹਨਾਂ ਉਹ ਵੀ ਰਸਤੇ 'ਚ ਸੁਕਾ ਦਿੱਤੇ, ਇਹ ਤੋਂ ਪਹਿਲਾਂ ਹੜ੍ਹ ਆਏ ਸੀ, ਫੰਡ ਲੋਕਾਂ ਦੇ ਦਰਾਂ ਮੂਹਰੇ ਹੜ੍ਹ ਵਾਂਗ ਲੰਘ ਕੇ ਸਿੱਧੇ ਲੀਡਰਾਂ ਦੇ ਘਰ 'ਚ ਹੀ ਰੁਕੇ, ਕੋਈ ਪੁੱਛ ਗਿੱਛ ਨਹੀਂ। ਠੀਕ ਹੈ ਜੀ, ਮੰਤਰੀ ਸਾਹਿਬ ਆ ਗਏ ਅਤੇ ਅਸੀਂ ਜਾਣਾ ਇੱਕ ਰੈਲੀ 'ਚ, ਕਦੇ ਹੋਟਲ ਕਲਾਸਿਕ ਵਿੱਚ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਐਡੀਟਰ ਸਾਹਿਬ ਨੇ ਮੱਖਣ ਨੂੰ ਬੁਲਾਇਆ। ਓਏ ਟੱਕਣਾ, ਆਪਣੇ ਅਖਬਾਰ ਦਾ ਨਾਮ ਹੈ ਉਹ ਤੇਰੀ, ਪਰ ਇਹਦਾ ਇਹ ਮਤਲਬ ਨਹੀਂ ਕਿ ਅਸੀਂ ਹਰ ਗੱਲ ਨਾਲ ਉਹ ਤੇਰੀ ਕਹਿੰਦੇ ਰਹੀਏ। ਪਤਾ ਤੇਰੀ ਨਾਦਾਨਗੀ ਦੀ ਵਜ੍ਹਾ ਕਾਰਨ ਕਿੰਨੀਆਂ ਗੱਲਾਂ ਸੁਣਨੀਆਂ ਪਈਆਂ ਮੈਨੂੰ ਜੀ, ਮੈਂ ਤਾਂ ਸਮਝਦਾ ਸੀ ਜੀ ਕਿ ਇਸੇ ਬਹਾਨੇ ਸਾਡੇ ਅਖਬਾਰ ਦੀ ਮਸ਼ਹੂਰੀ ਹੋ ਰਹੀ ਹੈ। ਉਹ ਤੇਰੀ ਇਹ ਕੀ ਬਣਿਆ, ਸਾਰਾ ਉਲਟਾ ਹੀ ਕੰਮ ਹੋ ਗਿਆ, ਤੂੰ ਸੁਧਰ ਜਾ ਅਤੇ ਮੂਰਖਤਾ ਛੱਡ ਦੇ, ਹੁਣ ਫਿਰ ਤੂੰ ਉਹ ਲਫ਼ਜ਼ ਵਰਤ ਦੇ। ਉਹ ਤੇਰੀ, ਮੇਰੀ ਤਾਂ ਮੀਟਿੰਗ ਸੀ SSP ਸਾਹਿਬ ਨਾਲ, ਹੁਣ ਕੀ ਬਣੂ, ਮੈਮ ਕਿੱਥੇ ਹੋਣਗੇ? ਮੇਮ ਸਾਹਿਬ ਆਏ ਸੀ ਜੀ, ਮੁਰਲੀ ਕੀ ਕਹਿੰਦੇ ਸੀ ਐਡੀਟਰ ਸਾਹਿਬ
ਕਹਿੰਦੇ ਸੀ ਕਿ ਸਾਹਿਬ ਨੂੰ ਕਹਿਣਾ ਜੇਕਰ ਜੇਕਰ ਮੰਕੀ ਲੈ ਕੇ ਨਾ ਆਏ ਤਾਂ ਘਰ ਆਉਣ ਦੀ ਖੇਚਲ ਨਾ ਕਰਨਾ। ਹੋਰ ਕੀ ਕਹਿੰਦੇ ਮੇਮ ਸਾਹਿਬ ਅੱਜ ਬੜੇ ਉਹਦੇ ਵਿੱਚ ਕੀ ਕਹਿੰਦੇ ਹੁੰਦੇ ਜੀ ਤੁਸੀਂ ਜਲਾਲ ਵਿੱਚ ਜੀ ਜੀ ਇਹਦੇ ਵਿੱਚ ਹੀ ਸੀ ਪਰਲੋ ਲਿਆਤੀ ਜੀ। ਕਹਿੰਦੇ ਦਫੇ ਹੋਣੇ ਉਹ ਛੋਟੇ ਛੋਟੇ ਟੀਵੀ ਲਾ ਕੇ ਬੈਠੇ ਰਹਿੰਦੇ ਜੀ, ਕਿਸੇ ਫੈਲ ਨੂੰ ਵੀ ਹੱਥ ਲਾ ਲਿਆ ਕਰੋ, ਕੋਈ ਡੱਕਾ ਭੰਨ ਕੇ ਦੂਰਾ ਵੀ ਕਰ ਲਿਆ ਕਰੋ। ਹਾ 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 ਸੋਰੀ ਸਰ, ਐਵੇਂ ਹਾਸਾ ਜਿਹਾ ਆ ਗਿਆ ਸੀ ਜੀ। ਨਿੰਬੂ ਪਾਣੀ ਲਿਆਵਾਂ ਜੀ? ਅੱਜ ਤੁਸੀਂ ਕੁਝ ਨਹੀਂ ਲਿਆ ਜੀ। ਇੰਟਰਕੌਮ 'ਤੇ ਉਪ ਸੰਪਾਦਕ ਨੂੰ ਬੁਲਾਇਆ। ਓਏ ਤੜਕੂ, ਓਏ ਮੜਕੂ, ਖ਼ਬਰਾਂ ਨੂੰ ਤਾਂ ਬਹੁਤ ਤੜਕਾ ਲਾਉਣਾ ਆਉਂਦਾ ਹੈ, ਪਰ ਪਤਾ ਅੱਜ ਮੈਮ ਆਏ ਸੀ ਜੀ? ਜੀ ਆਏ ਸੀ ਜੀ, ਅਤੇ ਪ੍ਰਸ਼ਾਦ ਵੀ ਦੇ ਗਏ ਗਰਮਾ ਗਰਮ ਜੀ। ਇਹ ਮੂਰਖੋ, ਚੜ੍ਹਤ ਸਿੰਘ ਪੁੱਤਰ ਖੜਕ ਸਿੰਘ ਐਵੇਂ ਨਹੀਂ ਰੌਲੀ ਪਾਉਂਦਾ ਕਿ ਮੈਮ ਦੇ ਆਉਣ ਤੋਂ ਪਹਿਲਾਂ ਬਾਮਲਾਜ਼ਾ ਹੁਸ਼ਿਆਰ, ਸ਼ਾਮ 6 ਵਜੇ ਮੀਟਿੰਗ ਹੈ, ਸਭ ਨੂੰ ਕਹਿ ਦੇ ਬਾਮਲਾਜ਼ਾ। ਓਏ ਚਵੰਨੀ, ਓਏ ਟੱਬਰ, ਘੋਗੇ, ਨਿਕੰਮਾ ਪ੍ਰਸ਼ਾਦ, ਐਡੀਟਰ ਸਾਹਿਬ ਨੇ ਮੀਟਿੰਗ ਬੁਲਾ ਕੇ ਸਟਾਫ ਦੀ ਸੇਵਾ ਸ਼ੁਰੂ ਕੀਤੀ। ਮੈਂ ਪੁੱਛਦਾ ਕਿ ਤੁਸੀਂ ਚਵੰਨੀਆਂ ਠੰਨੀਆਂ ਨਾਲ ਹੀ ਖੇਡਦੇ ਰਹੋਗੇ ਕਿ ਕੁਝ ਨਵਾਂ ਵੀ ਕਰੋਗੇ? ਸਰ ਸਰ, ਟਰ ਨੇ ਸਭ ਤੋਂ ਪਹਿਲਾਂ ਟਰ ਟਰ ਸ਼ੁਰੂ ਕੀਤੀ, ਜਦੋਂ ਕਿ ਬਾਕੀ ਸਾਰੇ ਹੱਕੇ ਬੱਕੇ ਦੇਖ ਰਹੇ ਸਨ ਕਿ ਸਰ ਨੂੰ ਆਉਂਦੇ ਸਾਰ ਕੀ ਹੋ ਗਿਆ, ਹੋਵੇ ਨਾ ਹੋਵੇ ਮੈਮ ਨਾਲ ਹੋ ਗਈ ਹੋਵੇ। ਸਰ ਸਰ, ਕੁਝ ਸਮਝ ਨਹੀਂ ਆ ਰਿਹਾ ਜੀ, ਮੈਂ ਪੁੱਛਦਾ। ਮੇਜ਼ ਉੱਪਰ ਪਟਾਕ ਕਰਦਾ ਹੱਥ ਮਾਰ ਕੇ ਕਹਿਣ ਲੱਗੇ, ਤੁਸੀਂ ਕੰਮ ਅਖਬਾਰ 'ਚ ਕਰਦੇ ਜੀ ਜਾਂ ਸਰਕਾਰੀ ਦਫ਼ਤਰ 'ਚ? ਸਰ ਸਰ ਜੀ, ਸਾਡਾ 4 ਬੰਦਿਆਂ ਦਾ ਤਾਂ ਬੇੜਾ ਗਰਕ ਕੀਤਾ ਰੈਜ਼ਰਵੇਸ਼ਨ ਨੇ, ਨਹੀਂ ਤਾਂ ਐਸ਼ ਕਰਦੇ ਜੀ। ਘੋਗੇ ਨੇ ਹਲਕਾ ਜਿਹਾ ਹੱਸਦਿਆਂ ਥੱਲੇ ਮੂੰਹ ਕਰਕੇ ਕਹਿਣ ਦੀ ਹਿੰਮਤ ਦਿਖਾਈ। ਐਸ਼ ਕਰਦੇ ਫਿੱਟੇ ਮੂੰਹ, ਉਹ ਤੁਸੀਂ ਬਣ ਜਾਣਾ ਸੀ ਢੀਠ, ਬਣ ਜਾਣਾ ਸੀ ਦਲਾਲ ਅਤੇ ਰਿਸ਼ਵਤਖੋਰ, ਘੁਟਾਲਿਆਂ ਅਤੇ ਦਲਾਲਾਂ ਦੀ ਦਲਦਲ 'ਚ ਅਜਿਹਾ ਫਸਣਾ ਸੀ ਕਿ ਜਵਾਕ ਤੁਹਾਡੇ ਬਣ ਜਾਣੇ ਸੀ ਹਿੱਪੀ। ਘਰ ਵਾਲੀਆਂ ਕਦੇ ਪਾਕ ਪਲਾਜ਼ਾ ਅਤੇ ਕਦੇ ਮੈਕਡੋਨਲਡਸ, ਅਤੇ ਫਿਰ ਡਾਕਟਰਾਂ ਕੋਲ ਤਲੇ ਛੱਟਣੇ ਸੀ ਮੰਤਰੀਆਂ ਅਤੇ ਲੀਡਰਾਂ ਦੇ, ਜੇਲ੍ਹ 'ਚੋਂ ਛੁੱਟਣ ਲਈ ਇਹੋ ਕੁਝ ਖੱਟਣਾ ਸੀ ਸਰਕਾਰੀ ਬਹੂ ਬਣ ਕੇ ਜਾਂ ਕੁਝ ਹੋਰ। ਭਗਤ ਸਿੰਘ, ਰਾਜਗੁਰੂ ਜਾਂ ਸੁਖਦੇਵ ਤਾਂ ਤੁਹਾਡੇ ਵਿੱਚੋਂ ਮੈਨੂੰ ਦਿਸਦਾ ਕੋਈ ਨਹੀਂ, ਕਿ ਹੈ ਕੋਈ? ਸਭ ਖਾਮੋਸ਼, ਟਰ ਟਰ ਕਰਨ ਵਾਲਾ ਅੱਜ ਪਹਿਲੀ ਵਾਰ ਸੁੰਨ ਅਤੇ ਗੁੰਮ ਖੜਾ। ਸਭ ਕਦੇ ਉੱਪਰ ਅਤੇ ਕਦੇ ਥੱਲੇ ਦੇਖਦੇ, ਕਦੇ ਹਲਕੇ ਜਿਹੇ ਦੰਦ ਕੱਢਦੇ ਅਤੇ ਕਦੇ ਸਾਵਧਾਨ ਹੋ ਜਾਂਦੇ। ਹੁਣੇ ਫਿਰ ਪਈਆਂ ਕੇ ਪਈਆਂ ਸਿੰਘ ਸਾਹਿਬ ਫਿਰ ਵਰਨ ਲੱਗੇ, ਉਹ ਮੂਰਖੋ, ਮੇਰਾ ਮਤਲਬ ਹੈ ਕਿ ਤੁਹਾਨੂੰ ਟਰ ਟਰ ਕਰਨੀ ਤਾਂ ਬਹੁਤ ਆਉਂਦੀ ਹੈ ਜੇ, ਪਰ ਕਦੇ ਨੱਥਾ ਸਿੰਘ, ਕੱਥਾ ਸਿੰਘ ਹੋਰਾਂ ਦਾ ਢਹਿੰਦੀ ਕਲਾ ਨਹੀਂ ਪੜਿਆ? ਕਿੰਨੇ ਲੀਡਰ ਅਤੇ ਅਫਸਰ ਉਹਨਾਂ ਨੇ ਨੰਗੇ ਕੀਤੇ, ਮਿਲਾਵਟਖੋਰਾਂ ਅਤੇ ਵਪਾਰੀਆਂ ਦੇ ਪੋਲ ਖੋਲ੍ਹੇ, ਬੇਰੁਜ਼ਗਾਰ ਮੁੰਡੇ ਕੁੜੀਆਂ ਨੂੰ ਅਖਬਾਰ 'ਚ ਕੰਮ ਕਰਨ ਦੀ ਸਿਖਲਾਈ ਦਿੱਤੀ, ਹਲਵਾਈਆਂ ਦੀ ਨੱਕ ਵਿੱਚੋਂ ਸਾਹ ਆਉਣਾ ਰੁਕ ਗਿਆ। ਤੁਹਾਨੂੰ ਕੁਝ ਨਹੀਂ ਸੋਚਦਾ ਇਹੋ ਜਿਹਾ? ਬਸ ਕਿਸੇ ਘਟਨਾ ਦੀ ਘੰਟੀ ਵੱਜੀ ਅਤੇ ਦੌੜ ਪਏ ਕੈਮਰਾ ਲੈ ਕੇ। ਉਹ ਚਵੰਨੀ ਪ੍ਰਸ਼ਾਦ, ਕੀ ਅਸੀਂ ਇਹੋ ਕੁਝ ਕਰਨ ਬੈਠੇ ਜੀ? ਜੀ ਜੀ ਸਰ, ਜੀ ਜੀ, ਤੇਰਾ ਮਤਲਬ ਇਸੇ ਵਾਸਤੇ? ਜੀ ਮੇਰਾ ਮਤਲਬ ਨਹੀਂ ਜੀ, ਹੁਣੇ ਤੂੰ ਕਹਿਣ ਡਿਆ ਸੀ ਜੀ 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 ਸਰ, ਦਿਮਾਗ ਕੁਝ ਸੁੰਨ ਜਿਹਾ ਹੋ ਗਿਆ। ਓਏ ਘੁੱਗੂ ਨੱਥੋ, ਹੁਣ ਤੁਸੀਂ ਸਿਆਣੇ ਹੋ ਗਏ ਜੇ, ਆਪਣੇ ਆਪ ਨੂੰ ਜ਼ਮਾਨੇ ਦੀ ਰਫ਼ਤਾਰ ਤੋਂ ਤੇਜ਼ ਨਹੀਂ ਤਾਂ ਬਰਾਬਰ ਤਾਂ ਚੱਲੋ। ਦੀਵਾਲੀ ਤੋਂ ਪਹਿਲਾਂ ਹੈਲਥ ਵਾਲੇ ਕਿੰਨੇ ਛਾਪੇ ਮਾਰਦੇ ਆ, ਤਾਂ ਨਾ ਮੂੰਹ ਹੀ ਖੋਆ ਫੜਿਆ ਜਾਂਦਾ ਅਤੇ ਸੁੱਟਿਆ ਜਾਂਦਾ। ਕਦੇ ਲੈਬ ਦੀਆਂ ਰਿਪੋਰਟਾਂ ਪਤਾ ਕਰਨ ਦੀ ਜ਼ਹਿਮਤ ਉਠਾਈ? ਜੇ ਕੋਸ਼ਿਸ਼ ਕੀਤੀ ਤਾਂ ਕੀ ਤੁਸੀਂ ਉਹਨੂੰ ਛਾਪਿਆ? ਉਹਨਾਂ ਦਾ ਸਿਰ ਖਾਓ ਤਾਂ ਕਿ ਪਬਲਿਕ ਨੂੰ ਆਗਾਹ ਕੀਤਾ ਜਾ ਸਕੇ, ਖਬਰਦਾਰ ਕੀਤਾ ਜਾ ਸਕੇ। ਘੁੱਗੂ ਬਣ ਕੇ ਬੈਠੇ ਰਹਿੰਦੇ ਜੀ, ਲਿਖੋ ਕਿ ਦੀਵਾਲੀ ਤੋਂ ਬਾਅਦ ਅਜਿਹੇ ਛਾਪੇ ਕਿਉਂ ਨੇ? ਲਾਭ ਦੇਣ ਵਾਲੇ ਕਿੰਨੇ ਉਦਯੋਗ ਸਿਰਫ ਇਸੇ ਕਰਕੇ ਸਸਤੇ ਭਾਵਾਂ 'ਚ ਵੇਚ ਸੁੱਟੇ ਕਿ ਤਨਖਾਹ ਦੇਣ ਵਾਸਤੇ ਖਜ਼ਾਨਾ ਭਾਂ ਭਾਂ ਕਰਦਾ? ਸਿੱਧੀ ਕੰਗਾਲੀ ਦੀ ਨਿਸ਼ਾਨੀ ਅਤੇ ਖੁੱਲ੍ਹਾ ਰਾਹ ਦੀਵਾਲੀ ਪਾਉਂਦਾ। ਕੁਝ ਕ੍ਰਿਕਟ ਉੱਪਰ ਹੀ ਛਾਪਦੇ ਹੋ, ਸਾਰਾ ਸਾਲ ਬੁਖਾਰ ਰਹਿੰਦਾ ਕ੍ਰਿਕਟ ਦਾ, ਖਿਡਾਰੀ ਤਾਂ ਬਣਦੇ ਜਾ ਰਹੇ, ਕਰੋੜਾਂ ਦੇ ਨਹੀਂ ਅਰਬਾਂ ਦੇ ਮਾਲਕ, ਅਤੇ ਲੋਕਾਂ ਨੂੰ ਕਾਹਦੇ ਲਈ ਫਾਹੇ ਲਾਇਆ ਜੀ? ਘੱਟੋ ਘੱਟ ਇਮਤਿਹਾਨਾਂ ਦੇ ਮਹੀਨੇ ਤਾਂ ਬਖਸ਼ ਦੇਣ, ਮਾਪਿਆਂ ਦੀ ਕਮਾਈ ਅਤੇ ਬੱਚਿਆਂ ਦਾ ਭਵਿੱਖ ਸਿੱਧਾ ਦਾਅ ਉੱਪਰ। ਓਏ ਨਿਕੰਮਾ ਪ੍ਰਸ਼ਾਦ, ਕੁਝ ਆਇਆ ਸਮਝ ਕੇ ਕੋਈ ਹੋਰ ਪ੍ਰੋਫੈਸਰ ਲਿਆਵਾਂ? ਪਾਣੀ ਦੇ 2 ਘੁੱਟ ਭਰੇ ਪਰ ਠੰਡਕ ਕਿੱਥੋਂ, ਫਿਰ ਵਰਨ ਲੱਗੇ। ਬਾਊ ਬਣ ਕੇ ਗੁਜ਼ਾਰਾ ਨਹੀਂ ਹੋਣਾ, ਤੁਹਾਨੂੰ ਤਾਂ ਇਹ ਵੀ ਪਤਾ ਨਹੀਂ ਹੋਣਾ ਕਿ ਕਲਮ ਤਲਵਾਰ ਤੋਂ ਤਿੱਖੀ ਹੁੰਦੀ ਹੈ, ਸ਼ਕਤੀਸ਼ਾਲੀ ਹੈ। ਤੁਹਾਡੀ ਕਲਮ ਵਿੱਚੋਂ ਕਦੀ ਝਲਕ ਨਹੀਂ ਪਈ? ਉਹ ਤੁਹਾਡੀ ਤਾਂ ਜਾਨ 'ਤੇ ਬਣ ਆਈ ਸੀ ਡਾਕਟਰ ਸੋਫਤ ਦੀ ਖਬਰ ਲਾਉਣ ਲੱਗਿਆਂ, ਫਿਰ ਕਹਿੰਦੇ ਆ ਕਿ ਅਸੀਂ ਖਬਰਾਂ ਛਾਪਦੇ ਹਾਂ ਸੱਚੀਆਂ, ਖਬਰਾਂ ਛਾਪਦੇ ਹਾਂ ਪੱਕੀਆਂ। ਤੁਹਾਨੂੰ ਕਿਸੇ ਨੂੰ ਪਤਾ ਵੀ ਹੈ ਕਿ ਅਖੌਤੀ ਨਿਰਯਾਤਕਾਂ ਨੇ ਸਰਕਾਰ ਨੂੰ 600 ਕਰੋੜ ਰੁਪਏ ਦਾ ਇਨਸੈਂਟਿਵ ਲੈ ਕੇ ਚੂਨਾ ਲਾਇਆ ਅਤੇ ਮਾਰ ਗਏ ਕਰਾਰਾ ਜਿਹਾ ਥੱਪੜ ਸਰਕਾਰ ਦੇ ਮੂੰਹ 'ਤੇ? ਤੁਹਾਡੇ ਤੋਂ ਤਾਂ ਮੈਡਮ ਧੜੱਲੇਦਾਰ ਹੈ, ਅਫਸਰ ਠੰਭਰ ਜਾਂਦੇ ਆ ਉਹਦਾ ਨਾਮ ਸੁਣ ਕੇ। ਇੰਟਰਕੌਮ ਦੀ ਘੰਟੀ, ਸਰ ਮੈਮ ਆ ਰਹੇ ਨੇ ਜੀ।
अच्छा 9 तो 11 हो जाओ, तो लिखो लेख इन्हां विषयां ते। भाग पंजवां, ओ तेरी अखबार दा दफ्तर, चीफ एडिटर साहब अपने आप नाल भगत दे मसलियां उपर दो चार हो रहे ने। ये बेवकूफ सरकारां दे गैर जिम्मेदार नेता, इन्ना पढ़िया लिखिया ते बुद्धिमान प्रधानमंत्री आखिर पैसे दरख्तां नाल लगे। वो मूर्खो, लोग लोग कदों तुहाडे कोलों पैसे मंगदे आ, वो तो तुहाडे कोलों जवाब मंगदे आ कि तुसी चंगा प्रशासन चलाउण दे योग कदों होगे। जो तुसी वोटां लैण लई घर घर जाके हाथ अड़दे हो, तां की तुसी समझदे हो कि वोट दरख्त नाल लगे आ। ख्यालां दी लड़ी टुट गई जदों इंटरकॉम ते पीए ने कहा, सर टर टर आउंदा है वो मेरे रब्बा, इन्हें हुण दिमाग चट जाणा सब काम विच्चे। सर सर आउंदिआं टर टर ने टर टर शुरू करती, सर एक ब्रेकिंग न्यूज़, मतलब गर्मा गर्म खबर, अखबार दे पहले पन्ने ते मोटे अखरां च लाउण वाली है जी। पढ़ के सुन हो जाणगे लोग, दंग रह जाणगे, सरकार नूं वक्त पै जाएगा। छानबीन लई कमीशन दी स्थापना होएगी। दफ्तर दे अंदर मेज़ ते एक सिरे तो दूसरे सिरे तक चक्कर कटदा होया कहिंदा जा रिहा, सर तुसी की सोच रहे हो कि कमीशन दी रिपोर्ट नहीं आउणी जां जांच करन वाले बंदे उपर दबाव पाया जाएगा? ये बाद दीआं गल्लां जी। ओए मूर्ख प्रसाद, कुछ मुंह फुटेगा केड़ी ब्रेकिंग न्यूज है जां एवें टर टर करदा रहेगा जी? सर अज नत्था सिंह जी नाल मुलाकात हुई। सर उही नत्था सिंह? सर तुसी जानदे हो? सर ढेंदी कला वाले? सर याद आया? सर जिन्हां नगर निगम दे पोल खोले, स्टोर कीपरां तो लैके सारे अधिकारियों के घोटालों का पर्दाफाश किया। सर कई मंत्री अंदर डकते, सर जिवें तुसी कहिंदे सो कि मुंबई विच तहलका वालिया ने, मतलब तेज प्रकाश जी ने कई अफसर ते मंत्रियों नूं चबा दिते चने। सर बिल्कुल नत्था सिंह दी शख्सियत मिलदी जुलदी है सर, बड़ा खुलासा सुभाअ। सो याद आया सर, एडिटर साहब होरां ने हुण अखां बंद कर लईआं, शायद खेड़ा चढ़ाउण लई इहो तरीका मुनासिब होवे। सर तुसी आराम करना है तो मैं चलदा, खबर बड़ी मजेदार सी जे सुन लैंदे, खैर कल दे अखबार च पढ़ लैणा। सर फिर तो तुसी मैनूं शाबाश दे ही दोगे। सर एक खबर भी मैनूं नत्था सिंह नत्था जी ने ही सुनाई, गाना कढ रहे सी, बेड़ा गर्क के सरकार दा, इंज भी हो सकता इस देश दा की बनेगा, दिवालिया हो जाएगा सर साडा देश। सर हिलाउणा देना पैणा देशवासियों नूं, वरना सही लोकपाल नहीं होना। ममता ही लै लो, कहिंदी मैं लोक आयुक्त नहीं बनन देना, बस भेड़ चाल लग गए सारे मुख्य मंत्री पिछे। सर FDI नाल बाहरों करंसी आनी सी जिदी साडे मुल्क नूं सख्त लोड़ आ, ते उह वी ममता दीदी दी बली चढ़ गई। सेंटर सरकार बुरकियां सुट दिंदी तां NCTC भी ठीक सी, हाए मौतों भुख बुरी, देश की सुरक्षा नूं तां करता हवाले अतवादियां दे। सारे खब्बे पक्षी मुख्य मंत्री पिछे ला लए, मतलब सज्जे पक्ष च रहण दा ढोंग। कई मुख्य मंत्रियों ने भी आने बहाने झोलियां हट लईआं। सर की मैं गलत किया? ओ तेरी, सर तो सुते पए आ, मैं एवें मगज़ खा पाउंदा रहा। खैर चल के तुरदे हाँ, करदे हाँ खबर तैयार, जे सरकार बेहोश ना हो गई तो साडा नाम भी किसी टर टर नहीं लैणा। सर तुसीं आराम करो, मैं फिर आवांगा, गुणगुणाउंदा होया जाण लगदा है इस देश का खालक कौन है, हर कोई पुछता फिरदा है इस देश का मालिक कौन है। वो मेरे रब्बा खैर करी, इन्नियां खबरां सुना गया पर ब्रेकिंग न्यूज़ नाल ही लै गया। तो फिर आएगा, SSP साहब नाल मीटिंग है, इंटरकॉम ते PA नूं कह के गड्डी मंगवाई, ते तो पहलां कि टर टर दोबारा आए, गड्डी च बैठ के हवा हो गए। अगले दिन अखबार दे पहले पन्ने ते मोटे अखरां च लगी खबर, पंजाब बाजी मार गया, बा मुलाजा होशियार सावधान खबरदार, साडे सोहणे पंजाब विच हरे भरे पंजाब च 4 यूनिवर्सिटियां ते 17 कॉलेज सिर्फ कागज़ां विच ही। सुनिया सी महाराष्ट्र विच, हरियाणा विच, बिहार विच ते होर कई प्रांतां च लीडरां ने कॉलेज खोले हुए आ ते मोटियां रकमां लै के डिग्रियां दिंदे आ, पर पंजाब तां बाजी मार गया, कॉलेज ते यूनिवर्सिटियां खोलण दी लोड़ ही नहीं समझी, डिग्री चाहीदी है। आ लो इस देश दा वारस कोई नहीं, इत्थे गरीब दी ढारस कोई नहीं, आ गए व्यापारी कुर्सी ते, हक सच सिफारिश कोई नहीं। भाग छेवां, गुड्डू ओ गुड्डू जी आया मॉम, पौड़ियां उतरदिया होया। मॉम तुसी इन्ने गर्म ना होया करो प्लीज़, मोढ़िया ते हाथ रखता होया थोड़े खुश रहा करो। ओए मिठू, तुहानू मेरे उपर शक क्यों रहिंदा है कि मैं गर्म हाँ? ओ तुसी समझदे हो कि मैनू इन्नी अकल आ, ते तुसी ओ सारे नरम सुभाअ, ठीक क्या? मैं सोचा कि शायद पापा नाल हो गई होवे। ही टर टर दा फोन आया सी, सब नू पुछदा सी, पर ओ जी मीटिंग च ने।
पर होया की सू जो टर टर करने वाले इंसान खुद हल नहीं कर सकता। कहता सी फिटे मूंह चोरां दा, मतलब फिर वही काम शुरू, किडनी किडनैप हो गई ते बंदा चोरी। हाँ प्यारे मॉम, किडनी चोरी हो गई ते बंदा किडनैप। वाह मॉम वाह, हल्का जहा मजाक कर दे गुड्डू ने कहा। चल जो भी होया तू समझदा गया है, डॉक्टर सोबत दे पहला भी बथेरे लेख छपे पर बंदा नहीं बनता। खबरे किन्नी को पहुंचू, मैं गल कर दूं टट्टर नाल। हेलो टट्टर, खबर पूरी सुरखी बिंदी लगा के छाप दे। तेनू पता है आपां खबरां छापदे हां सच्चियां ते पक्कियां, पर सर सोफ्त दे बंदे सारियां अखबारां कोल घूम रहे ने ते सौदा कर रहे ने। मेरा मतलब खबर ना छापण दा। सर अजे डीसी साहब दी मीटिंग विच ने, शहर विच स्मैक वेचण वालियां दे गिरोह च इक एमएलए दा मुंडा काबू आ गया, तो चुफेरे दबाव पै रहा है। उपरों डीसी साहब कोई कड़क मड़क, तू एक कहानी छड़ ते सौदा कर ले। ओ थैंक्स सर थैंक्स, मेरा तो दिल बैठी जा रहा सी। शुक्र है तुसी मन गए। किन्ने लाख से सौदा करिए सर? उन्होंने दबका मार के, जेकर साढ़े रस्ते च आए तो पहला का इतिहास भी छाप देंगे। गुड बाय। ओ माई गॉड माई गॉड, फोन रखदिया टर टर घबरा गया। रसोई च गुड्डू फिर माँ दे मोढ़ियां ते बाहां रखता होया लाड नाल, हे लगदा अज माँ नूं दाणा पाया जा रहा, दस की गल आ। हे मामा, हुण तुसी मीटिंग च जाणा छड्ड दिओ, ये काम हुण मैं ते पापा करांगे सारे। तुसी कुछ घर दा भी ख्याल रखो, मेरा मतलब कोई नवा रिश्तेदार ही आ जांदा है। कुछ कुछ समझदी हुई तू साफ दस, केड़े नवे रिश्तेदार आने वाले सामने देखे हैं? ये वही कुड़ी अज फिर आन डही है, तू बुलाया सी? समझ गई मैं। ओहो मम्मा, मैं नहीं बुलाया, भावें पूछ लेना, पर अज इन्हू कुछ दाना पाना पैना। बेचारी साऊ कुड़ी है ते बहुत भोली है। चंगी कुड़ी है, भोली कुड़ी है, ताइयों मोढ़े दबाए जा रहे सी मां दे मूंह दूसरे पासे करके। मैं नहीं इन्हू इत्थे रखना, इहदी ड्रैस तां देखो, इहदी चाल तां देखो, मटक मटक इहदे वाल तां देखो, ना गुत ना परांदी, ऐनकां तां देखो अक्खां ते लाउण दी बजाए वालां च टंगियां होईयां वा। हाय मां जी, सिर नवाउंदिआं गुड्डो ने हल्की जी मुस्कुराहट छड्डदिआं कहा, फिट्टे मूंह, मेरा मतलब अंग्रेजां दा, जिहड़े खिड़े मत्थे मिलदिआं वी हाय हाय कही जांदे आ। सॉरी मां जी, गुड्डो ने फिर एक मुस्कान छड्डी। सॉरी शुदैन, तुसी पंजाबी हो के वलैती? पिछे खड़े गुड्डो ने हाथ जोड़ के इशारा किया। वो मेरा मतलब सत श्रीकाल मां जी, तुहानू मिलन नू बहुत दिल करदा सी, डीसी साहब नाल तुहाडी मुलाकात कई अखबारां च छपी। गुड्डू वल तां देखो, एक वार नहीं बुलाया ते ना ही कोई फोन, आपां एक शहर च रहिंदे होए भी अजनबी, ये तां है ही पागल निराशुदाई। वड्डे वड्डे शहरां च घूम आए हैं पर दुनियादारी दी इहनू कोई खबर नहीं, बस मुरली नाल लगा रहिंदा हर वेले। अच्छा पुत्तर तू दस, लस्सी लेंगी? जी जी मां जी, लस्सी विच तां मेरी जान है, मैं बनावां? पुत्र एक दिन अपने मम्मी पापा नूं मिला तां सही, मैं तां कहनी हां कि इस एतवार रात दा खाणा इत्थे ही करो, जे होटल च चलना तां देख लो। ना मां जी ना, मैनूं नहीं होटलां दी सुआह खे पसंद। एक दिन पापा नाल मैं सब्जी मंडी चली गई, मैं पुछया कि आ डंगरां अगे पाउण वाले खीरे ते कद्दू क्यों रखे हुए, काणे माणे टमाटर कौण खरीदेगा? ते अगों पता की जवाब मिलिया मां जी? की जवाब मिलिया पुत्र? कहन लगे हुणे होटलां ते ढाब्यां वाले आउणगे ते चुक के लै जाणगे ये रहिंद खूंद। खैर ये तो तुहाडी बहुत चंगी गल आ पुत्र, तुसीं गुड्डू नाल चलो उपर ते मैं भेज दियां चार। उपर जांदिआं कोहणी मारदी हुई, तुसीं तां नहीं बुलाया ना, असीं आप ही आ गए हाँ, इस नाल कि मैं छोटी हो गई हाँ? वड्डे नवाब, मेरे ख्याल च आपां इस वारी ना ही लड़ीए तां चंगा होएगा। वैसे घर आए मेहमानां दा हक बनदा है, जो मर्जी कहन। अच्छा ये दस, चिड़ियाघर पसंद आया? मम्मा तां लगदा पसंद आ ही गए, मतलब शुदैन बनन विच कोई इतराज़ नहीं है ना गुड्डू? जी नहीं, एक्चुअली साढ़े घर च छाई रहिंदी है खामोशी, भाभी हर वेले कन्न भरदी रहिंदी है वीरे दे, ताइयें दिल्ली जाके पढ़ाई की। मुरली ओ मुरली, बेवकूफ कितने चला गया? जी चाचू किताबा सुनता होया मुरली दौड़िया। चाचू की आवाज़ पे ये पागल हो जाता है, बेवकूफ, मुरली दी मम्मी बोली। बेटू देखो कौन आया है, जरा अपने अपना मंकी और सांप तो लेके आओ। अरे नहीं मुरली नहीं, मंकी सांप नहीं लाने का, जिसे देखना है नीचे जाकर देखे। ओ माय गॉड, ये गुड्डू भी बस मुरली जैसा ही है। हा, गुड्डू हंस रहा से, च
ਚਾਚੀ ਵੈਲਕਮ, ਮੁਰਲੀ ਨੇ ਨੇੜੇ ਹੋ ਕੇ ਕਿਹਾ। ਉਹ ਵੈਰੀ ਸਮਾਰਟ ਬੁਆਏ, ਗੱਲਾਂ ਉੱਪਰ ਪਿਆਰ ਕਰਦੇ ਆ, ਗੱਲਾਂ ਉੱਪਰ ਪਿਆਰ ਕਰਦੇ ਆ। ਅੱਛਾ ਦੱਸ, ਵੱਡਾ ਹੋ ਕੇ ਕੀ ਬਣੇਗਾ? ਚਪੜਾਸੀ, ਮੁਰਲੀ ਨੇ ਕਿਹਾ। ਫਿੱਟੇ ਮੂੰਹ, ਮਤਲਬ ਦਾਦੀ ਅੰਮਾ ਤਾਂ ਇਹੋ ਹੀ ਕਹਿਣਗੇ ਨਾ, ਮੂਰਖ। ਚਾਚੀ ਮੈਂ ਸੱਚਮੁੱਚ ਮੁਰਲੀ, ਗੁੱਡੂ ਨੇ ਮੁਰਲੀ ਨੂੰ ਤਾੜਿਆ। ਸ਼ਾਇਦ ਇਹ ਲਫ਼ਜ਼ ਤੋਂ ਗੁੱਡੋ ਗੁੱਸਾ ਨਾ ਕਰ ਜਾਏ, ਉਹ ਬੱਚਾ ਹੈ, ਕਹਿਣ ਦਿਓ। ਹਾਂ ਮੁਰਲੀ, ਤੂੰ ਚਪੜਾਸੀ ਕਿਉਂ ਬਣਨਾ ਚਾਹੁੰਦਾ? ਉਹ ਇਸ ਤਰ੍ਹਾਂ ਹੈ, ਮੇਰਾ ਮਤਲਬ ਹੈ ਜੀ ਕਿ ਆਪਣੇ ਮੋੜ 'ਤੇ, ਸ਼ਾਇਦ ਤੁਸੀਂ ਵੇਖੀ ਹੋਵੇ, ਇੱਕ ਬਹੁਤ ਵੱਡੀ ਕੋਠੀ ਹੈ, ਉਹਨਾਂ ਦਾ ਚਿੰਤੂ ਮੇਰੇ ਨਾਲ ਪੜ੍ਹਦਾ ਹੈ। ਚਿੰਤੂ ਦੇ ਪਾਪਾ ਇੱਕ ਚਪੜਾਸੀ ਹਨ, ਉਸ ਕੋਲ 4 ਪੱਪ ਹਨ, ਮੇਰੇ ਕੋਲ ਸਿਰਫ ਇੱਕ। ਉਸ ਕੋਲ ਕਈ ਸਾਈਕਲ ਹਨ, ਮੇਰੇ ਕੋਲ ਸਿਰਫ ਇੱਕ। ਓ ਹਾਂ, ਗੱਲ ਵਾ। ਪਹਿਲੀ ਗੱਲ ਤਾਂ ਮਿਸਟਰ ਮੁਰਲੀ, ਪੜ੍ਹਨ ਵਾਲੇ ਬੱਚੇ ਇਸ ਤਰ੍ਹਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ। ਆਪਾਂ ਉਹਨੂੰ ਪੜ੍ਹਾਈ ਵਿੱਚ ਪਿੱਛੇ ਛੱਡਣਾ ਹੈ, ਸਮਝ ਪਈ ਜੀ? ਚਾ ਮੇਰਾ ਮਤਲਬ ਸਮਝ ਪੈ ਗਈ ਜੀ। ਬਹੁਤ ਸਿਆਣਾ ਮੁੰਡਾ ਵਾ, ਐਵੇਂ ਤੈਨੂੰ ਬੇਵਕੂਫ ਕਹਿਣ ਡਏ ਹੈ? ਹਾਂ, ਜੇ ਮੈਂ ਤੈਨੂੰ 4 ਪੱਪ ਦੇ ਬਰਾਬਰ ਇੱਕ ਵੱਡਾ ਪੱਪ, ਮਤਲਬ ਬੋਂ ਦੇ ਦਿਆਂ ਫਿਰ? ਓ ਨੋ, ਬੋਂ ਨਹੀਂ ਲਾਣੇ ਕਾ, ਪਲੀਜ਼ ਗੁੱਡੇ ਗੁੱਡੂ ਇਨਕੋ ਸਮਝਾਓ, ਮੁਝੇ ਨਹੀਂ ਰਹਿਣਾ ਇਸ ਘਰ ਮੇ, ਕਭੀ ਮੰਕੀ ਕਭੀ ਸਾਂਪ ਕਭੀ ਬੋਂ ਲਿਜ਼ਰਡਸ, ਇਹ ਸਭ ਕਿਆ ਹੈ? ਇਹ ਚਿੜੀਆ ਘਰ ਕੇ ਜੀ ਹੈ ਭਾਬੀ, ਫੁੱਲ ਗੁਲਾਬੀ। ਹਾਂ ਹਾਂ ਭਾਗ ਸੱਤ, ਚੋਣਾਂ ਦਾ ਬਿਗਲ ਵੱਜਣ ਵਾਲਾ ਹੈ ਅਤੇ ਰਾਜਨੀਤਿਕ ਹਲਕਿਆਂ 'ਚ ਗੱਠਜੋੜ ਦੇ ਤੋੜ ਮਰੋੜ ਸ਼ੁਰੂ ਹੈ। ਜਗ੍ਹਾ ਜਗ੍ਹਾ ਰੈਲੀਆਂ ਸ਼ੁਰੂ ਹੋ ਚੁੱਕੀਆਂ ਹਨ। ਕਾਂਗਰਸ ਪਾਰਟੀ ਦੇ ਮੰਤਰੀ ਜੀ ਭਾਸ਼ਣ ਦੇਣ ਉਪਰੰਤ ਇੱਕ ਵਿਅਕਤੀ ਸਟੇਜ 'ਤੇ ਆਇਆ ਅਤੇ ਕਹਿਣਾ ਸ਼ੁਰੂ ਕੀਤਾ, ਜੀ ਭਰਾਓ ਅਤੇ ਭੈਣੋ, ਦੋਸਤੋ ਅਤੇ ਮੇਰਾ ਮਤਲਬ ਹੈ ਦੋਸਤੋ, ਜੈ ਹਿੰਦ। ਪਾਰਟੀ ਦੇ ਵਰਕਰਾਂ ਵੱਲੋਂ ਟਰੱਕਾਂ ਟਰਾਲੀਆਂ 'ਚ ਤੁੰਨ ਕੇ ਲਿਆਂਦੇ ਵੋਟਰੋ, ਵੀ ਸੱਚੀ ਗੱਲ ਆ, ਮੈਨੂੰ ਮੰਤਰੀ ਸਾਹਿਬ ਦਾ ਲੈਕਚਰ ਬੜਾ ਸਵਾਦਲਾ ਲੱਗਾ। ਇਹਨਾਂ ਦਰੁਸਤ ਫਰਮਾਇਆ ਵਾ ਕਿ ਸੱਚੇ ਅਤੇ ਸ਼ਰੀਫ ਬਣਨ ਦੀ ਹੁਣ ਕੋਈ ਬੁੱਕਤ ਨਹੀਂ। ਮੰਤਰੀ ਸਾਹਿਬ ਦੇ ਬਾਡੀਗਾਰਡ ਬਣਨ ਲਈ ਗੁੰਡੇ ਬਦਮਾਸ਼ਾਂ ਅਤੇ ਧਾੜਵੀ ਲੋਕਾਂ ਦਾ ਹੋਣਾ ਜ਼ਰੂਰੀ ਹੈ। ਪੁਲਿਸ ਦੀ ਲੋੜ ਬਜਾਏ ਜਨਤਾ ਦੇ ਮੰਤਰੀਆਂ ਨੂੰ ਵੱਧ ਹੈ। ਮੰਤਰੀ ਸਾਹਿਬ ਨੇ ਇਹ ਵੀ ਠੀਕ ਆਖਿਆ ਵਾ ਕਿ ਮਹਿੰਗਾਈ ਹੋਰ ਵੱਧ ਸਕਦੀ ਹੈ, ਇਹਦੇ ਕਾਰਨ ਵੀ ਦਰੁਸਤ ਆ, ਜਿਵੇਂ ਕਿ ਮਾਰੂ ਜਨਸੰਖਿਆ, ਦਲਾਲਾਂ ਅਤੇ ਹਵਾਲਿਆਂ ਦੀ ਦਲਦਲ, ਨਸ਼ਿਆਂ ਦੀ ਮਾਰ, ਸ਼ਰਾਬ ਦੇ ਵੱਧਦਾ ਕਾਰੋਬਾਰ। ਮੇਰਾ ਮਤਲਬ ਸਭ ਸੱਚੋ ਸੱਚ ਫਰਮਾਇਆ, ਖੁਦਾ ਇਹਨਾਂ ਦੀ ਉਮਰ ਦਰਾਜ਼ ਕਰੇ। ਕਹਿਣ ਵਾਲੇ ਨੇ ਇੱਕ ਨਜ਼ਰ ਮੰਤਰੀ ਸਾਹਿਬ ਵੱਲ ਮਾਰੀ, ਜੋ ਮੁਸਕਰਾ ਰਹੇ ਸਨ, ਫਿਰ ਕਹਿਣਾ ਸ਼ੁਰੂ ਕੀਤਾ, ਬਸ ਰੱਬ ਝੂਠ ਨਾ ਬੁਲਾਏ। ਮੰਤਰੀ ਸਾਹਿਬ ਨੇ ਸਿਰਫ ਇੱਕੋ ਝੂਠ ਬੋਲਿਆ ਹੈ, ਇੱਕ ਝੂਠ ਦਾ ਕੀ ਹੁੰਦਾ, ਲੋਕ ਤਾਂ ਬਥੇਰੇ ਝੂਠ ਬੋਲ ਲੈਂਦੇ ਆ। ਮੰਤਰੀ ਸਾਹਿਬ ਅਤੇ ਉਹਦੇ ਸਾਥੀ ਚੁਕੰਨੇ ਹੋ ਗਏ ਕਿ ਹੁਣ ਕਿਹੜਾ ਝੂਠ ਫੜਿਆ ਜਾਣਾ। PA ਸਾਹਿਬ ਫੌਰਨ ਮਾਈਕ ਦੇ ਸਾਹਮਣੇ ਆਏ ਅਤੇ ਕਹਿਣ ਲੱਗੇ, ਨਹੀਂ ਮੰਤਰੀ ਸਾਹਿਬ ਨੇ ਕੋਈ ਝੂਠ ਨਹੀਂ ਬੋਲਿਆ, ਉਹ ਕਿਹੜਾ ਝੂਠ ਹੈ ਜੋ ਮਾਨਯੋਗ ਮੰਤਰੀ ਨੇ ਬੋਲਿਆ? ਵਿਅਕਤੀ ਨੇ ਕਹਿਣਾ ਸ਼ੁਰੂ ਕੀਤਾ, ਜੀ ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ, ਇਹਨਾਂ ਨੇ ਸਿਰਫ ਇਹ ਕਿਹਾ ਹੈ ਕਿ ਆਪਾਂ ਗੁੰਡਾਗਰਦੀ ਅਤੇ ਫਰਜ਼ੀਵਾੜੇ ਖਤਮ ਕਰ ਦੇਣਗੇ। ਹਾਸਾ ਫੈਲ ਗਿਆ। ਉਸ ਵਿਅਕਤੀ ਨੇ ਫਿਰ ਕਹਿਣਾ ਸ਼ੁਰੂ ਕੀਤਾ, ਮੇਰਾ ਇੱਕ ਦੋਸਤ ਮੰਤਰੀ ਹੈ। ਪ੍ਰੈਸ ਰਿਪੋਰਟਰ ਨੇ ਇੱਕ ਵਾਰ ਉਹਨਾਂ ਤੋਂ ਪੁੱਛਿਆ ਕਿ ਉਹ ਰਾਜਨੀਤੀ 'ਚ ਕਿਵੇਂ ਆਏ, ਤਾਂ ਉਹਨਾਂ ਅੱਗੋਂ ਜਵਾਬ ਦਿੱਤਾ ਕਿ ਉਹ ਤਾਂ ਬਚਪਨ ਤੋਂ ਹੀ ਰਾਜਨੀਤੀ 'ਚ ਹਨ, ਜਦੋਂ ਸਕੂਲ ਵਿੱਚ ਨਾ ਆਉਣਾ ਜਾਂ ਹੋਮਵਰਕ ਨਾ ਕਰਨਾ ਤਾਂ ਨਿੱਤ ਨਵਾਂ ਬਹਾਨਾ। ਇੱਕ ਦਿਨ ਅਧਿਆਪਕ ਸਾਹਿਬਾਨ ਕਹਿੰਦੇ, ਕਾਕਾ ਤੂੰ ਵੱਡਾ ਹੋ ਕੇ ਜਾਂ ਤਾਂ ਵਕੀਲ ਬਣੇਗਾ ਜਾਂ ਫਿਰ ਮੰਤਰੀ। ਮੇਰੇ ਉਸੇ ਦੋਸਤ ਨਾਲ ਇੱਕ ਹੋਰ ਦਿਲਚਸਪ ਘਟਨਾ ਹੋਈ ਅਤੇ ਪੁੱਛਿਆ, ਜੀ ਤੁਸੀਂ ਪਹਿਲੀ ਵਾਰ ਚੋਣਾਂ 'ਚ ਕਦੋਂ ਕੁੱਦੇ? ਮੰਤਰੀ ਜੀ ਨੇ ਆਪਣੇ ਰਵਾਇਤੀ ਰੌਣ 'ਚ ਕਿਹਾ, ਜੀ ਜੇਲ੍ਹ 'ਚ ਆਪਣੇ ਮੁੱਖ ਮੰਤਰੀ ਨਾਲ ਮੁਲਾਕਾਤ ਹੋ ਗਈ, ਮੈਂ ਲੁੱਟ ਖੋਹਾਂ ਦੇ ਦੋਸ਼ 'ਚ ਅੰਦਰ ਸੀ ਅਤੇ ਰੱਬ ਤੇਰਾ ਭਲਾ ਕਰੇ, ਕੋਈ 3 ਦਰਜਨਾਂ ਤੋਂ ਵੱਧ ਮੁਕੱਦਮੇ ਮੇਰੇ ਖਿਲਾਫ਼ ਚੱਲ ਰਹੇ ਸਨ। ਮੁੱਖ ਮੰਤਰੀ ਸਾਹਿਬ ਤਾਂ ਮੇਰੇ ਤੋਂ ਬਹੁਤ ਅੱਗੇ ਸਨ, ਬਸ ਫਿਰ ਕੀ ਸੀ, ਪੈ ਗਈਆਂ ਜੱਫੀਆਂ। ਜੀ ਮਾਫ਼ ਕਰਨਾ, ਹੁਣ ਇਹਨਾਂ ਅਗਲੀ ਰੈਲੀ ਵਿੱਚ ਵੀ ਜਾਣਾ। ਅਗਲੀ ਰੈਲੀ BJP ਦੇ ਕਮਲ ਖੋਟੇ ਦੀ ਜੀ ਦੀ ਹੈ। ਮਾਈਕ ਦੇ ਸਾਹਮਣੇ ਆਉਂਦੇ ਹੋਏ ਬਾਹਾਂ ਹਿਲਾ ਅਤੇ ਹੱਥ ਫੈਲਾ ਕੇ ਸ਼ੁਰੂ ਹੋ ਗਏ ਆਤਿਸ਼ਬਾਜ਼ੀ ਅਤੇ ਆਪਣੇ ਵਿਰਾਟ ਰੂਪ 'ਚ ਗਰਜਣ ਲੱਗੇ, ਹਮ ਬਦਲ ਦੇਂਗੇ। ਇਹਨਾਂ ਕਹਿ ਕੇ 2-4 ਸਕਿੰਟਾਂ ਲਈ ਰੁਕ ਗਏ ਤਾਂ ਕਿ ਪਹਾੜੇ 'ਤੇ ਲਿਆਂਦੇ ਫੈਕਟਰੀਆਂ 'ਚੋਂ ਮਜ਼ਦੂਰਾਂ ਉੱਪਰ ਆਪਣਾ ਅਸਰ ਵੇਖ ਸਕਣ। ਫਿਰ ਕਹਿਣਾ ਸ਼ੁਰੂ ਕੀਤਾ, ਬਦਲ ਡਾਲੇਂਗੇ ਹਮ। ਕਿਆ ਕਿਆ ਬਦਲ ਡਾਲੇਂਗੇ ਮਹਾਸ਼ਯ? ਖਾਕ, ਨੇੜੇ ਨੱਥਾ ਸਿੰਘ ਜੀ ਹੌਲੀ ਜੀ ਬੋਲ ਪਏ, ਲੋਕ ਹੱਸਣ ਲੱਗ ਪਏ। ਕੁਝ ਕੁ ਵਿਅਕਤੀਆਂ ਨੇ ਆਪਣੀ ਯੋਜਨਾ ਮੁਤਾਬਕ ਗਲੇ ਸੜੇ ਟਮਾਟਰ ਅਤੇ ਅੰਡੇ ਵਰਸਾਉਣੇ ਸ਼ੁਰੂ ਕੀਤੇ। ਖੋਟੇ ਨੂੰ ਆਪਣਾ ਖੋਟਾ ਭਾਸ਼ਣ ਵਿੱਚ ਹੀ ਛੱਡਣਾ ਪਿਆ। ਥੱਲੇ ਉਤਰਦਿਆਂ ਨੱਥਾ ਸਿੰਘ ਜੀ ਨੇ ਆਪਣਾ ਮਾਈਕ ਅੱਗੇ ਕੀਤਾ ਅਤੇ ਪੁੱਛਿਆ, ਕਾਕਾ ਕੋਈ 4 ਜਮਾਤਾਂ ਪੜ੍ਹੀਆਂ ਵੀ ਕਿ ਬਸ ਪਿਤਾ ਪੁਰਖੀ? ਅੰਕਲ ਜੀ ਕਮਾਲ ਹੋ ਗਈ ਜੀ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੈਂ ਸਿਰਫ 4 ਜਮਾਤਾਂ ਹੀ ਪੜ੍ਹੀਆਂ ਵਾਂ? 5ਵੀਂ ਕਲਾਸ ਵਿੱਚੋਂ ਤਾਂ ਸਾਨੂੰ ਸਕੂਲੋਂ ਹੀ ਕੱਢਤਾ ਸੀ। ਹਾਂ ਹਾਂ ਹਾਂ, ਸਾਰੇ ਪੱਤਰਕਾਰ ਹੱਸਣ ਲੱਗੇ। ਪੁੱਤਰ ਪਾਗਲਾਂ ਦੇ ਸਿੰਘ ਨਹੀਂ ਹੁੰਦੇ, ਸਿਆਣਿਆਂ ਆਖਿਆ, ਨੌਕਰ ਪੜ੍ਹੇ ਲਿਖੇ ਤਾਂ ਨਹੀਂ ਹੁੰਦੇ।
ਉਤੇਰੀ ਅਖਬਾਰ ਦੇ ਸ਼੍ਰੀਮਤੀ ਅਤਰ ਕੌਰ ਨੇ ਇੱਕ ਹੋਰ ਵਾਰ ਕੀਤਾ। ਨੌਕਰ ਪੜ੍ਹੇ ਲਿਖੇ ਨਹੀਂ, ਮੈਂ ਕੁਝ ਸਮਝਿਆ ਨਹੀਂ। ਆਂਟੀ ਜੀ ਫਿੱਟੇ ਮੂੰਹ, ਮੇਰਾ ਮਤਲਬ ਆਪਣੇ ਆਪ ਨੂੰ ਜਨਤਾ ਦੇ ਨੌਕਰ ਕਹਿੰਦੇ ਜੇ ਤੇ ਆਪਣੀ ਯੋਗਤਾ ਵੀ ਭੁੱਲੀ ਬੈਠੇ ਜੀ। ਸੀਟੀ ਕਲਾਸਿਕ ਦੇ ਪੱਤਰਕਾਰ ਨੇ ਆਪਣਾ ਮਾਈਕ ਸਾਹਮਣੇ ਕੀਤਾ। ਬਹੁਤ ਸਾਰੇ ਮੁਸਲਿਮ ਦੇਸ਼ਾਂ ਵਿੱਚ ਵੀ ਜਨਸੰਖਿਆ ਉੱਪਰ ਰੋਕ ਲਗਾਈ ਗਈ ਹੈ, ਪਰ ਤੁਹਾਨੂੰ ਕੀ ਮਾਰ ਵੱਗ ਗਈ ਜੇ ਇਸ ਮਸਲੇ 'ਤੇ ਚੁੱਪ ਬੈਠੇ ਜੇ ਜੀ? ਇਹਦਾ ਉੱਤਰ ਜੀ ਮਤਲਬ ਹੈ ਸਾਡੀ ਹਾਈ ਕਮਾਨ ਹੀ ਦੇ ਸਕਦੀ ਹੈ। ਵੈਸੇ ਤੁਹਾਨੂੰ ਪਤਾ ਜੀ ਲੋਕਾਂ ਨੂੰ ਕੀ ਕਹੀਏ ਜੀ। ਭਾਗ 8, ਅੱਜ ਦੀ ਮੀਟਿੰਗ ਲੰਚ ਤੋਂ ਬਾਅਦ ਸ਼ੁਰੂ ਹੋਈ। ਐਡੀਟਰ ਸਾਹਿਬ ਅੱਜ ਫਿਰ ਕੁਝ ਗਰਮ ਨਜ਼ਰ ਆ ਰਹੇ ਸੀ। ਖਾਣਾ ਵਾਣਾ ਹੋ ਗਿਆ ਜੀ ਸਰ। ਫਿਰ ਅੱਜ ਤਾਂ ਖਾਣਾ ਹਜ਼ਮ ਕੀਤਾ ਜਾਏ। ਕਿਸੇ ਨੂੰ ਕੁਝ ਸਮਝ ਨਹੀਂ ਆਈ ਕਿ ਸਾਹਿਬ ਕੀ ਕਹਿ ਰਹੇ। ਸਾਹਿਬ ਨੇ ਫਿਰ ਕਹਿਣਾ ਸ਼ੁਰੂ ਕੀਤਾ, ਤੁਹਾਨੂੰ ਇਸ ਦਫ਼ਤਰ 'ਚ ਕੰਮ ਕਰਦਿਆਂ ਕਿੰਨਾ ਚਿਰ ਹੋ ਗਿਆ? ਮੇਰਾ ਮਤਲਬ ਦਫ਼ਤਰ ਨੂੰ ਕਿਵੇਂ ਚਲਾਉਣਾ ਹੈ, ਕਿਸੇ ਨੂੰ ਅਕਲ ਹੈ? ਸਾਰੇ ਅਵਾਕ ਦੇਖ ਰਹੇ ਸੀ। ਓਏ ਡੁੰਨਵੱਟਿਓ, ਆਪਣੀ ਆਪਣੀ ਪ੍ਰੋਫਾਈਲ ਪੜ੍ਹੋ। ਬੜੇ ਲੰਬੇ ਚੌੜੇ ਬਿਰਤਾਂਤ ਲਿਖ ਕੇ ਭੇਜੇ ਸੀ ਦਫ਼ਤਰ ਤੱਕ ਹੀ। ਅਸੀਂ ਹਰ ਮੁਸ਼ਕਲ ਦਾ ਸਾਹਮਣਾ ਬਾਖੂਬੀ ਕਰ ਸਕਦੇ ਹਾਂ, ਅਖਬਾਰ ਨੂੰ ਅੱਗੇ ਲੈ ਕੇ ਜਾਵਾਂਗੇ। ਇਹੋ ਨਾ ਅੱਜ ਸਵੇਰੇ ਮੈਡਮ ਆਏ ਸੀ, ਕੀ ਸੰਦੇਸ਼ਾ ਛੱਡ ਕੇ ਅਤੇ ਕੀ ਲੈ ਕੇ ਗਏ? ਕੋਈ ਦੱਸਣ ਦੀ ਜ਼ਹਿਮਤ ਉਠਾਏਗਾ? ਜੀ, ਅਸੀਂ ਤਾਂ ਆਪਣਾ ਆਪਣਾ ਕੰਮ ਕਰ ਰਹੇ ਸੀ ਜੀ। ਮੱਖਣ ਨੇ ਪਤਾ ਨਹੀਂ ਕਿਹੋ ਜਿਹਾ ਪਾਣੀ ਪਿਲਾਇਆ ਕਿ ਵਰ ਪਏ ਸਾਡੇ ਉੱਪਰ ਜੀ। ਓਏ ਮੱਖਣ ਨਹੀਂ ਢੱਕਣ ਕਹੋ, ਢੱਕਣ। ਅੱਜ ਤੱਕ ਇਹਨੂੰ ਇਹ ਨਹੀਂ ਸਮਝ ਆਈ ਕਿ ਮੈਮ ਨੂੰ ਜੇਕਰ ਨਿੰਬੂ ਪਾਣੀ ਨਾ ਮਿਲੇ ਤਾਂ ਸਮਝੋ ਸ਼ਾਮਤ ਆਈ ਕਿ ਆਈ। ਹਾਂ ਕੀ ਕਹਿੰਦੇ ਮੈਮ? ਜੀ ਸਰ, ਮੈਮ ਕਹਿੰਦੇ ਨਲੈਕੋ ਛੋਟੇ ਛੋਟੇ ਟੀਵੀ ਲਾਏ ਆ, ਸਾਰਾ ਦਿਨ ਸਾਹਮਣੇ ਬੈਠੇ ਰਹਿੰਦੇ ਜੇ, ਫਾਈਲ ਨੂੰ ਕਦੇ ਕਿਸੇ ਨੇ ਹੱਥ ਨਹੀਂ ਲਾਇਆ, ਤਾਂ ਤਾਂ ਕੰਮ ਦੇਰ ਰਾਤ ਤੱਕ ਖਤਮ ਨਹੀਂ ਹੁੰਦਾ। ਥੋੜ੍ਹਾ ਜਿਹਾ ਹੱਸਣ ਦੀ ਕੋਸ਼ਿਸ਼ ਕੀਤੀ ਪਰ ਚੜ੍ਹ ਸਿੰਘ ਦੀ ਕੁਰਤੀ ਦੇਖ ਕੇ ਟਟੰਬਰ ਗਈ ਦੀਪੀ। ਓਏ ਚਵੰਨੀ ਪ੍ਰਸ਼ਾਦ ਅਤੇ ਬੇਸਵਾਦ, ਮੈਨੇਜਰ ਦੀ ਲੀਡਰਸ਼ਿਪ ਕਦੋਂ ਸਿੱਖਾਂਗੇ ਆਪਾਂ? ਜਦੋਂ ਗੁੱਡੂ ਆਵੇ ਜਾਂ ਮੈਮ ਆਉਣ ਤਾਂ ਇੱਕਦਮ ਹਰਕਤ 'ਚ ਆਓ। 5-7 ਬੰਦੇ ਫਾਈਲਾਂ ਫੜ ਕੇ ਅਤੇ ਪੌੜੀਆਂ ਦੇ ਉੱਪਰ ਥੱਲੇ ਕਮਰਿਆਂ 'ਚ ਵੜੋ ਅਤੇ 2-4 ਮਿੰਟ ਬੈਠ ਕੇ ਬਾਹਰ ਨਿਕਲੋ। ਮੋਬਾਈਲ ਕੰਨ ਨਾਲ ਲਾ ਕੇ ਰੱਖੋ ਅਤੇ ਕਿਸੇ ਵੱਲ ਵੇਖਣਾ ਨਹੀਂ। ਬਸ ਉੱਚੀ ਆਵਾਜ਼ 'ਚ ਡਾਂਟਣਾ ਸ਼ੁਰੂ ਕਰ ਦਿਓ, ਕਵਰੇਜ ਅਜੇ ਤੱਕ ਨਹੀਂ ਹੋਈ। ਹੈਂ ਸਾਹਿਬ ਨੂੰ ਕੌਣ ਜਵਾਬ ਦਿਓ? ਲੁੱਟਾ ਖੋਹਾਂ 'ਚ ਜਿਹੜਾ ਹਵਾਲਦਾਰ ਦਾ ਮੁੰਡਾ ਫੜਿਆ ਸੀ ਕਿਉਂ ਛੱਡਤਾ? ਹੈਂ ਪੁਲਿਸ ਛੁਡਾ ਕੇ ਲੈ ਗਈ? ਬੇੜਾ ਗਰਕ। ਫਿਰ ਲੋਕ ਕਹਿੰਦੇ ਨੇ ਸਾਡਾ ਅਖਬਾਰ ਖਬਰਾਂ ਛਾਪਦਾ ਪੱਕੀਆਂ। ਸਮਝ ਗਏ? ਜੀ ਬਿਲਕੁਲ ਬਿਲਕੁਲ ਦੇ ਬੱਚੇ, ਤੁਹਾਡੀ ਨਾਦਾਨਗੀ ਕਾਰਨ ਚੜ੍ਹ ਸਿੰਘ ਪੁੱਤਰ ਖੜਕ ਸਿੰਘ ਦੀ ਮੁੱਛ ਨੀਵੀਂ ਹੋ ਜਾਂਦੀ ਹੈ। ਚਲੋ ਹੁਣ ਆਪਣੇ ਆਪਣੇ ਕੰਮ। ਘੜੀ ਵੱਲ ਵੇਖ ਕੇ, ਓਏ ਮੱਕੜਾ ਢੱਕਣਾ, ਪਤਾ ਹੀ ਨਹੀਂ ਲੱਗਾ 12 ਵੱਜ ਵੀ ਗਏ। ਦੇਖ ਲੈ ਲੋਕ ਸੁੱਤੇ ਪਏ ਆ ਘੂਕ। ਕਈ ਲੋਕ ਵਾਰਦਾਤ ਕਰਕੇ ਪੁਲਿਸ ਨੂੰ ਦਿਖਾ ਗਏ ਹੋਣਗੇ ਠੁੱਟ, ਤੇ ਹੁਣੇ ਘੰਟੇ ਵੱਜੇਗੀ। 4 ਜਾਂ 6 ਭੋਲੇ ਬੰਦਿਆਂ ਦੇ ਮੂੰਹ ਢੱਕ ਕੇ ਅਗਲਿਆਂ ਕਰ ਦੇਣੇ ਆ ਪੇਸ਼, ਤੇ ਆਪਾਂ ਪਏ ਰਹਿਣਾ ਵਕਤ ਵਿੱਚ। ਕਿਉਂ ਠੀਕ ਆਖਿਆ? ਜੀ ਸਾਹਿਬ ਜੀ, ਹਰ ਰੋਜ਼ 2 ਜਾਂ 3 ਗਰੋਹਾਂ ਦਾ ਪਰਦਾ ਫਾਸ਼ ਹੁੰਦਾ ਜੀ, ਪਰ ਗਰੋਹਾਂ ਦੀ ਗਿਣਤੀ 'ਚ ਕੋਈ ਕਮੀ ਨਹੀਂ ਜੀ। ਖੈਰ ਪੁੱਤਰ, ਤੇਰੇ ਪਾਪਾ ਫਿਕਰ ਕਰਦੇ ਹੋਣਗੇ, ਤੂੰ ਚੱਲ। ਜੀ ਨਹੀਂ ਜੀ, ਪਾਪਾ ਨੂੰ ਮੇਰਾ ਫਿਕਰ ਉਸ ਵਕਤ ਹੁੰਦਾ ਜਦੋਂ ਮੈਂ ਦਫ਼ਤਰ ਨਾ ਆਵਾਂ, ਤੁਹਾਡੇ ਕੋਲ ਹੋਵਾਂ ਤਾਂ ਉਹ ਨਿਸ਼ਚਿੰਤ ਹੁੰਦੇ ਨੇ ਜੀ। ਫਿਰ ਤੁਸੀਂ ਵੀ ਤਾਂ ਸਭ ਦਾ ਇੰਨਾ ਖਿਆਲ ਰੱਖਦੇ ਹੋ। ਟੈਲੀਫੋਨ ਦੀ ਘੰਟੀ ਵੱਜੀ। ਉਹ ਤੇਰੀ ਹੋ ਗਈ ਕੋਈ ਵਾਰਦਾਤ? ਸਰ SSP ਸਾਹਿਬ ਦੇ ਦਫ਼ਤਰ ਤੋਂ ਬੋਲ ਰਹੇ ਹਾਂ। ਹਾਂ ਮੈਂ ਕਿਹਾ, ਉਹ ਬੋਲ ਤਾਂ ਰਿਹਾ, ਕੁਝ ਦੱਸੇਗਾ ਵੀ ਜੀ? ਸਿਵਲ ਹਸਪਤਾਲ 'ਚ ਜ਼ਹਿਰੀਲੀ ਸ਼ਰਾਬ ਪੀ ਕੇ ਮਰਨ ਵਾਲਿਆਂ ਦੀ ਗਿਣਤੀ 100 ਤੋਂ ਟੱਪੀ। ਕਈ ਮੌਤਾਂ ਡਾਕਟਰਾਂ ਦੀ ਗੈਰ ਹਾਜ਼ਰੀ ਅਤੇ ਦਵਾਈਆਂ ਨਾ ਹੋਣ ਕਾਰਨ ਜੀ, ਇਲਾਕੇ 'ਚ ਹਾਹਾਕਾਰ। ਦੂਸਰੀ ਖਬਰ ਜੀ, ਕਿਉਂ ਇੱਕ ਨਾਲ ਗੁਜ਼ਾਰਾ ਨਹੀਂ ਹੋਇਆ? ਜੀ ਇਹ ਤਾਂ ਦਿਲਚਸਪ ਖਬਰ ਹੈ ਜੀ। 2 ਮੈਰਿਜ ਪੈਲੇਸਾਂ ਵਿੱਚ 2 ਸੋਹਣੀਆਂ ਪਰ ਪਾਗਲ ਕੁੜੀਆਂ ਦੇ ਵਿਆਹ ਹੋ ਰਹੇ ਸਨ ਜੀ। ਕੁੜੀਆਂ ਆਸਟ੍ਰੇਲੀਆ ਤੋਂ ਆਈਆਂ ਦੱਸੀਆਂ ਗਈਆਂ ਸਨ ਜੀ। ਉਹਨਾਂ ਦੇ ਪਹਿਲਾਂ 4 ਵਾਰ ਵਿਆਹ ਹੋ ਚੁੱਕੇ ਹਨ ਜੀ। ਮੁੰਡੇ ਦੰਦ ਕੱਢੀ ਜਾਣ ਡਏ ਆ। ਦੰਦ ਕੱਢੀ ਜਾਣ ਡਏ ਆ? ਉਹ ਕਿਉਂ? ਕਹਿੰਦੇ ਆ ਜੀ ਜ਼ਮੀਨ ਗਈ, ਹੁਣ ਪਾਗਲਾਂ ਦੇ ਹਸਪਤਾਲ ਜਾ ਕੇ ਦੰਦ ਹੀ ਕੱਢਣੇ ਆ ਜੀ। ਉੱਤਰੀ ਉਹ ਟੱਕਣਾ, DG ਸਾਹਿਬ ਨਾਲ ਸਵੇਰੇ ਤੜਕਸਾਰ ਮੀਟਿੰਗ ਆ, ਅਤੇ ਚੜ੍ਹਤ ਸਿੰਘ ਪੁੱਤਰ ਖੜਕ ਸਿੰਘ ਅਜੇ ਇੱਥੇ ਹੀ, ਲੱਗਦਾ ਮੈਮ ਨੂੰ ਭੇਜਣਾ ਪੈਣਾ। ਬਾਕੀ ਪ੍ਰੈਸ ਵਾਲੇ ਕਹਿੰਦੇ ਆ ਕਿ ਮੈਮ ਸਾਨੂੰ ਤਾਂ ਗੱਲ ਕਰਨ ਦਾ ਨਾ ਸਮਾਂ ਅਤੇ ਨਾ ਕੋਈ ਸਵਾਲ ਲਈ ਔੜਨ ਦਿੰਦੇ ਆ। ਖੈਰ ਚੱਲ ਚੱਲੀਏ ਪੁੱਤਰ, ਤੈਨੂੰ ਮੈਂ ਡਰੋਪ ਕਰ ਦਿੰਦਾ। ਭਾਗ 9, ਚੰਡੀਗੜ੍ਹ ਦਾ ਅਸਮਾਨ ਭਵਨ ਅਤੇ ਕੜਕ DC ਸਾਹਿਬ, ਪੱਤਰਕਾਰ, ਸਮਾਜਿਕ, ਰਾਜਨੀਤਿਕ ਹਸਤੀਆਂ ਅਤੇ ਕੁਝ ਮੰਨੇ ਪ੍ਰਮੰਨੇ ਲਿਖਾਰੀ। ਪ੍ਰੈਸ ਕਾਨਫਰੰਸ ਸ਼ੁਰੂ ਹੋਈ। ਅਸੀਂ ਸ਼ਹਿਰ ਦਾ ਸੁਧਾਰ ਕਰਨ ਲਈ ਹਰ ਸੰਭਵ ਕਦਮ ਚੁੱਕ ਰਹੇ ਹਾਂ। ਗੁੰਡਾਗਰਦੀ, ਫਿੱਟੇ ਮੂੰਹ, ਵਿੱਚੋਂ ਹੀ ਬਿਜਲੀ ਕੜਕੀ। ਮੇਰਾ ਮਤਲਬ ਹੈ ਸਰਕਾਰ ਦਾ। ਮੈਂ ਪੁੱਛਦੀ ਹਾਂ ਕਿ ਸ਼ਹਿਰ ਦਾ ਸੁਧਾਰ ਕਰਨ ਲਈ ਬਥੇਰੇ ਆਏ ਅਤੇ ਗਏ, ਪਰ ਪਿੰਡਾਂ ਦਾ ਸੁਧਾਰ ਕਰਨ ਲਈ ਕੌਣ ਜਾ ਰਿਹਾ? ਬਿਲਕੁਲ ਠੀਕ, ਮਗਰ ਪਿੰਡ 'ਚ ਨਸ਼ਿਆਂ ਨੇ ਤਾਂ ਲਿਆਤੀ ਹਨੇਰੀ।
ਨੱਥਾ ਸਿੰਘ ਜੀ ਕੋਲ ਹੀ ਖੜੇ ਸੀ। ਬਲਿਆਰੇ ਜਾਈਏ ਸਰਕਾਰ ਤੋਂ। ਮੈਡਮ ਧਿਆਨ ਨਾਲ ਸੁਣੋ, ਨੱਥਾ ਸਿੰਘ ਜੀ ਤੁਸੀਂ ਵੀ ਬਹੁਤ ਪਤੇ ਦੀ ਗੱਲ ਕਹੀ ਹੈ। ਭਰਾਓ ਮੇਰਾ ਅਸਲੀ ਨਾਮ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਪਰ ਮੈਂ ਕੜਕ ਦੀ ਪੂਰੀ ਇਲਾਕੇ 'ਚ ਦਹਿਸ਼ਤ ਹੈ ਮੈਨੂੰ ਪਰ ਮਿਸਟਰ ਕੜਕ ਦੀ ਪੂਰੇ ਇਲਾਕੇ ਵਿੱਚ ਦਹਿਸ਼ਤ ਹੈ। ਮੈਨੂੰ ਥੋੜ੍ਹਾ ਵਕਤ ਦਿਓ। ਸ਼ਹਿਰ ਦੀਆਂ ਲੁੱਟਾਂ ਖੋਹਾਂ, ਮਿਲਾਵਟ, ਗੁੰਡਾਗਰਦੀ ਅਤੇ ਰੇਪ ਵਰਗੀਆਂ ਕਾਲੀਆਂ ਕਰਤੂਤਾਂ ਨੂੰ ਨਕੇਲ ਪਾਉਣ ਉਪਰੰਤ ਮੈਂ ਪਿੰਡਾਂ ਵੱਲ ਹੀ ਦੇਖ ਹੋਣਾ। ਤੁਰ ਫਿੱਟੇ ਮੂੰਹ ਅਤਰ ਕੌਰ ਫਿਰ ਕੜਕੀ, ਮੇਰਾ ਮਤਲਬ ਇਸ ਪੁੱਠੀ ਸਕੀਮ ਦਾ। ਨੱਥਾ ਭਾਜੀ ਵੀ ਪਿੰਡਾਂ 'ਚ ਜਾ ਕੇ ਲੋਕਾਂ ਦੀ ਦੁਰਦਸ਼ਾ ਦੇਖਦੇ ਆ, ਅਨਪੜ੍ਹਤਾ ਅਤੇ ਨਸ਼ਿਆਂ ਦੇ ਸੀਰੀਅਲ ਤਾਂ ਸਾਰੇ ਮਜ਼ੇ ਲੈ ਕੇ ਦੇਖਦੇ ਆ, ਬਜ਼ੁਰਗਾਂ ਦਾ ਜੀਣਾ ਹਰਾਮ ਹੋ ਰਿਹਾ। ਉਹਨਾਂ ਦੇ ਨੂੰਹਾਂ ਪੁੱਤ ਹੱਥੋਂ ਦਿਵਾਲੀਆ ਕਰ ਦਿੱਤਾ, ਜ਼ਿਮੀਂਦਾਰਾਂ ਨੂੰ ਪਟਵਾਰੀਆਂ ਹੱਥੋਂ ਬੇਜ਼ਮੀਨੇ ਹੋ ਗਏ ਮਾੜੇ ਜ਼ਿਮੀਂਦਾਰ, ਬਾਹਰੋਂ ਆਇਆ ਕਾਲਾ ਧਨ ਬਣ ਗਿਆ ਕਹਿਰ ਅਤੇ ਵਿੱਚ ਛੁੱਟੀਆਂ ਜ਼ਮੀਨਾਂ ਲਾਲਚ ਵੱਸ ਸਾਡੇ ਅਨਪੜ੍ਹ ਭਰਾਵਾਂ ਨੇ। ਮੇਰਾ ਮਤਲਬ ਜਦੋਂ ਚਿੜੀਆਂ ਅਤੇ ਕਾਵਾਂ ਨੇ ਖੇਤ ਹੀ ਖਾ ਲਿਆ ਫਿਰ ਹੋ ਗਏ ਪਿੰਡਾਂ ਵੱਲ, ਪਹਿਲਾਂ ਕਿਉਂ ਨਹੀਂ? ਗ੍ਰੇਟ, ਕਿਆ ਬਾਤ ਹੈ, ਬਹੁਤ ਖੂਬ, ਬਿਲਕੁਲ ਠੀਕ ਆਵਾਜ਼ਾਂ ਆਉਣ ਲੱਗੀਆਂ ਜੀ। ਬਿਲਕੁਲ ਨਹੀਂ, ਪਹਿਲਾਂ ਇਹਨਾਂ ਬੁੜੀਆਂ ਨੇ ਸਾਨੂੰ ਬਹੁਤ ਤੰਗ ਰੱਖਿਆ ਸੀ, ਅਸੀਂ ਉਹ ਨਹੀਂ ਰਹੀਆਂ ਜੇ ਜੋ ਲੱਤ ਘੁੱਟਦੀਆਂ ਸੀ ਅਤੇ ਲੱਤਾਂ ਖਾਂਦੀਆਂ ਸੀ। ਇੱਕ ਬੁਆਇਕਟ ਪੱਤਰਕਾਰ ਨੇ ਵਿਰੋਧ ਕੀਤਾ। ਫਿੱਟੇ ਮੂੰਹ, ਮੈਂ ਕਹਿੰਦੀ ਹਾਂ ਤੁਰ ਫਿੱਟੇ ਮੂੰਹ, ਮੇਰਾ ਮਤਲਬ ਤੇਰਾ ਅਤੇ ਤੇਰੀ ਇਸ ਘਟੀਆ ਅਤੇ ਬੌਣੀ ਸੋਚ ਦਾ ਲੱਗਦਾ ਜਾਂ ਤਾਂ ਤੇਰਾ ਕੋਈ ਭਰਾ ਨਹੀਂ ਜਾਂ ਪੁੱਤਰ। ਤਾਈਏ ਆਈਏ ਝਾਟਾ ਬਣਾ ਕੇ ਅਤੇ ਲੀੜੇ, ਮੈਂ ਕੀ ਕਹਾਂ, ਸਾਰੇ ਹੱਸਣ ਲੱਗ ਪਏ। ਉਹ ਆਂਟੀ ਆਈ ਹੇਟ ਯੂ, ਅਤੇ ਕਹਿੰਦੀ ਹੋਈ ਆਪਣਾ ਬਾਈਕ ਫੜ, ਹੋ ਗਈ ਹੋ ਗਈ। ਡੀਸੀ ਸਾਹਿਬ ਨੇ ਫਿਰ ਕਹਿਣਾ ਸ਼ੁਰੂ ਕੀਤਾ, ਵਾਕਿਆ ਹੀ ਮੈਮ ਦੀ ਗੱਲ ਠੀਕ ਹੈ, ਅਜਿਹਾ ਨਹੀਂ ਕਿ ਮੈਂ ਪਿੰਡਾਂ ਦਾ ਦੌਰਾ ਨਹੀਂ ਕਰਦਾ, ਅਜਿਹਾ ਨਹੀਂ ਕਿ ਮੈਂ ਸਿਰਫ ਸ਼ਹਿਰ ਦਾ ਹੀ ਸੇਵਾਦਾਰ ਹਾਂ, ਤਾਂ ਪਿੰਡਾਂ ਪ੍ਰਤੀ ਮੇਰੀਆਂ ਕੋਈ ਜ਼ਿੰਮੇਵਾਰੀਆਂ ਨਹੀਂ। ਪਰ ਤਾਣੀ ਇੰਨੀ ਉਲਝੀ ਪਈ ਹੈ ਕਿ ਤੰਦ ਦਿਸਦੀ ਕਿਧਰੇ ਨਹੀਂ, ਸਿਰਫ ਗੰਢਾ ਹੀ ਗੰਢਾ ਹਨ। ਇੱਕ ਦਿਲਚਸਪ ਘਟਨਾ ਸੁਣੋ। ਰਾਤ ਮੈਂ ਇੱਕ ਸ਼ਰਾਬ ਦੇ ਠੇਕੇ ਵਾਲੇ ਨੂੰ ਫੋਨ ਕਰਕੇ ਪੁੱਛਿਆ ਕਿ ਮੈਨੂੰ 2 ਬੋਤਲਾਂ ਸ਼ਰਾਬ ਦੀ ਲੋੜ ਆ ਪਈ ਹੈ, ਤਾਂ ਪਤਾ ਉਹਨੇ ਅੱਗੋਂ ਕੀ ਉੱਤਰ ਦਿੱਤਾ? ਸਾਰੇ ਆਵਾਜ਼ ਸੁਣ ਰਹੇ ਸੀ। ਠੇਕੇ ਵਾਲਾ ਕਹਿਣ ਲੱਗਾ, ਭਰਾ ਜੀ ਇੱਥੋਂ ਦਾ ਡੀਸੀ ਬੜਾ ਕੁੱਤਾ ਬੰਦਾ ਵਾ, ਇਸ ਕਰਕੇ ਮੈਂ ਇਸ ਵਕਤ ਸ਼ਰਾਬ ਨਹੀਂ ਦੇ ਸਕਦਾ। ਹਾਂ ਜੇਕਰ ਮੌਤ ਹੀ ਆਈ ਹੋਈ ਆ ਤਾਂ ਨਾਲ ਦੇ ਪਿੰਡ ਚਲਾ ਜਾ, ਉੱਥੋਂ ਦੇ ਲੋਕ ਭੋਰਾ ਨਹੀਂ ਡਰਦੇ। ਕਾਨਫਰੰਸ 'ਚ ਹੱਸਦੇ ਚਿਹਰਿਆਂ ਵੱਲ ਵੇਖਦੇ ਹੋਏ ਡੀਸੀ ਸਾਹਿਬ ਬੋਲੇ, ਦੇਖੋ ਜੀ ਮੈਨੂੰ ਕੁੱਤਾ ਕਹਿ ਲਿਆ, ਮੇਰਾ ਕੀ ਵਿਗੜ ਗਿਆ? ਪਰ ਕੁਝ ਭੈ ਤਾਂ ਹੋਇਆ ਇਹਨਾਂ ਨੂੰ, ਵਰਨਾ ਕੁਝ ਦਿਨ ਪਹਿਲਾਂ ਇੱਥੇ ਚੌਂਕ ਵਿੱਚ ਇੱਕ MSC ਦੇ ਮੁੰਡੇ ਨੇ ਉਹ ਖਦੂਰ ਮਚਾਇਆ, ਪੁਲਿਸ ਹੱਥ ਪਾਉਣੋਂ ਡਰੇ। ਰਾਤ 12 ਵਜੇ ਮੈਨੂੰ ਫੋਨ ਗਿਆ, ਫਿਰ ਕੀ ਸੀ? ਗਿੱਟੇ ਸੇਕੇ ਸਾਡੇ ਬਘੇਲ ਸਿੰਘ ਨੇ, ਤਾਂ ਜਾ ਕੇ ਹੋਸ਼ ਆਈ ਕਿ ਹੁਣ ਮਿਸਟਰ ਕੜਕ ਦੇ ਅੱਗੇ ਕਿਹੜੀ ਬੜਕ। ਆਹਾ ਹਾ, ਕਾਨਫਰੰਸ 'ਚ ਹਾਜ਼ਰ ਸਭ ਲੋਕ ਹੱਸਣ ਲੱਗੇ। ਮੈਮ ਨੱਥਾ ਸਿੰਘ ਜੀ, ਮੇਰੇ ਲਿਖਤੀ ਵੀਰੋ, ਸ਼ਹਿਰ ਦੇ ਸੂਝਵਾਨ ਵੀਰੋ, ਤੁਸੀਂ ਤਾਂ ਖੋਲ੍ਹਤੇ ਮੇਰੇ ਕੰਨ, ਹੁਣ ਦੇਖਿਓ ਕਾਨੂੰਨ ਦੀ ਕੌਣ ਉਲੰਘਣਾ ਕਰਦਾ। ਫਿੱਟੇ ਮੂੰਹ, ਲੋਕ ਫਿਰ ਚੁਕੰਨੇ ਜਿਹੇ ਹੋ ਗਏ। ਮੇਰਾ ਮਤਲਬ ਕਾਨੂੰਨ ਦਾ, ਕਾਨੂੰਨ ਇੱਥੇ ਹੈ ਕਿਹੜਾ? ਉਹ ਦੂਰ ਨਹੀਂ ਜਾਂਦੇ, ਅਸੀਂ ਰੰਗੀ ਨੂੰ ਬਥੇਰਾ ਕਿਹਾ ਪੁੱਤਰ ਤੂੰ ਬਾਹਰ ਨਾ ਜਾ, ਇੱਥੇ ਕਿਹੜੀ ਚੀਜ਼ ਦੀ ਘਾਟ ਹੈ? ਪਤਾ ਅੱਗੋਂ ਕੀ ਜਵਾਬ ਦਿੱਤਾ? ਸਭ ਕਹਿਣ ਲੱਗਾ ਕਾਨੂੰਨ ਅਤੇ ਇਨਸਾਫ ਦੀ। ਡੀਸੀ ਸਾਹਿਬ ਜੀ, ਇਹ ਬਿਲਕੁਲ ਸੱਚ ਵਾ, ਨੱਥਾ ਸਿੰਘ ਜੀ ਬਾਹਰੋਂ ਖੱਜਲ ਖੁਆਰ ਹੋ ਕੇ ਲੱਖਾਂ ਰੁਪਏ ਲੁਟਾ ਕੇ ਕਈ ਮੁੰਡੇ ਸਾਡੇ ਕੋਲ ਆਉਂਦੇ ਆ ਕਿ ਕਿਸੇ ਕੰਮ ਕਾਰ 'ਤੇ ਲਾ ਦਿਓ। ਜੇ ਇੱਥੇ ਕਾਨੂੰਨ ਹੋਵੇ ਤਾਂ ਏਜੰਟਾਂ ਦੀ ਕੀ ਮਜਾਲ ਜੋ ਲੋਕਾਂ ਨੂੰ ਪੱਖੋਂ ਹੋਲਾ ਕਰਕੇ ਵੀ ਇੱਥੇ ਘੁੰਮਦੇ ਰਹਿਣ, ਡੰਡਾ ਪੀ ਰਹੇ ਵਿਗੜਿਆਂ ਤਿਗੜਿਆਂ ਦਾ। ਜਿਹੜੇ ਬੰਦੇ ਜਾਂ ਔਰਤਾਂ ਪਿਆਰ ਨਾਲ ਨਾ ਸਮਝਣ, ਡੰਡਾ ਦਿਖਾਉਣਾ ਪੈਂਦਾ। ਧੰਨਵਾਦ। ਭਾਗ 10। ਓਏ ਮੰਟੂ, ਅੰਤਰਿਆ ਨਾਮ ਤਾਂ ਤੇਰਾ ਸੋਹਣਾ ਰੱਖਿਆ ਹੈ, ਬੜਾ ਉੱਚ ਦਰਜੇ ਦਾ ਕਹਾਣੀਕਾਰ ਸੀ ਮੰਟੂ, ਇਸ ਨਾਮ ਨੂੰ ਤਾਂ ਮੈਂ ਬਹੁਤ ਬੁਰਾ ਭਲਾ ਵੀ ਨਹੀਂ ਕਹਿ ਸਕਦੀ। ਤੂੰ ਕਿੱਥੇ ਮਰ ਗਿਆ? ਅਤਰ ਕੌਰ ਨੌਕਰ ਦੇ ਕਮਰੇ ਵੱਲ ਜਾਂਦੀ ਹੋਈ ਸਲੋਕ ਸੁਣਾ ਰਹੀ ਸੀ। ਜੀ ਬੀਬੀ ਜੀ, ਅਜੇ ਅੱਧਾ ਹੀ ਮਰਿਆ ਸੀ ਜੀ, ਵਿੱਚ ਵਿਘਨ ਪੈ ਗਿਆ ਜੀ, ਮੰਟੂ ਨੇ ਅੱਖਾਂ ਖੋਲਦਿਆਂ ਕਿਹਾ, ਨੀਂਦ ਆ ਰਹੀ ਸੀ। ਫਿੱਟੇ ਮੂੰਹ, ਪੂਰਾ ਮਰਦਾ ਤਾਂ ਕੰਮ ਤਾਂ ਮੁੱਕਦਾ ਵਿੱਚੋਂ। ਅੱਛਾ ਜਾ ਮਰ ਸੌਂ ਜਾ, ਮੈਂ ਸੋਚਿਆ ਤੇਰਾ ਪੇਟ ਦੁਖਦਾ ਸੀ, ਰੋਟੀ ਰੂਟੀ ਖਾਧੀ ਜੋ? ਜੀ 10 ਕੁ ਵਜੀਆਂ ਸੀ ਜੀ, ਦਾਲ ਵੀ ਅੱਜ 2 ਬਾਟੀਆਂ ਹੀ ਮਿਲੀਆਂ, ਸਬਜ਼ੀ ਨੇ ਖੀਰ ਬਹੁਤ ਥੋੜ੍ਹੀ ਖਾਧੀ, ਉਸ ਨਾਲ ਕੰਮ ਲੋਟ ਆਇਆ, ਉਹ ਮਰ ਜਾਣਿਆ। ਸਵੇਰੇ ਜਿਹੜੀਆਂ ਜੁੱਤੀਆਂ ਖਾਧੀਆਂ ਸੀ ਉਹ ਸਿਰਫ 2 ਰੋਟੀਆਂ ਦੇ ਬਰਾਬਰ ਹੀ ਸੀ। ਤੇਰੀ ਮਾਂ ਦਾ ਫੋਨ ਆਇਆ ਸੀ ਕਿ ਤੇਰਾ ਵਿਆਹ ਕਰਨਾ ਜੀ, ਕਹਿੰਦੇ ਤਾਂ ਹੈ ਪਰ ਜੀ ਹੀਆ ਨਹੀਂ ਪੈਂਦਾ ਜੀ। ਹੁਣ ਮਾਂ ਨੂੰ ਤੁਸੀਂ ਸਮਝਾ ਦਿਓ ਜੀ, ਇੱਥੇ ਵਾਹਵਾ ਗਾਲਾਂ ਦੇ ਨਾਲ ਨਾਲ ਦਾਲ ਸਬਜ਼ੀ ਵੀ ਮਿਲ ਜਾਂਦੀ ਹੈ,
फिर तो चुप ही होना पैना, मतलब सिर्फ ही गाला फिट्टे मूँह उधर फिट्टे मूँह तेरा, मतलब असी तेनू गाला कढ़दे हैं। नहीं जी नहीं, तुहाडियां तां गाला बहुत सुआदी ने जी, सियाणे ठीक ही आखिया कि वड्डियां दी गाला दुध घ्यो दियां नाल। मेरा तां मतलब है जी कि मेरा वड्डा भरा सानू बहुत प्यार करदा सी, बहुत ख्याल रखता सी, पर हुण जदों दी भरजाई आई सो बस चुप ही भली, आप भी चुप चुप रहिंदा जी। धक्के खाने हो टै जाने हो, मर्द बनो मर्द, दो भरावां कोलों इक जनानी काबू नहीं आउंदी, नकेल पाओ उहदे नकौड़े नूं। सुन विआह करा ला ते वोटी नूं इत्थे लै आई, मैं दसांगी किवें काबू करना वड्डी वोटी नूं। जी, जा हुण मर पूरा भावें अद्धा। कहिंदे आंतर कौर चली गई। ओह बल्ले, मैडम होवे तां ऐसी, मालकण होवे तां इहो जी, अपना तां पै गया चुक्किआ ते लिखदे आं खत हुणे ही। आओ भाग 11। डीसी साहब वालों 15 अगस्त वाले दिन कुछ सिरकट शहरियां जिन्हां ने समाज की किसी ना किसी रूप च निरछल ते निष्काम सेवा की नूं सन्मानित करने लिए एक प्रेस कॉन्फ्रेंस से रंगारंग प्रोग्राम का आयोजन किया, जिन्हां हस्तियों का सन्मान करना। उन्हां विचों उत्तरी अखबार ढेंदी कला लाइन्स क्लब के मैंबर जिन्हां नशा छुडाऊ मुहिम च चोखा हिस्सा पाया, साहित्यिक ते संस्कृतिक कारगुजारियां नाल समाज दी नुहार बदलण लई योगदान दित्ता हन। डीसी साहब ने मंच दी रस्मी तौर ते घुंड चुकदिआं बहुत ही खुशी दी गल है कि अज दे दिन असीं अपनी सरजमीन दे आजाद नागरिक अखवा सके सां, साडा अपना संविधान बणिआ, अपना कानून बणिआ, मतलब साडे गिरां सिरां तों गुलामी दीआं पंडां उतरीआं। इस महान प्राप्ति दे पिछे इक बहुत वड्डा ते मारू इतिहास है। असीं अमर शहीदां नूं सलाम करदे हां। देश सेवा दा इह महाकुंभ ना खत्म होण वाला है। इस महाकुंभ च तारियां लाउण वालिआं नूं देशवासी सलाम करदे हन ते शरधा दे फुल भेट करदे हां, नमस्कार करदे हां अपनी क्रांतिकारी भगत सिंह, राजगुरू ते सुखदेव वर्गे नेतावां नूं जिन्हां ने जालम दी हुकूमत नूं जड़ों उखाड़न लई अपने प्राणां दी हसते हसते आहुति दे दित्ती। साडियां आउण वालिआं पीढ़ियां लई इह कुरबानियां बेमिसाल मिसालां ही नहीं बल्कि चकाचौंध करन वालियां भखदियां मिसालां भी हन, जो अपनी रोशनी वल हमेशा खिंचदियां रहिणियां। डीसी दे बैठण उपरंत स्टेज सैकटरी ने ओह तेरी अखबार दे एडिटर नूं स्टेज उपर आ के दो शब्द कहण दी गुजारिश कीती। सहयोगी एडिटर मिस सतर कौर जी नूं शहरियां वल्लों कई तखल्लस दित्ते जा चुके सन, जिवें मिस बिजली, राणी लक्ष्मी बाई, इंदिरा गांधी वगैरह वगैरह। अतर कौर अपनी विलक्षण शैली कारण पूरे इलाके च हरमन प्यारे हन। आप माइक दे सामने आके दो शब्द कहेंगे। मिस सतर कौर पंजाबी सूट च पूरी सादगी पर खिचवी शख्सियत नाल माइक दे सामने आए ते कहन लगे, फिटे मूँ मेरा मतलब दो शब्दों विच तां इन्ना कोई कहा जा सकता है, ते जां फिर जय हिंद। पर सर जी जय हिंद कहिए किहदी, हिंद दी जय कराउण वाले तां मर मिट गए, सूलियां दे चढ़ गए, ਫਾਂਸੀਆਂ ਨਾਲ ਲਟ ਗਏ, ਚਰਖੜੀਆਂ ਦੇ ਚੜ ਗਏ, ਗਰਦਨਾਂ ਲੁਹਾ ਲਈਆਂ, ਹੁਣ ਕਿਹੜੇ ਹਿੰਦ ਦੀ ਜੈ ਮਨਾਈਏ, ਕਿਹੜੇ ਹਿੰਦ ਨੂੰ ਸਲਾਮ ਕਰੀਏ ਤੇ ਕਿਸ ਵਤਨ ਨੂੰ ਮਹਾਨ ਕਹੀਏ। ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਮਿਸ ਬਿਜਲੀ ਫਿਰ ਕੜਕੀ, ਇਹੋ ਜਿਹੇ ਆਲਮ ਵਿੱਚ ਮੈਂ ਦੋ ਸ਼ਬਦਾਂ ਵਿੱਚ ਕਹਾਂ ਤਾਂ ਕੀ ਕਹਾਂ, ਫਿੱਟ ਲਾਨਤ ਨਾ ਕਹਾਂ ਤਾਂ ਕੀ ਕਹਾਂ, ਜਿਨ੍ਹਾਂ ਨੇ ਹਰ ਚੀਜ਼ 'ਚ ਜ਼ਹਿਰ ਭਰ ਦਿੱਤਾ ਹੈ ਉਹਨਾਂ ਨੂੰ ਫਿੱਟੇ ਮੂੰਹ ਨੂੰ ਨਾ ਆਖਾਂ ਤਾਂ ਹੋਰ ਕੀ ਆਖਾਂ। ਪੜ੍ਹਨ ਵਾਲੇ ਬੱਚੇ ਬੱਚੀਆਂ ਦੇ ਭਵਿੱਖ ਨੂੰ ਇਹ ਜਿੰਨਾ ਹਨੇਰਾ ਕੀਤਾ ਹੈ ਉਹਨਾਂ ਨੂੰ ਦੁਰ ਫਿੱਟੇ ਮੂੰਹ ਨਾ ਆਖਾਂ ਤੇ ਹੋਰ ਕੀ ਆਖਾਂ। ਹਾਲ ਤਾਲੀਆਂ ਨਾਲ ਗੂੰਜ ਰਿਹਾ ਸੀ। ਮਿਸ ਬਿਜਲੀ ਅੰਤ ਵਿੱਚ ਕਹਿਣ ਲੱਗੀ, ਮੇਰੇ ਪਤੀ ਦੇ ਚੀਫ ਐਡੀਟਰ ਸਾਹਿਬ ਨੂੰ ਲਿਖਣ ਦਾ ਬਹੁਤ ਸ਼ੌਂਕ ਹੈ, ਕੁਝ ਅੱਖਰ ਇਹਨਾਂ ਦੇ ਵੀ ਸੁਣਦੇ ਜਾਓ, ਮੈਂ ਤਾਂ ਭੌਂਕ ਹੀ ਸਕਦੀ ਹਾਂ। ਗੋਡੇ ਲੱਗੇ ਗਿੱਟੇ ਲੱਗੇ ਠਾ ਸੋਟਾ, ਚਰਤ ਸਿੰਘ ਨੂੰ ਸ਼ਹਿਰ ਨਿਵਾਸੀਆਂ ਵੱਲੋਂ ਜੋਗੀ ਸਾਹਿਬ ਦਾ ਤਖੱਲਸ ਦਿੱਤਾ ਹੋਇਆ। ਸ਼੍ਰੀਮਾਨ ਜੋਗੀ ਜੀ ਮਾਈਕ ਦੇ ਸਾਹਮਣੇ ਆਏ ਤੇ ਫਰਮਾਨ ਜਾਰੀ ਕੀਤਾ। ਮੰਜਦਾਰ ਤੇ ਘੁੰਮਣ ਘੇਰੀ ਵਿੱਚ ਕਿਸ਼ਤੀ ਹੈ ਡੁੱਬ ਚੱਲੀ, ਹਾਕਮਾਂ ਦੀ ਨੇਰੀ ਨਾਲ ਜੋਤ ਹੁਣ ਹੈ ਬੁੱਝ ਚੱਲੀ, ਤਸ਼ੱਦਦ ਦੇ ਘੁੱਟ ਭਰ ਕੇ ਮੁਸ਼ੱਕਤ ਦੇ ਹੋਕੇ ਜਰ ਕੇ ਆਏ ਸੀ ਲੈ ਕੇ ਜਿਹੜੀ ਭਗਤ ਸਿੰਘ ਸੂਰਮੇ ਦੀ ਬੇੜੀ ਹੈ ਡੁੱਬ ਚੱਲੀ, ਦੁਰਾਚਾਰੀ ਦਲਾਲਾਂ ਦੀ ਗਾਰ ਵਿੱਚ ਖੁੱਭ ਚੱਲੀ, ਮੰਜਦਾਰ ਤੇ ਘੁੰਮਣ ਘੇਰੀ ਵਿੱਚ ਜੋਗੀਆਂ ਦੀ ਕਿਸ਼ਤੀ ਯਾਰੋ ਡੁੱਬ ਚੱਲੀ ਕਿ ਡੁੱਬ ਚੱਲੀ। ਅੰਗ 11। ਰਸੋਈ 'ਚ ਖੜੀ ਗੁੱਡੋ ਚਾਹ ਬਣਾ ਰਹੀ ਹੈ ਤੇ ਸੱਜਾ ਪੈਰ ਉੱਪਰ ਥੱਲੇ ਕਰਕੇ ਖੀਵੀ ਹੁੰਦੀ ਕੁਝ ਗੁਣਗੁਣਾ ਰਹੀ ਹੈ। ਪਰਦੇਸੀਆਂ ਦੀ ਦੁਨੀਆ ਸ਼ਬਾਬ ਹੈ, ਬਸ ਇੱਕੋ ਝਲਕ ਨਾਲ ਜ਼ਿੰਦਗੀ ਖਰਾਬ ਹੈ।
ਗੁੰਮ ਹੋਈ ਪਤਾ ਹੀ ਨਹੀਂ ਲੱਗਾ ਕਿ ਕਿਹੜੇ ਵੇਲੇ ਚਾਹ ਉਬਲ ਕੇ ਬਾਹਰ ਆ ਗਈ। ਉੱਥੇ ਰਹੀ, ਅੱਜ ਫਿਰ ਉਬਲ ਗਈ। ਰਾਤੀ ਦੁੱਧ ਉਬਲਿਆ ਸੂ, ਕੱਲ੍ਹ ਲੱਸੀ ਫਰਿੱਜ 'ਚ ਰੱਖਣ ਦੀ ਬਜਾਏ ਦੁੱਧ ਸਮਝ ਕੇ ਗਰਮ ਕਰਤੀ। ਪਰਸੋਂ ਸੈਂਡਲ 'ਚ ਸੈਂਡਲ ਇੱਕ ਹੋਰ ਅਤੇ ਇੱਕ ਹੋਰ, ਲੀੜੇ ਕਾਲੇ ਅਤੇ ਨਸਵਾਰੀ। ਇਹ ਕੀ ਹੋ ਗਿਆ ਕੁੜੇ ਤੈਨੂੰ? ਮਾਂ ਰਮਨਦੀਪ ਕੌਰ ਪਿੱਛੇ ਖੜ ਕੇ ਸਾਰਾ ਨਜ਼ਾਰਾ ਦੇਖ ਰਹੀ ਹੈ। ਦੱਸ ਭਾਵੇਂ ਨਾ, ਪਰ ਕੋਈ ਗੱਲ ਹੈ ਜ਼ਰੂਰ, ਮੈਂ ਕਈ ਦਿਨਾਂ ਤੋਂ ਨੋਟ ਕਰ ਰਹੀ ਹਾਂ। ਉਹ ਮੰਮਾ ਤੁਸੀਂ ਕਦੋਂ ਆਏ? ਨਾਨੀ ਅੰਮਾ ਠੀਕ ਨੇ? ਮੈਂ ਦਾਦੀ ਅੰਮਾ ਕੋਲ ਗਈ ਸੀ, ਨਾ ਕਿ ਨਾਨੀ ਅੰਮਾ ਕੋਲ। ਹਾਂ ਦੱਸ ਕੀ ਹੋ ਰਿਹਾ? ਬਸ ਬੇਚੈਨੀ ਜੀ ਹੋ ਰਹੀ ਹੈ ਮੰਮਾ। ਬੇਚੈਨੀ? ਮੈਨੂੰ ਲੱਗਦਾ ਧਿਆਨ ਵੀ ਉੱਡਿਆ ਉੱਡਿਆ ਲੱਗਦਾ, ਨੀਂਦਰ ਵੀ ਕੁਝ ਘੱਟ ਗਈ ਲੱਗਦੀ ਹੈ। ਹੈ ਇਹ ਸਭ ਕੁਝ ਤਾਂ ਠੀਕ ਹੈ, ਪਰ ਹੈ ਤਾਂ ਸਭ ਬੇਚੈਨੀ ਦੇ ਕਾਰਨ। ਹੁਣ ਇਹ ਸਮਝ ਨਹੀਂ ਆ ਰਹੀ ਕਿ ਬੇਚੈਨੀ ਕਿਉਂ ਹੈ। ਗੁੱਡੋ ਨੇ ਅਜੇ ਵੀ ਬੁਝਾਰਤ ਪਾ ਕੇ ਰੱਖੀ। ਸਮਝਾ ਤਾਂ ਮੈਂ ਵੀ ਕੁਝ ਨਹੀਂ ਸਕਦੀ ਹਾਂ, ਗੁੱਡੂ ਨੂੰ ਕੁਝ ਪਤਾ ਅਵਸ਼ ਹੋ ਸਕਦਾ। ਗੁੱਡੂ? ਗੁੱਡੂ ਕੌਣ ਮਾਂ? ਪਰਤ ਕੇ ਦੇਖਦੀ ਹੋਈ, ਇਹ ਕੋਈ ਆਪਣੇ ਪਿੰਡ ਤੋਂ ਹੈ? ਨਹੀਂ, ਚਿੜੀਆ ਘਰ ਵਾਲਾ, ਅੱਜ ਉਹਦਾ ਫੋਨ ਆਇਆ ਸੀ। ਮਾਂ ਨੇ ਦੂਜੇ ਪਾਸੇ ਮੂੰਹ ਕਰਦਿਆਂ ਕਿਹਾ। ਓਹੋ, ਤਾਂ ਆਹ ਗੱਲ ਆ, ਮਸਲਾ ਬਹੁਤ ਗੰਭੀਰ ਆ। ਮਾਂ ਮੇਰਾ ਮਤਲਬ ਕਿੱਥੇ ਅਸੀਂ, ਕਿੱਥੇ ਤੁਸੀਂ, ਇੰਨੇ ਪੜ੍ਹੇ ਲਿਖੇ ਹਾਈ ਫਾਈ, ਅਤੇ ਕਿੱਥੇ ਉਹ ਚਿੜੀਆ ਘਰ? ਚਲੋ ਫਿਰ ਤਾਂ ਠੀਕ ਹੀ ਹੋਇਆ, ਮੇਰਾ ਦਿਲ ਵੀ ਗਵਾਹੀ ਨਹੀਂ ਸੀ ਦੇ ਰਿਹਾ, ਦਾਲਾਂ ਵਾਲੇ ਡੱਬੇ ਦੇਖਣ ਦਾ ਬਹਾਨਾ ਕਰ ਰਹੀ ਸੀ। ਆਹਾ, ਇੱਕਦਮ ਮਾਂ ਦੇ ਗੱਲ ਬਾਹਾਂ ਪਾਉਂਦੇ ਆ। ਮੇਰਾ ਮਤਲਬ ਇਹ ਨਹੀਂ ਸੀ ਮੰਮਾ, ਮੇਰਾ ਮਤਲਬ ਉੱਚੇ ਖਾਨਦਾਨ ਦੇ ਲੱਗਦੇ ਨੇ ਜੋ ਆਪ ਰਿਸ਼ਤਾ ਮੰਗਦੇ ਨੇ। ਰਿਸ਼ਤਾ ਪੁੱਤਰ, ਰਿਸ਼ਤੇ ਦੀ ਤਾਂ ਕੋਈ ਗੱਲ ਵੀ ਨਹੀਂ ਹੋਈ। ਉਹ ਚਲੋ ਨਾ ਡਿਨਰ 'ਤੇ, ਐਤਵਾਰ ਉਹ ਸਾਨੂੰ ਉਡੀਕਣਗੇ। ਚਿੜੀਆ ਘਰ 'ਚ ਗੁੱਡੂ ਦੇ ਮੰਮੀ ਪਾਪਾ ਭਰਾ ਭਰਜਾਈ ਅਤੇ ਬੱਚੇ ਡਿਨਰ ਲਈ ਇੱਕ ਵੱਡੇ ਮੇਜ਼ ਦੇ ਦੁਆਲੇ ਬੈਠੇ ਨੇ। ਫਿੱਟੇ ਮੂੰਹ ਅਤਰ ਕੌਰ ਨੇ ਆਪਣਾ ਬਾਣ ਛੱਡਿਆ, ਮਤਲਬ ਉਹਨਾਂ ਲਾਲਚੀ ਲੋਕਾਂ ਦਾ ਜੋ ਹੋਰਨਾਂ ਦੀ ਜਾਇਦਾਦ ਉੱਤੇ ਨਜ਼ਰ ਰੱਖਦੇ ਆ। ਖੁਰਾਣਾ ਸਾਹਿਬ, ਅਸੀਂ ਤਾਂ ਆਪਣੀ ਛੋਟੀ ਜਿਹੀ ਬਗੀਚੀ ਦਾ ਵਾਰਸ ਲੱਭਦੇ ਸੀ, ਸਾਨੂੰ ਵੀ ਪਤਾ ਹੈ ਵਾਰਸ ਗੁੱਡੋ ਵੱਲ ਦੇਖ ਕੇ ਸਾਡੀ ਕੁੱਛੜ 'ਚ ਹੀ ਲੁਕਿਆ ਬੈਠਾ। ਗੁੱਡੋ ਨੇ ਅੱਖਾਂ ਥੋੜ੍ਹੀਆਂ ਜਿਹੀਆਂ ਨੀਵੀਆਂ ਪਾ ਲਈਆਂ। ਮੁਰਲੀ, ਦਾਦੀ ਅੰਮਾ ਨੇ ਬੁਲਾਇਆ। ਬੱਚੇ ਦੇਖੋ ਕੌਣ ਆਇਆ। ਚਾਹ ਚਾਹ ਕਹਿੰਦੇ ਕਹਿੰਦੇ ਰੁਕ ਗਿਆ ਦਫੇ ਹੋਣੇ। ਮੈਂ ਕਹਿੰਦੀ ਹਾਂ ਦੇਖ ਆਪਣੇ ਘਰ ਕੌਣ ਆਇਆ, ਅਤੇ ਹਰ ਵੇਲੇ ਚਾਚਾ ਚਾਚਾ ਦੀ ਰੱਟ ਲਾਈ ਰੱਖਦਾ। ਗੁੱਡੋ ਹਲਕਾ ਜਿਹਾ ਹੱਸ ਰਹੀ ਸੀ ਅਤੇ ਸਮਝ ਗਈ ਕਿ ਮੁਰਲੀ ਕਿਉਂ ਰੁਕਿਆ ਸੀ। ਹੌਲੀ ਜਿਹੀ ਮੁਰਲੀ ਦੇ ਕੰਨ 'ਚ ਕੁਝ ਗਿਆ। ਚਾਚੀ, ਮੁਰਲੀ ਨੇ ਕਹਿਤਾ। ਹਾ ਹਾ ਹਾ, ਬਈ ਕਮਾਲ ਹੋ ਗਈ। ਖੁਰਾਣਾ ਸਾਹਿਬ ਕਹਿਣ ਲੱਗੇ ਵੀ ਸੱਚ ਆਖਿਆ, ਬੱਚੇ ਭਗਵਾਨ ਦਾ ਰੂਪ ਹੁੰਦੇ ਆ। ਜਿਹੜੀ ਗੱਲ ਕਹਿਣ ਤੋਂ ਅਸੀਂ ਝਿਜਕ ਰਹੇ ਸੀ, ਬੱਚੇ ਨੇ ਕਹਿਤੀ ਵੀ ਬੱਚੇ ਦੀ ਜਾਂ ਭਗਵਾਨ ਦੀ, ਕੋਈ ਮੋੜ ਕੇ ਤਾਂ ਦਿਖਾਈ। ਚੜ੍ਹਤ ਸਿੰਘ ਨੇ ਖੁਰਾਣਾ ਸਾਹਿਬ ਨੂੰ ਜੱਫੀ 'ਚ ਲੈਂਦਿਆਂ, ਗੁੱਡੂ ਹੋਇਆ ਤੁਹਾਡਾ ਅਤੇ ਅਸੀਂ ਵੀ ਤੁਹਾਡੇ, ਤੁਹਾਡੇ ਆਉਣ ਨਾਲ ਅਸੀਂ ਹੋਏ ਵੱਡ ਭਾਗੇ। ਭਾਗ 12। ਸਿੰਘ ਸਾਹਿਬ ਗੱਡੀ 'ਚ ਬੈਠੇ ਆਪਣੀ ਪਤਨੀ ਅਤਰ ਕੌਰ ਨਾਲ ਦਫ਼ਤਰ ਜਾ ਰਹੇ ਹਨ। ਗੱਡੀ 'ਚ ਸ਼ਬਦਾਂ ਦੀ ਰਸ ਭਿੰਨੀ ਕੈਸੇਟ ਚੱਲ ਰਹੀ ਹੈ। ਉਹ ਬੰਦਿਆ ਮਨ ਦੀ ਘੁੰਡੀ ਖੋਲ ਲੈ, ਡੁੱਬਣਗੇ ਪੋਲ ਵੇ ਬੰਦਿਆ ਮਨ ਦੀ ਘੁੰਡੀ ਖੋਲ, ਕੁਫਰ ਨਾ ਐਵੇਂ ਤੋਲ ਬੰਦਿਆ। ਕਿਆ ਸੁਰੀਲੀ ਆਵਾਜ਼ ਹੈ ਅਤਰ ਕੌਰੇ, ਪਤਾ ਜੀ ਕੌਣ ਕੀਰਤਨ ਕਰ ਰਿਹਾ? ਵਪਾਰੀ। ਅਤਰ ਕੌਰ ਨੇ ਪੈਂਦੀ ਸੱਟੇ ਜਵਾਬ ਦਿੱਤਾ। ਵਪਾਰੀ ਕੀ ਮਤਲਬ ਤੇਰਾ? ਇਹ ਮਸ਼ਹੂਰ ਰਾਗੀ ਹੈ, ਕਲਾਜਿਆ ਨਾਮ ਹੈ ਇਹਦਾ, ਯਾਦ ਨਹੀਂ ਆ ਰਿਹਾ। ਕਿਉਂ, ਧਰਮ ਦੇ ਨਾਮ 'ਤੇ ਕਿੰਨੇ ਵਪਾਰੀ? ਮੇਰਾ ਮਤਲਬ ਬਾਬੇ ਕਿੰਨੇ ਟੈਲੀਵਿਜ਼ਨਾਂ ਉੱਪਰ ਪ੍ਰਵਚਨ ਕਰ ਰਹੇ ਆ, ਕੈਸਟਾਂ ਦੇ ਬਾਜ਼ਾਰ ਭਰੇ ਪਏ ਆ, ਇਹ ਵਪਾਰ ਨਹੀਂ ਤਾਂ ਹੋਰ ਪਿਆਰ ਹੈ ਪਰਮਾਤਮਾ ਨਾਲ? ਓਹੋ, ਗਲਤ ਸੁਰ ਉੱਪਰ ਹੱਥ ਰੱਖਿਆ ਗਿਆ। ਅਤਰ ਕੌਰੇ, ਚੜ੍ਹਤ ਸਿੰਘ ਪੁੱਤਰ ਖੜਕ ਸਿੰਘ ਵੀ ਹੈ ਤਾਂ ਇਸ ਵਪਾਰ ਦੇ ਖਿਲਾਫ ਬਥੇਰੇ ਲੇਖ ਲਿਖੇ, ਪਰ ਸਾਡਾ ਆਵਾਮ ਫਿਰ ਵੀ ਇਹਨਾਂ ਦੇ ਪਿੱਛੇ ਹੋ ਤੁਰਦਾ, ਸ਼ਾਇਦ ਥੋੜ੍ਹੀ ਬਹੁਤ ਆਤਮਕ ਸ਼ਾਂਤੀ ਲੈਣ ਲਈ। ਇੰਨੀ ਕੁ ਸ਼ਾਂਤੀ ਲੈਣ ਲਈ ਰਕਮਾਂ ਕਿੰਨੀਆਂ ਮੋਟੀਆਂ ਤਾਰਦੇ ਆ ਇਹ ਲੋਕ। ਕੱਲ੍ਹ ਰਾਤ ਪਤਾ ਕੀ ਹੋਇਆ? ਆਪਣੀ ਕਲੋਨੀ 'ਚ ਪਿੱਛੇ ਜੇ ਦੀਵਾਨ ਸਮਾਪਤ ਹੋਇਆ ਹੈ, ਕੀ ਵਰਤਿਆ ਉੱਥੇ, ਟਰ ਟਰ ਕਹਿ ਰਿਹਾ ਸੀ ਕਿ ਇੱਕ ਕੀਰਤਨੀਆ ਰੁਸ ਕੇ ਚਲਾ ਗਿਆ, ਕਿਉਂਕਿ ਉਹਨੂੰ ਸੌਦਾ ਪਸੰਦ ਜਾਂ ਮਨਜ਼ੂਰ ਨਹੀਂ ਸੀ। ਫਿੱਟੇ ਮੂੰਹ ਟਰ ਟਰ ਦਾ, ਟਰ ਟਰ ਬਥੇਰੀ ਕਰਦਾ ਪਰ ਖਬਰ ਦਾ ਮੂੰਹ ਸਿਰਾ ਨਹੀਂ ਬਣਾਉਣਾ ਹੁੰਦਾ। ਤੁਸੀਂ ਬੜੋ ਢੈਂਦੀ ਕਲਾ ਵਾਲਿਆਂ ਨੇ ਲਿਖੀ ਹੈ ਪੂਰੀ ਖਬਰ, ਪੜ੍ਹੀ ਕਿ ਨਾ? ਅਤਰ ਕੌਰ, ਅਜੇ ਕਿੱਥੇ ਅਤਰ ਕੁਰੇ, ਚੜ੍ਹ ਸਿੰਘ ਪੁੱਤਰ ਖੜਕ ਸਿੰਘ ਨੂੰ ਫੋਨ ਆ ਗਿਆ SSP ਸਾਹਿਬ ਦਾ, 5 ਡਕੈਤ ਫੜੇ ਜੋ ਬੈਂਕ ਦੀ ਚੋਰੀ ਦੀ ਯੋਜਨਾ ਬਣਾ ਰਹੇ ਸੀ। ਸ਼ਹਿਰ ਦੇ ਸੀ ਜਾਂ ਲਾਗਲੇ ਪਿੰਡਾਂ ਦੇ? ਰੌਲਾ ਤਾਂ ਇਸੇ ਗੱਲ ਦਾ ਮੈਡਮ, ਚੜ੍ਹ ਸਿੰਘ ਨੇ ਬਥੇਰਾ ਜ਼ੋਰ ਲਾ ਲਿਆ ਕਿ ਇਹਨਾਂ ਦੇ ਚਿਹਰੇ ਦਿਖਾਓ, ਪਰ SSP ਸਾਹਿਬ ਕਹਿਣ ਲੱਗੇ ਕਿ ਉਹ ਅਜਿਹਾ ਨਹੀਂ ਕਰ ਸਕਦੇ, ਇਹਨਾਂ ਸ਼ੈਤਾਨਾਂ ਦੀਆਂ 4th ਦਿਨ ਜਮਾਨਤਾਂ ਹੋ ਜਾਣੀਆਂ, ਅਤੇ ਫਿਰ ਇਹਨਾਂ ਨੂੰ ਸ਼ਰਮ ਕਾਹਦੀ, ਜਿਹੋ ਜਿਹੇ ਫੜੇ ਨਾ ਫੜੇ ਬਰਾਬਰ, ਵਾਰਦਾਤਾਂ ਕਿੰਨੀਆਂ ਵੱਧ ਗਈਆਂ ਨੇ। ਫਿੱਟੇ ਮੂੰਹ, ਮੇਰਾ ਮਤਲਬ ਕਾਨੂੰਨ ਬਣਾਉਣ ਵਾਲਿਆਂ ਦਾ ਅਤੇ ਪੁਲਿਸ ਦਾ। ਅੱਛਾ, ਰਾਤ ਵਾਲਾ ਕੀਰਤਨੀਆ ਕਿਉਂ ਰੁੱਸ ਗਿਆ, ਕੀ ਟਾਈਮ ਨਹੀਂ ਮਿਲਿਆ? ਗੱਲ ਸਰਦਾਰ ਜੀ ਇਹ ਹੋਈ ਕਿ ਪ੍ਰਬੰਧਕਾਂ ਨੇ ਉਹਨੂੰ ਭੇਟਾ ਦਿੱਤੀ 51,000 ਰੁਪਏ,
ਬਾਬਾ ਜੀ ਉਹ ਭੇਟਾ ਵਾਲੇ ਉਹ ਝਾਕਣ ਜਿਵੇਂ ਕੋਈ ਖੈਰਾਤ ਦਿੱਤੀ ਹੋਵੇ। ਆਖੇ ਅਸੀਂ ਤਾਂ ਬਣਾਉਂਦੇ ਹਾਂ 55,000 ਰੁਪਏ ਇੱਕ ਰਾਤ ਵਿੱਚ, ਅਤੇ ਇੱਥੇ ਲੱਗੇ ਰਹੇ ਗਲੇ ਫਾੜਨ 5 ਦਿਨ। ਮੈਂ ਕਹਿੰਦੀ ਹਾਂ ਕਿ ਜਿਨ੍ਹਾਂ ਕੋਲ ਆਪ ਸ਼ਾਂਤੀ ਨਹੀਂ ਉਹ ਸ਼ਾਂਤੀ ਵੰਡਣਗੇ ਕਿਵੇਂ? ਜੇ ਮੈਂ ਇਹਨਾਂ ਨੂੰ ਵਪਾਰੀ ਕਹਿਤਾ ਤਾਂ ਕਿ ਝੂਠ ਬੋਲਿਓ ਜਾਂ ਕੋਈ ਕਫਰ ਤੋਲਿਆ? ਬਿਲਕੁਲ ਠੀਕ। ਅਤਰ ਕੁਰੇ ਲਓ ਦਫ਼ਤਰ ਆ ਗਿਆ, ਸਟਾਫ ਦੀ ਮੁਰੰਮਤ ਕਰਕੇ ਚੱਲਦੇ ਹਾਂ ਸੁਨਿਆਰੇ ਕੋਲ। ਦਿਨ ਥੋੜ੍ਹੇ ਆ ਅਤੇ ਕੰਮ ਬਹੁਤਾ, ਵਿਆਹ ਫਿਰ ਰਿਸੈਪਸ਼ਨ, ਤੋਬਾ ਤੋਬਾ। ਉੱਧਰ ਗੁੱਡੂ ਦੀ ਤਬੀਅਤ ਕੁਝ ਵਿਗੜ ਗਈ ਹੈ, ਡਾਕਟਰ ਕੋਲ ਗਿਆ ਅਤੇ ਆਉਣ 'ਤੇ ਪਤਾ ਲੱਗੇਗਾ। ਹੈਂ ਕੀ ਕਹਿ ਰਹੇ ਜੇ ਤੁਸੀਂ? ਸਵੇਰੇ ਤਾਂ ਭਲਾ ਚੰਗਾ ਸੀ, ਬੁਖਾਰ ਆ ਗਿਆ ਹੋਣਾ, ਕਈ ਦਿਨਾਂ ਦਾ ਥੱਕਿਆ ਹੋਇਆ ਅਤੇ ਦੌੜ ਭੱਜ ਕਰ ਰਿਹਾ। ਹਾਂ ਹਾਂ ਮਾੜਾ ਮੋਟਾ ਬੁਖਾਰ ਹੋ ਹੀ ਜਾਂਦਾ ਹੈ। ਟੈਲੀਫੋਨ 'ਤੇ ਦੱਸਿਆ ਸੀ ਕਿ ਬਲੱਡ ਟੈਸਟ ਦੀ ਰਿਪੋਰਟ 1 ਘੰਟੇ ਤੱਕ ਮਿਲੇਗੀ। ਭਾਗ 13। ਗੁੰਮਸਮ ਚੜ੍ਹਤ ਸਿੰਘ ਆਪਣੇ ਪਰਿਵਾਰ 'ਚ ਬੈਠਾ ਠੱਠੇ ਦਿਲ ਨਾਲ ਸਭ ਵੱਲ ਵੇਖ ਰਿਹਾ। ਅਤਰ ਕੌਰ, ਦੀਪਾ ਅਤੇ ਭਾਬੀ ਸਭ ਬਲੱਡ ਦੀ ਰਿਪੋਰਟ ਨੂੰ ਮੰਨਣ ਲਈ ਤਿਆਰ ਨਹੀਂ ਕਿ ਗੁੱਡੂ ਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਹੋ ਸਕਦੀ ਹੈ। ਦੀਪਾ ਬਾਰ ਬਾਰ ਇਹੋ ਰੱਟ ਲਗਾ ਰਿਹਾ ਕਿ 99.9% ਰਿਪੋਰਟ ਗਲਤ ਹੈ। ਹਮੇਸ਼ਾ ਕੁਝ ਨਾ ਕੁਝ ਖਾਂਦੀ ਰਹਿਣ ਵਾਲੀ ਭਾਬੀ ਨੇ ਵੀ ਅੱਜ ਨਾਸ਼ਤੇ ਤੋਂ ਇਲਾਵਾ ਕੁਝ ਨਹੀਂ ਖਾਧਾ। ਅਤਰ ਕੌਰ ਪਾਣੀ ਪੀਂਦੀ ਜਾ ਰਹੀ ਹੈ। ਅਖੀਰ ਦੀਪਾ ਕਹਿਣ ਲੱਗਾ ਸੀ, ਅੱਜ ਹੀ ਦੁਬਾਰਾ ਟੈਸਟ ਕਰਵਾਵਾਂਗੇ ਕਿਉਂਕਿ ਮੈਨੂੰ ਯਕੀਨ ਹੈ ਕਿ ਰਿਪੋਰਟ ਬਦਲ ਗਈ ਹੈ। ਹਮ ਜੀ ਅਭੀ ਜਾਤਾ, ਟੈਸਟ ਗਲਤ ਹੀ ਹੋਗਾ। ਮੁੰਬਈ ਵਾਲਾ ਰਿਪੋਰਟ ਤੋਂ 7 ਦਿਨ ਮੇ ਆਏਗਾ, ਤਬ ਤੱਕ ਇੰਤਜ਼ਾਰ ਕੌਣ ਕਰਤਾ ਜੀ? ਭਾਬੀ ਕੋਲ ਖੜ੍ਹੇ ਹੋਏ ਗੁੱਡੂ ਤੋਂ ਇਹ ਸਭ ਦੇਖਿਆ ਨਹੀਂ ਜਾ ਰਿਹਾ ਸੀ। ਕਹਿਣ ਲੱਗਾ, ਉਹ ਮੰਮਾ ਤੁਸੀਂ ਤਾਂ ਐਵੇਂ ਦਿਲ ਛੱਡ ਬੈਠੇ ਹੋ, ਲੈਬ ਵਿੱਚ 100 ਗਲਤੀਆਂ ਹੋ ਜਾਂਦੀਆਂ ਨੇ। ਆਪਾਂ ਦੂਸਰੀ ਰਿਪੋਰਟ ਤਾਂ ਦੇਖੀਏ, ਕੁਝ ਖਾਣ ਨੂੰ ਮਿਲੇਗਾ ਕਿ ਐਵੇਂ ਭੁੱਖਾ ਰਹਿਣਾ ਪਏਗਾ? ਮੰਮਾ ਜੀ ਆਪ ਬੈਠੋ, ਹਮ ਕੁਛ ਬਨਾਤਾ। ਸ਼ੇਰਨੀ ਵਾਂਗ ਦਹਾੜਨ ਵਾਲੀ ਅਤਰ ਕੌਰ ਦੇ ਸਾਹਾਂ ਦੀ ਰਫ਼ਤਾਰ ਕਛੂਏ ਦੀ ਟੋਰ ਵਾਂਗ ਸੁਸਤ ਪੈ ਚੁੱਕੀ ਸੀ। ਖਾਣਾ ਬਣਾਉਣ ਦੀ ਹਿੰਮਤ ਕਿੱਥੇ? ਖਾਣਾ ਖਾਂਦੇ ਖਾਂਦੇ ਭਾਬੀ ਕਹਿਣ ਲੱਗੀ, ਕਹਤੇ ਹੈ ਬੱਚੋਂ ਕੀ ਜ਼ੁਬਾਨ ਪਰ ਗੋਡ ਬੋਲਤਾ। ਮੁਰਲੀ ਤੁਮ ਬਤਾਓ, ਚਾਚੂ ਕੋ ਕੁਛ ਐਸਾ ਵੈਸਾ ਤੋ ਨਹੀਂ ਹੋਗਾ? ਸਾਰੇ ਭਗਵਾਨ ਦੀ ਆਵਾਜ਼ ਸੁਣਨ ਲਈ ਚੁਕੰਨੇ ਹੋ ਗਏ। ਮੁਰਲੀ ਕਹਿਣ ਲੱਗਾ, ਨਹੀਂ ਚਾਚੂ ਕੋ ਕੁਛ ਨਹੀਂ ਹੋਗਾ। ਅਤਰ ਕੌਰ ਨੇ ਮਰੀਅਮ ਅਤੇ ਮੁਰਲੀ ਨੂੰ ਗਲੇ ਨਾਲ ਲਾ ਲਿਆ ਅਤੇ ਉਹਨਾਂ ਦੇ ਮੱਥੇ ਚੁੰਮੇ। ਇਸ ਤਰ੍ਹਾਂ ਲੱਗਾ ਕਿ ਜਿਵੇਂ ਉਹਨਾਂ ਨੂੰ ਗੁੱਡੂ ਦੇ ਠੀਕ ਹੋਣ ਦੀ ਆਕਾਸ਼ਵਾਣੀ ਹੋ ਗਈ ਹੋਵੇ। ਛਲਕ ਦੀਆਂ ਅੱਖਾਂ ਨਾਲ ਇੰਨਾ ਹੀ ਕਹਿ ਸਕੇ, ਪੁੱਤਰ ਤੁਹਾਡੇ ਦੋਹਾਂ ਦੇ ਮੂੰਹਾਂ 'ਚ ਘੀ ਸ਼ੱਕਰ। ਦੂਜੀ ਲੈਬ ਦੀ ਰਿਪੋਰਟ ਵੀ ਆ ਗਈ ਜੋ ਮਾਰੂ ਸਿੱਧ ਹੋਈ। ਹਫ਼ਤੇ ਬਾਅਦ ਬੰਬਈ ਲੈਬ ਤੋਂ ਮੇਲ ਆ ਗਈ। ਇਹ ਮੇਲ ਕਾਹਦੀ ਸੀ? ਬਸ ਮੇਲ ਗੱਡੀ ਸੀ ਜਿਹਦਾ ਖੜਾਕ ਅਜੇ ਤੱਕ ਹੋ ਰਿਹਾ ਸੀ। ਇੱਕ ਐਸੀ ਖੇਡ ਹੈ ਜੋ ਤਕਦੀਰ ਵਿੱਚ ਲਿਖੀ ਗਈ ਹੈ। ਇਹਦਾ ਖਿਲਾੜੀ ਹੈ ਇੱਕ ਕਮਜ਼ੋਰ ਇਨਸਾਨ ਜਿਹਦੀ ਤਕਦੀਰ ਹੀ ਤਾਕਤ ਹੈ ਅਤੇ ਤਕਦੀਰ ਹੀ ਕਮਜ਼ੋਰੀ। ਪਾਪਾ, ਗੁੱਡੂ ਨੇ ਚੁੱਪ ਤੋੜਦਿਆਂ ਕਿਹਾ, ਤੁਸੀਂ ਡਾਕਟਰ ਜਾਨ ਨਾਲ ਇੱਕ ਇੰਟਰਵਿਊ ਛਾਪੀ ਸੀ ਜਿਸ 'ਚ ਉਹਨੇ ਕਿਹਾ ਕਿ ਤਕਦੀਰ ਨਾਲ ਕੋਈ ਲੜ ਨਹੀਂ ਸਕਦਾ। ਇਹ ਗੱਲ ਸੁਣ ਕੇ ਚੜ੍ਹਤ ਸਿੰਘ ਦੀ ਕਮਜ਼ੋਰੀ ਹੋਰ ਵੱਧ ਗਈ ਅਤੇ ਇੰਨਾ ਹੀ ਕਹਿ ਸਕਿਆ, ਹਾਂ ਪੁੱਤਰ ਠੀਕ ਹੈ। ਪਾਪਾ, ਗੁੱਡੂ ਨੇ ਫਿਰ ਕਿਹਾ, ਤੁਹਾਡੇ ਇੱਕ ਦੋਸਤ ਡਾਕਟਰ ਕੁਲਾਰ ਦੀ ਇੰਟਰਵਿਊ 'ਚ ਇਹ ਛਪਿਆ ਸੀ ਕਿ ਬਿਮਾਰੀ ਨਾਲ ਲੜਿਆ ਜਾ ਸਕਦਾ ਹੈ। ਆਪਣੇ ਹੱਥਾਂ 'ਚ ਪਾਪਾ ਦੇ ਦੋਵਾਂ ਹੱਥਾਂ ਨੂੰ ਘੁੱਟ ਕੇ ਫੜਦਿਆਂ ਗੁੱਡੂ ਕਹਿਣ ਲੱਗਾ, ਆਪਾਂ ਬਿਮਾਰੀ ਨਾਲ ਲੜਨਾ ਹੈ, ਇਹਨੂੰ ਹਰਾਉਣਾ ਹੈ। ਪਰ ਪਾਪਾ, ਹਾਂ ਪੁੱਤਰ ਦੱਸ, ਚੁੱਪ ਕਿਉਂ ਕਰ ਗਿਆ? ਚੜ੍ਹਤ ਸਿੰਘ ਵਿੱਚ ਹੁਣ ਥੋੜ੍ਹੀ ਤਾਕਤ ਆ ਗਈ ਸੀ। ਮੇਰਾ ਮਤਲਬ ਹੈ, ਮੈਂ ਇਸ ਬਿਮਾਰੀ ਨਾਲ ਇਕੱਲਾ ਨਹੀਂ ਲੜ ਸਕਦਾ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਇਹ ਲੜਾਈ ਲੜਾਂ ਤਾਂ ਤੁਹਾਨੂੰ ਸਭ ਨੂੰ ਮੇਰਾ ਸਾਥ ਦੇਣਾ ਪਏਗਾ, ਮੇਰੀ ਤਾਕਤ ਬਣਨਾ ਪਏਗਾ। ਜੇ ਆਪਾਂ ਸਾਰੇ ਢਹਿ ਢੇਰੀ ਹੋ ਗਏ ਤਾਂ ਤਕਦੀਰ ਵਾਂਗ ਬਿਮਾਰੀ ਤੋਂ ਵੀ ਅਸੀਂ ਫਤਿਹ ਨਹੀਂ ਪਾ ਸਕਾਂਗੇ। ਠੀਕ ਹੈ ਪੁੱਤਰ, ਸਾਨੂੰ ਲੜਨਾ ਹੀ ਪਏਗਾ। ਇਸੇ ਦਰਮਿਆਨ ਦੀਪਾ ਕਮਰੇ 'ਚ ਦਾਖਲ ਹੋਇਆ ਅਤੇ ਕਹਿਣ ਲੱਗਾ, ਪਾਪਾ ਡਾਕਟਰ ਤਲਵਾੜ ਦਾ ਫੋਨ ਆਇਆ ਸੀ, ਉਸ ਨਾਲ ਤਸੱਲੀ ਬਖਸ਼ ਗੱਲ ਹੋਈ ਹੈ, ਉਹਨਾਂ ਨੇ ਹੁਣੇ ਹੀ ਆਉਣ ਲਈ ਸਲਾਹ ਦਿੱਤੀ ਹੈ। ਫਿਰ ਦੇਰੀ ਕਾਹਦੀ ਚੜ੍ਹ ਸਿੰਘ? ਆਹ ਵੇਖੋ, ਮੈਂ ਟਿਕਟਾਂ ਵੀ ਲੈ ਆਇਆ ਅਤੇ 2 ਘੰਟੇ ਤੱਕ ਫਲਾਈਟ ਹੈ। ਉਹ ਹੋ ਵੀ ਰਹੀ, ਇਹ ਬਿਮਾਰੀ ਅਜਿਹੀ ਤਾਂ ਨਹੀਂ ਕਿ ਇੰਨੀ ਤੇਜ਼ੀ ਨਾਲ ਵੱਧ ਜਾਏ, ਕਾਹਲੀ ਕਾਹਦੀ ਹੈ? ਸਟਾਫ ਦਫ਼ਤਰ ਦਾ ਕੰਮ ਮੁਕਾ ਕੇ? ਨਾ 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 ਪੁੱਤਰ, ਤੁਸੀਂ ਆਪਣੀ ਕੋਈ ਕਿਤਾਬ ਲੈਣੀ ਹੈ ਤਾਂ ਲਓ, ਅਤੇ ਜਿਹੜੇ 2-4 ਲੀੜੇ ਚਾਹੀਦੇ ਆ ਉਹ ਦੀਪਾ ਆਪੇ ਪੈਕ ਕਰ ਲਏਗਾ, ਅਤੇ ਪਹੁੰਚੋ ਜਲਦੀ। ਪਾਪਾ, ਦੀਪਾ ਕਹਿਣ ਲੱਗਾ, ਗੁੱਡੋ ਅਤੇ ਮੰਮੀ ਪਾਪਾ ਨੂੰ ਦੱਸਣਾ ਵੀ ਜ਼ਰੂਰੀ ਸੀ, ਕਿਵੇਂ ਕਰੀਏ? ਤੇਰੇ ਮੰਮੀ ਨਾਲ ਮੈਂ ਚੱਲਦਾ, ਉੱਧਰ ਟੈਲੀਫੋਨ 'ਤੇ ਗੱਲ ਤਸੱਲੀ ਬਖਸ਼ ਨਹੀਂ ਹੋਣੀ। ਠੀਕ ਹੈ ਚੱਲ ਗੁੱਡੂ, ਗੱਡੀ ਬਾਹਰ ਤਿਆਰ ਖੜ੍ਹੀ ਹੈ। ਵੀਰੇ, ਗੱਡੀ 'ਚ ਜਾਂਦੇ ਹੋਏ ਗੁੱਡੂ ਕਹਿਣ ਲੱਗਾ, ਮੇਰਾ ਮਤਲਬ ਸੀ, ਖੈਰ ਕੋਈ ਗੱਲ ਨਹੀਂ। ਨਹੀਂ ਰਾਜੇ, ਗੁੱਡੂ ਦੱਸ ਕੀ ਗੱਲ ਜੇ? ਦੀਪੇ ਨੇ ਗੁੱਡੂ ਦੇ ਮੋਢੇ 'ਤੇ ਹੱਥ ਰੱਖਦਿਆਂ ਪੁੱਛਿਆ। ਨਹੀਂ ਬਸ ਐਵੇਂ, ਕੋਈ ਗੱਲ ਨਹੀਂ ਵੀਰੇ, ਗੁੱਡੂ ਅਜੇ ਵੀ ਕੁਝ ਦੱਸਣਾ ਨਹੀਂ ਸੀ ਚਾਹੁੰਦਾ। ਗੱਲ ਤਾਂ ਕੋਈ ਹੈ ਜ਼ਰੂਰ, ਜੇਕਰ ਗੁੱਡੂ ਨੂੰ ਮਿਲਣਾ ਹੋਵੇ, ਮੇਰਾ ਮਤਲਬ ਹੈ ਸਾਨੂੰ ਉੱਥੇ ਕੁਝ ਦਿਨ ਲੱਗ ਸਕਦੇ ਹਨ, ਇਸ ਕਰਕੇ ਗੱਡੀ ਉੱਧਰ ਨੂੰ ਮੋੜੀ ਜਾਵੇ। ਗੱਲ ਤਾਂ ਵੀਰੇ ਠੀਕ ਹੈ, ਪਰ ਮੈਂ ਨਹੀਂ ਚਾਹੁੰਦਾ ਕਿ ਜਾਂਦੀ ਵਾਰ ਗੁੱਡੂ ਨੂੰ ਵਹਿਮ ਵਿੱਚ ਜਾਂ ਚਿੰਤਾ 'ਚ ਪਾ ਕੇ ਜਾਵਾਂ। ਉੱਥੇ ਜੇ ਖਤਰਾ ਟਲ ਜਾਂਦਾ ਤਾਂ ਫਿਰ ਫੋਨ ਕਰਕੇ ਦੱਸ ਦਿਆਂਗੇ, ਕਿਉਂ? ਠੀਕ ਹੈ ਨਾ? ਠੀਕ ਹੈ, ਉੱਥੇ ਜਾ ਕੇ ਡਾਕਟਰ ਨਾਲ ਗੱਲ ਕਰਕੇ ਫਿਰ ਤਾਂ ਹੀ ਫੋਨ ਕਰਾਂਗੇ। ਭਾਗ 14। ਯਾਰ ਅੱਜ ਨਾ ਦਿਸਦੀ ਹੈ ਚੜ੍ਹਤ ਅਤੇ ਨਾ ਖੜਕ,
ਖੁਰਾਣਾ ਸਾਹਿਬ ਹੈਰਾਨ ਜਿਹੇ ਹੋ ਕੇ ਕਹਿਣ ਲੱਗੀ, ਪਹਿਲਾਂ ਤਾਂ ਚੜ੍ਹਤ ਸਿੰਘ ਪੁੱਤਰ ਖੜਕ ਸਿੰਘ ਮਾਲੀ ਤੋਂ ਸ਼ੁਰੂ ਹੋ ਕੇ ਪੌੜੀਆਂ ਚੜ੍ਹਦਿਆਂ ਹੱਸਦਾ ਹਸਾਉਂਦਾ ਅੰਦਰ ਆਉਂਦਾ ਸੀ ਅਤੇ ਅੱਜ ਇੰਨੀ ਘਣੀ ਖਾਮੋਸ਼ੀ। ਉਹ ਮੇਰੇ ਯਾਰਾ, ਸਭ ਖੈਰੀਅਤ ਤਾਂ ਹੈ, ਖਾਮੋਸ਼ੀ ਟੁੱਟਣ ਦਾ ਕੋਈ ਬਹਾਨਾ ਨਹੀਂ ਮਿਲ ਰਿਹਾ ਸੀ। ਗੁੱਡੋ ਅਤੇ ਮੰਮੀ ਵੀ ਥੋੜ੍ਹਾ ਫਿਕਰਮੰਦ ਹੋ ਕੇ ਪੁੱਛਣ ਲੱਗੇ, ਭੈਣ ਜੀ ਤੁਸੀਂ ਚੁੱਪ ਰਹਿ ਨਹੀਂ ਸਕਦੇ ਅਤੇ ਅੱਜ ਅਸੀਂ ਕੀ ਦੇਖ ਰਹੇ ਹਾਂ? ਇੰਨੀ ਚੁੱਪ? ਗੁੱਡੋ ਪੁੱਤਰ, ਤੇਰੇ ਮੰਮਾ ਪਾਪਾ ਆਏ ਸੂ, ਆ ਕੇ ਮਿਲ। ਗੁੱਡੋ ਨੂੰ ਦੂਸਰੇ ਕਮਰੇ 'ਚੋਂ ਆਵਾਜ਼ ਦਿੱਤੀ, ਦੌੜ ਕੇ ਮੰਮਾ ਪਾਪਾ ਦੀ ਗੱਲ ਲੱਗ ਕੇ ਮਿਲਦੀ। ਮੰਮਾ ਜੀ, ਤੁਹਾਡੇ ਆਉਣ ਦੀ ਆਵਾਜ਼ ਹੀ ਨਹੀਂ ਆਈ। ਅੱਛਾ, ਮੈਂ ਚਾਹ ਬਣਾ ਕੇ ਲਿਆਉਣੀ ਹੈ। ਨਹੀਂ ਪੁੱਤਰ, ਨਹੀਂ, ਚਾਹ ਪੀਣ 'ਤੇ ਅੱਜ ਦਿਲ ਨਹੀਂ। ਨਾ ਚਾਹੁੰਦਿਆਂ ਹੋਇਆਂ ਵੀ ਅਤਰ ਕੌਰ ਦੀਆਂ ਅੱਖਾਂ ਗਿੱਲੀਆਂ ਹੋ ਗਈਆਂ। ਗੁੱਡੋ ਦੇ ਦਿਲ ਨੂੰ ਕੁਝ ਹੋਣ ਲੱਗਾ ਅਤੇ ਸੋਚਣ ਲੱਗੀ, ਮਾਜਰਾ ਕੀ ਹੈ? ਮੰਮਾ, ਜੇ ਤੁਸੀਂ ਥੋੜ੍ਹੀ ਦੇਰ ਹੋਰ ਚੁੱਪ ਰਹੇ ਤਾਂ ਫਿਰ ਮੈਂ ਰੋ ਪੈਣਾ। ਜਲਦੀ ਦੱਸੋ, ਤੁਹਾਡੇ ਚਿਹਰੇ ਕਿਉਂ ਉਤਰੇ ਹੋਏ ਆ? ਨਹੀਂ ਪੁੱਤਰ, ਨਹੀਂ ਰਾਜੇ, ਰੋਣਾ ਕਿਉਂ ਹੈ? ਅਸੀਂ ਰੱਬ ਦਾ ਕੀ ਵਿਗਾੜਿਆ ਜੋ ਸਾਨੂੰ ਰੋਣਾ ਪਏ? ਹਾਂ, ਉਹ ਤਾਂ ਜ਼ਰਾ ਗੁੱਡੂ ਦੀ ਤਬੀਅਤ ਵਿਗੜ ਗਈ ਸੀ ਅਤੇ ਐਵੇਂ ਘਬਰਾਹਟ ਜਿਹੀ ਹੋ ਗਈ, ਦਿਲ ਹੌਲਾ ਕਰਨ ਲਈ ਤੁਹਾਡੇ ਕੋਲ ਆ ਗਏ। ਹੋਰ ਤਾਂ ਕੋਈ ਗੱਲ ਨਹੀਂ ਪੁੱਤਰ, ਅਤਰ ਕੌਰ ਨੇ ਗੁੱਡੋ ਦੇ ਸਿਰ 'ਤੇ ਹੱਥ ਫੇਰਦਿਆਂ ਕਿਹਾ। ਓਹੋ ਭੈਣ ਜੀ, ਤੁਸੀਂ ਤਾਂ ਇੰਨੇ ਛੋਟੇ ਦਿਲ ਵਾਲੇ ਹੈ ਹੀ ਨਹੀਂ ਸੀ, ਤਬੀਅਤ ਤਾਂ ਕਦੀ ਕਦਾਈ ਵਿਗੜੀ ਜਾਂਦੀ ਹੈ ਬੰਦੇ ਦੀ, ਹੁਣ ਕਿੱਥੇ ਸੀ ਗੁੱਡੂ? ਪੁੱਤਰ ਪੁੱਤਰ ਮਿਲਾ ਫੋਨ, ਆਪਾਂ ਗੱਲ ਕਰਦੇ ਹਾਂ ਗੁੱਡੂ ਨਾਲ। ਲੈ ਭਲਾ ਕਿਹੜੀ ਗੱਲ ਹੈ? ਠੀਕ ਹੈ ਮੰਮਾ, ਮਿਲਾਉਣੀ ਹੈ। ਨਹੀਂ ਪੁੱਤਰ, ਚੜ੍ਹਤ ਸਿੰਘ ਨੇ ਰੋਕਦਿਆਂ ਕਿਹਾ, ਗੁੱਡੂ ਅਤੇ ਦੀਪਾ ਮੁੰਬਈ ਗਏ ਨੇ ਅਤੇ ਉਹਨਾਂ ਦੀ ਫਲਾਈਟ 2 ਵਜੇ ਸੀ ਅਤੇ ਹੁਣ 3 ਵੱਜ ਚੁੱਕੇ ਨੇ। ਫਲਾਈਟ ਮੁੰਬਈ ਹੈ? ਸਭ ਦੇ ਮੂੰਹ ਅਵਾਕ ਹੀ ਨਿਕਲ ਗਏ। ਪਰ ਮੰਮਾ ਜੀ, ਇਹੋ ਜਿਹੀ ਕਿਹੜੀ ਗੱਲ ਹੋ ਗਈ ਜਿਹਦਾ ਇਲਾਜ ਇੱਥੇ ਨਹੀਂ ਹੋ ਸਕਦਾ? ਗੁੱਡੂ ਅਤਰ ਕੌਰ ਦਾ ਹੱਥ ਫੜ ਕੇ ਕਹਿਣ ਲੱਗੀ, ਇੱਥੇ ਵੀ ਮੰਨੇ ਪਰਮੰਨੇ ਡਾਕਟਰ ਹੈਗੇ ਨੇ। ਚੜ੍ਹਤ ਸਿੰਘ ਨੇ ਕੁਝ ਕਹਿਣ ਦੀ ਹਿੰਮਤ ਕੀਤੀ, ਪੁੱਤਰ ਜਿਸ ਘੁੰਮਣ ਘੇਰੇ 'ਚ ਸਾਡੀ ਨਿਗ੍ਹਾ ਡੱਕੇ ਡੋਲੇ ਖਾ ਰਹੀ ਹੈ, ਉੱਥੇ ਸਾਡਾ ਇਲਮ ਜਾਂ ਅਕਲ ਬਚਾ ਨਹੀਂ ਸਕਦੀ। ਹੁਣ ਇੱਕ ਤਾਂ ਸਿਰਫ ਇੱਕ ਹੀ ਰਸਤਾ ਹੈ ਅਤੇ ਉਹ ਹੈ ਵਾਹਿਗੁਰੂ ਮਿਹਰ ਕਰੇ ਅਤੇ ਸਾਡੀ ਭੁੱਲ ਬਖਸ਼ੇ। ਮੰਮਾ, ਗੁੱਡੋ ਕਹਿਣ ਲੱਗੀ, ਤੁਹਾਨੂੰ ਯਾਦ ਹੈ ਕਿ ਜਦੋਂ ਮੈਂ 10ਵੀਂ 'ਚ ਪੜ੍ਹਦੀ ਸੀ ਇੱਕ ਭਲਾ ਪੁਰਸ਼ ਮਿਲਿਆ ਸੀ? ਆਪਾਂ ਤਾਂ ਉਹਦੀ ਥੋੜ੍ਹੀ ਜਿਹੀ ਮਦਦ ਕੀਤੀ ਸੀ, ਪਰ ਉਹਨੇ ਮੇਰੇ ਮੱਥੇ 'ਤੇ ਲੇਖ ਪੜ੍ਹਦਿਆਂ ਕਿਹਾ ਸੀ ਕਿ ਪੁੱਤਰ ਤੇਰੀ ਜ਼ਿੰਦਗੀ 'ਚ ਇੱਕ ਔਖੀ ਘੜੀ ਆਏਗੀ, ਪਰ ਤੂੰ ਘਬਰਾਈ ਨਾ, ਵਾਹਿਗੁਰੂ ਨੂੰ ਯਾਦ ਰੱਖੀ, ਮੁਸੀਬਤ ਟਲ ਜਾਏਗੀ। ਹਾਂ ਪੁੱਤਰ, ਬਿਲਕੁਲ ਠੀਕ ਯਾਦ ਆਇਆ, ਮੈਂ ਤਾਂ ਐਵੇਂ ਹੀ ਸਮਝ ਛੱਡਿਆ ਸੀ, ਪਰ ਹੁਣ ਪਤਾ ਲੱਗ ਰਿਹਾ ਕਿ ਭਲੇ ਪੁਰਸ਼ ਲੋਕਾਂ ਦਾ ਕਿੰਨਾ ਚੰਗਾ ਸੋਚਦੇ ਆ। ਅਸੀਂ ਸਾਰੇ ਵਾਹਿਗੁਰੂ ਦਾ ਜਾਪ ਕਰਾਂਗੇ, ਚਲੋ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ। ਸਾਰੇ ਦਰਬਾਰ ਸਾਹਿਬ ਪਹੁੰਚਦੇ ਹਨ, ਆਪਣੀ ਆਪਣੀ ਅਰਦਾਸ ਆਪਣੇ ਆਪਣੇ ਤਰੀਕੇ ਨਾਲ ਕਰਦੇ ਹਨ। ਗੁੱਡੋ ਦਾ ਦਿਲ ਕੁਝ ਇਸ ਤਰ੍ਹਾਂ ਵਰਲਾਪ ਕਰ ਰਿਹਾ, ਸਾਈਆਂ ਵੇ ਸਾਈਆਂ, ਅਜੋਕੀ ਘੜੀ ਆਈ ਆ ਗਈ ਆਈ ਵੇ ਸਾਈਆਂ, ਮੈਂ ਤਾਂ ਦਰ ਤੇਰੇ ਆ ਗਈ, ਮੈਂ ਤਾਂ ਨਿਮਾਣੀ ਤੇਰਾ ਮੇਰਾ ਮਾਣ ਹੈ ਤੂੰ ਵੇ, ਆਈ ਨਤਾਣੀ ਮੇਰਾ ਤਾਣ ਹੈ ਤੂੰ ਵੇ, ਢਾਈਆਂ ਵੇ ਰੱਬਾ ਸੱਭੇ ਢੇਰੀ ਢਾ ਕੇ ਆ ਗਈ, ਬੋੜੀ ਵੇ ਸਾਈਆਂ ਅਜੋਕੀ ਘੜੀ ਆ ਗਈ ਦੁਹਾਈਆਂ, ਗੁੱਡੋ ਦਰ ਤੇਰੇ ਆ ਗਈ ਵੇ ਰੱਬਾ। ਭਾਗ 15। ਹਸਪਤਾਲ ਦਾ ਦ੍ਰਿਸ਼, ਟ੍ਰਿੰਨ ਟ੍ਰਿੰਨ ਮੋਬਾਈਲ ਫੋਨ ਦੀ ਘੰਟੀ ਵੱਜੀ ਅਤੇ ਦੀਪੇ ਨੇ ਦੇਖਿਆ ਕਿ ਗੁੱਡੋ ਫੋਨ ਕਰ ਰਹੀ ਸੀ। ਸੋਚਿਆ ਕਿ ਗੁੱਡੋ ਨਾਲ ਕਿਵੇਂ ਗੱਲ ਕਰਾਂ, ਕੁਝ ਸਮਝ ਨਹੀਂ ਆਈ, ਅਖੀਰ ਫੋਨ ਔਨ ਕਰਨਾ ਹੀ ਪਿਆ। ਹੈਲੋ, ਦੀਪਾ ਬੋਲ ਰਿਹਾ। ਜੀ ਜੀ, ਮੈਂ ਗੁੱਡੋ ਵੀਰੇ, ਬਹੁਤ ਚੰਗਾ ਕੀਤਾ ਬੇਟੇ ਤੂੰ ਫੋਨ ਕਰਕੇ, ਮੈਨੂੰ ਪਿੱਛੇ ਦਾ ਡਾਢਾ ਫਿਕਰ ਹੈ, ਸੁਣਾ ਸਭ ਠੀਕ ਤਾਂ ਹਨ? ਜੀ, ਵਾਹਿਗੁਰੂ ਦੀ ਮਿਹਰ ਹੈ, ਤੁਸੀਂ ਦੱਸੋ ਕਿਵੇਂ ਹੈ? ਗੁੱਡੂ ਜੀ ਦੀ ਤਬੀਅਤ ਕਿਵੇਂ ਹੈ? ਦੀਪੇ ਨੂੰ ਅਜੇ ਵੀ ਸਮਝ ਨਹੀਂ ਆ ਰਹੀ ਸੀ ਜਾਂ ਹਿੰਮਤ ਨਹੀਂ ਹੋ ਰਹੀ ਸੀ ਕਿ ਕੈਂਸਰ ਦੀ ਨਾ ਮੁਰਾਦ ਬਿਮਾਰੀ ਦਾ ਨਾਮ ਗੁੱਡੋ ਨੂੰ ਦੱਸਿਆ ਜਾਵੇ ਅਤੇ ਫਿਰ ਗੋਲਮਾਲ ਕਰਨ ਦੀ ਕੋਸ਼ਿਸ਼ ਕੀਤੀ। ਤਬੀਅਤ ਤਾਂ ਰਾਜੇ ਠੀਕ ਹੈ, ਤੁਸੀਂ ਫਿਕਰ ਨਾ ਕਰੋ। ਦੇਖੋ ਵੀਰੇ, ਮੈਂ ਸੱਚਾਈ ਦਾ ਸਾਹਮਣਾ ਕਰ ਲਵਾਂਗੀ, ਪਰ ਜੇ ਮੈਥੋਂ ਕੁਝ ਛੁਪਾਇਆ ਤਾਂ ਸ਼ਾਇਦ ਮਾਫ਼ ਨਾ ਕਰ ਸਕਾਂ। ਹੁਣ ਦੀਪੇ ਕੋਲ ਸੱਚ ਬੋਲ ਕੇ ਕੌੜਾ ਘੁੱਟ ਭਰਨ ਤੋਂ ਬਗੈਰ ਕੋਈ ਚਾਰਾ ਨਹੀਂ ਸੀ। ਕਹਿਣ ਲੱਗਾ, ਪੁੱਤਰ ਰਾਜੇ, ਇਸ ਵੇਲੇ ਸਾਨੂੰ ਲੋੜ ਹੈ ਤੁਹਾਡੇ ਵੱਲੋਂ ਹੌਸਲੇ ਦੀ ਅਤੇ ਦੁਆ ਦੀ। ਗੁੱਡੂ ਦੀ ਜ਼ਿੰਦਗੀ ਬਹੁਤ ਹੀ ਨਾਜ਼ੁਕ ਮੋੜ 'ਤੇ ਆ ਕੇ ਰੁਕ ਗਈ ਹੈ, ਅਸੀਂ ਹਰ ਗੱਲ ਦੱਸ ਕੇ ਤੁਹਾਨੂੰ ਸਭ ਨੂੰ ਵੀ ਘਬਰਾਹਟ 'ਚ ਨਹੀਂ ਪਾਉਣਾ ਚਾਹੁੰਦੇ। ਮੈਨੂੰ ਮਹਿਸੂਸ ਹੋ ਰਿਹਾ ਸਾਡੇ ਹੱਥੋਂ ਕੋਈ ਅਮੋਲਕ ਚੀਜ਼ ਰੇਤ ਦੇ ਕਿਣਕਿਆਂ ਨਾਲ ਖੁੱਸਦੀ ਜਾ ਰਹੀ ਹੈ। ਖੈਰ ਪੁੱਤਰ, ਵਾਹਿਗੁਰੂ ਭਲੀ ਕਰੇਗਾ, ਸਾਹਮਣੇ ਡਾਕਟਰ ਰਾਊਂਡ ਉੱਪਰ ਹਨ, ਮੈਂ ਬਾਅਦ 'ਚ ਗੱਲ ਕਰਾਂਗਾ। ਹਾਂ, ਪਿੱਛੇ ਦਾ ਧਿਆਨ ਰੱਖਣਾ ਹੁਣ ਤੇਰੀ ਜ਼ਿੰਮੇਵਾਰੀ ਹੈ। ਜੀ ਜੀ, ਤੁਸੀਂ ਪਿੱਛੇ ਬਾਰੇ ਟੈਨਸ਼ਨ ਜਾਂ ਚਿੰਤਾ ਨਾ ਰੱਖੋ, ਮੈਂ ਸਭ ਸੰਭਾਲ ਲਵਾਂਗੀ ਜੀ, ਪਰ ਅੱਖਾਂ ਪੂੰਝਦਿਆਂ ਫੋਨ ਕਰਦੇ ਰਹਿਣਾ ਇਹੋ ਮੇਰੀ ਅਰਜ਼ ਹੈ। ਸਤਿ ਸ਼੍ਰੀ ਅਕਾਲ। ਪਿੱਛੇ ਦਾ ਧਿਆਨ ਰੱਖਣ ਅਤੇ ਸੰਭਾਲਣ ਵਾਲੀ ਪੰਜਾਬਣ ਮੁਟਿਆਰੀ ਕਮਜ਼ੋਰ ਔਰਤ ਵਾਂਗ ਲੱਕ ਫੜ ਕੇ ਕੋਲ ਪਏ ਸੋਫੇ ਉੱਪਰ ਠਾਹ ਕਰਕੇ ਬੈਠ ਗਈ। ਸਾਹਮਣੇ ਮੇਜ਼ ਉੱਪਰ ਪਏ ਵਿਆਹ ਦੇ ਕਾਰਡਾਂ ਉੱਪਰ ਨਜ਼ਰ ਗਈ। ਹੈ ਦਿਲਪ੍ਰੀਤ, ਤੇਰੇ ਨਾਲ ਇੰਨਾ ਧੋਖਾ, ਅਸ਼ਕੇ ਜਾਈਏ ਬਲਿਹਾਰੇ, ਤੇਰੇ ਤੋਂ ਤਕਦੀਰੇ ਸੁਣਿਆ ਸੀ ਬੜੀ ਡਾਢੀ ਹੈ, ਬਈ ਮੰਨ ਗਈ। ਖੈਰ ਦੇਖਦੀ ਹਾਂ ਕਿਵੇਂ ਤਕੜੀ ਹੈ, ਤੂੰ ਵੀ ਰੱਬ ਦੀ ਜਾਈ ਹੈ ਅਤੇ ਮੈਂ ਵੀ ਰੱਬ ਦੀ ਜਾਈ ਹਾਂ, ਇਹ ਤੋਂ ਇਲਾਵਾ ਮੈਂ ਮਾਂ ਦੀ ਵੀ ਜਾਈ ਹਾਂ।
ਫਿਰ ਮੈਂ ਕਮਜ਼ੋਰ ਕਿਵੇਂ ਹੋਈ? ਅਚਾਨਕ ਦੀਪੇ ਨੂੰ ਦਿੱਤਾ ਹੋਇਆ ਵਚਨ ਯਾਦ ਆਇਆ। ਉੱਠੀ, ਮਾਂ ਦੇ ਕਮਰੇ 'ਚ ਗਈ ਅਤੇ ਕੋਲ ਜਾ ਕੇ ਕਿਹਾ, ਮਾਂ, ਹਾਂ ਪੁੱਤਰ, ਕਿੱਥੇ ਸੈਂ ਤੂੰ? ਮੈਂ ਲੱਭਣ ਗਈ ਸਾਂ, ਤੇਰੇ ਵਾਸਤੇ ਮੱਕੀ ਦੀ ਰੋਟੀ ਬਣਾਈ ਸੀ, ਮੇਥੀ ਵਾਲੀ, ਜਿਹੜੀ ਤੈਨੂੰ ਬਹੁਤ ਪਸੰਦ ਹੈ। ਉਹ ਤਾਂ ਮੈਂ ਖਾ ਚੁੱਕੀ। ਅੱਛਾ ਦੱਸੋ, ਜੇ ਮੈਂ ਤੁਹਾਨੂੰ ਮਾਂ ਕਹਾਂ ਤਾਂ ਕਿਵੇਂ ਲੱਗੇ? ਮੇਰੇ ਖਿਆਲ 'ਚ ਮਾਂ ਸ਼ਬਦ ਵਿੱਚ ਹੀ ਮਾਂ ਦੀ ਤਾਕਤ ਹੈ। ਕਿਉਂ, ਠੀਕ ਹੈ ਨਾ? ਬਿਲਕੁਲ ਠੀਕ। ਸਾਡਾ ਕੀਮਤੀ ਵਿਰਸਾ ਸਾਥੋਂ ਵਿਸਰਦਾ ਜਾ ਰਿਹਾ ਪੁੱਤਰ। ਪੰਜਾਬੀ ਦੀ ਮਿਠਾਸ ਨੂੰ ਛੱਡ ਕੇ ਆਖਿਰ ਇਹਨਾਂ ਨੂੰ ਪਛਤਾਉਣਾ ਪੈ ਰਿਹਾ। ਪੰਜਾਬੀ ਮੁੰਡਿਆਂ ਕੁੜੀਆਂ ਦਾ ਹਾਲ ਦੇਖੋ, ਕਲਚਰ ਲੋਪ ਹੁੰਦਾ ਜਾ ਰਿਹਾ। ਗੱਲਾਂ ਕਰਦੀਆਂ ਕਰਦੀਆਂ ਰਸੋਈ ਵੱਲ ਆ ਗਈਆਂ ਅਤੇ ਮਾਂ ਨੇ ਦੇਖਿਆ ਕਿ ਰੋਟੀ ਤਾਂ ਠੰਡੀ ਹੋਈ ਪਈ ਹੈ। ਹੈ ਨਹੀਂ ਕੁੜੇ, ਤੈਨੂੰ ਕੀ ਹੋ ਗਿਆ? ਰੋਟੀ ਤੂੰ ਖਾਧੀ ਨਹੀਂ ਤੇ ਕਹਿੰਦੀ ਹੈ ਕਿ ਖਾ ਲਈ? ਉਹ ਭੁੱਲ ਗਈ, ਮਾਂ ਮੈਂ ਕਟਲੇਟ ਦਾ ਨਾਸ਼ਤਾ ਕਰ ਲਿਆ। ਅੱਛਾ, ਤੁਸੀਂ ਪਾਪਾ ਨਾਲ ਨਾਸ਼ਤਾ ਕਰੋ, ਮੈਂ ਜ਼ਰਾ ਉੱਧਰ ਹੋ ਕੇ ਆਉਣਾ। ਕਹਿੰਦੀ ਹੋਈ ਪੌੜੀਆਂ ਉੱਤਰ ਕੇ ਬਾਈਕ ਸਟਾਰਟ ਕੀਤਾ ਅਤੇ ਉਹ ਗਈ ਉਹ ਗਈ। ਓਹੋ, ਇਹ ਸ਼ੁਦੈਮ ਤਾਂ ਬਿਮਾਰ ਹੋ ਜੂ ਜੇ ਐਵੇਂ ਹੀ ਰਿਹਾ। ਪਰ ਇਹਨੂੰ ਸਮਝਾਏ ਕਿਹੜਾ? ਮਾਂ ਸੋਚਾਂ 'ਚ ਡੁੱਬ ਗਈ। ਹੱਸਦੇ ਟਹਿਕਦੇ ਚਿੜੀਆ ਘਰ ਪਹੁੰਚ ਕੇ ਗੁੱਡੋ ਨੇ ਦੇਖਿਆ ਕਿ ਘਰ 'ਚ ਚੁੱਪ ਵਰਤੀ ਹੋਈ ਹੈ। ਬਾਹਰ ਗੇਟ 'ਤੇ ਮੰਟੋ ਅਤੇ ਸ਼ੰਭੂ ਦੇ ਨੇ ਉਦਾਸੇ ਦਿਲ ਨਾਲ ਸਤਿ ਸ਼੍ਰੀ ਅਕਾਲ ਬੁਲਾਈ। ਇੰਨਾ ਹੀ ਪੁੱਛਿਆ, ਛੋਟੇ ਸਾਹਿਬ ਕਬ ਆਏਂਗੇ? ਮੇਮ ਸਾਹਿਬ, ਦੇਖੋ ਨਾ ਕਿਤਨਾ ਵੀਰਾਨ ਸਾ ਲੱਗਤਾ ਹੈ ਸਭ। ਹਾਂ ਸ਼ੰਭੂ, ਮੰਟੂ, ਹਮ ਸਭ ਇਸ ਵੀਰਾਨ ਬਗੀਆ ਕੁਝ ਜ਼ਿਆਦਾ ਦੇਰ ਐਸੇ ਨਹੀਂ ਦੇਖ ਸਕਦੇ। ਆਪ ਵੀ ਦੁਆ ਕਰੋ, ਛੋਟੇ ਸਾਹਿਬ ਜਲਦ ਆ ਜਾਏਂਗੇ। ਸ਼ੰਭੂ ਮੰਟੋ ਜੀ, ਬਰਾਬਰ। ਅਤਰ ਕੌਰ ਅਤੇ ਚੜ੍ਹ ਸਿੰਘ ਘਰ ਦੇ ਦਫ਼ਤਰ ਤੋਂ ਬੇਖਬਰ ਬੈਠੇ ਚੁੱਪ ਨਾਲ ਹੀ ਦੋ ਚਾਰ ਹੋ ਰਹੇ ਸਨ। ਮੁਰਲੀ ਜ਼ਿੱਦ ਕਰ ਰਿਹਾ ਚਾਚੂ ਕੋਲ ਜਾਣ ਲਈ। ਪੁੱਤਰ, ਮੁਰਲੀ, ਤੂੰ ਅੱਜ ਵੀ ਸਕੂਲ ਨਹੀਂ ਜਾ ਰਿਹਾ? ਉੱਪਰੋਂ ਇਮਤਿਹਾਨ ਸਿਰ 'ਤੇ ਹਨ। ਜਾ ਪੁੱਤਰ, ਸਕੂਲ ਜਾ, ਚੰਗੇ ਬੱਚੇ ਜ਼ਿੱਦ ਨਹੀਂ ਕਰਦੇ। ਚੜ੍ਹਤ ਸਿੰਘ ਮੁਰਲੀ ਨੂੰ ਸਮਝਾ ਰਿਹਾ ਸੀ, ਪਰ ਇਹਦੇ ਉਲਟ ਮੁਰਲੀ ਹੋਰ ਉੱਚੀ ਉੱਚੀ ਰੋਣ ਲੱਗਾ। ਚਾਚੂ ਕੇ ਪਾਸ ਜਾਣਾ ਹੈ, ਐਨ ਉਸੇ ਵਕਤ ਗੁੱਡੋ ਆਉਂਦੀ ਅਤੇ ਮੁਰਲੀ ਨੂੰ ਫੜ ਕੇ ਪਿਆਰ ਕਰਦੀ ਹੈ। ਰਾਜੇ, ਆਪਾਂ ਚੱਲਾਂਗੇ ਚਾਚੂ ਕੋਲ ਬਹੁਤ ਜਲਦ, ਹੈ ਇੰਜ ਕਰ, ਤੂੰ ਅੱਜ ਸਕੂਲ ਜਾ। ਮੁਰਲੀ ਸਕੂਲ ਚਲਾ ਜਾਂਦਾ। ਉੱਪਰੋਂ ਭਾਬੀ ਆਉਂਦੀ, ਦੇਖੋ ਜੀ ਮੰਮਾ ਜੀ, ਉੱਧਰ ਮੁਰਲੀ ਰੋਤਾ, ਇੱਧਰ ਆਪ ਰੋਤਾ, ਮੁਰਲੀ ਕੇ ਪਾਪਾ ਵੀ ਅੱਛਾ ਬਾਤ ਨਹੀਂ ਕਰਤਾ, ਇਹ ਸਭ ਦੇਖ ਕਰ ਹਮਕੋ ਵੀ ਰੋਣਾ ਆਤਾ। ਮੰਮਾ ਪਲੀਜ਼, ਮੇਰਾ ਇੱਕ ਬਾਤ ਮਾਨੋਗੇ? ਅਗਰ ਮੁਰਲੀ ਕੇ ਪਾਪਾ ਇੱਧਰ ਹੋਤਾ ਤੋ। ਹਾਂ ਦੱਸ ਪੁੱਤਰ। ਇਸ ਮਾਂ 'ਚ ਸ਼ਕਤੀ ਤਾਂ ਹੁਣ ਹੈ ਨਹੀਂ, ਪਰ ਸ਼ਾਇਦ ਤੇਰੇ ਲਈ ਕੁਝ ਕਰ ਸਕਾਂ, ਤਰਕੌਰ ਨੇ ਅੱਤ ਹਲੀਮੀ ਵਿੱਚ ਕਿਹਾ। ਹਾਂ ਹਾਂ ਦੱਸ। ਚੜ੍ਹਤ ਸਿੰਘ ਵੀ ਕਹਿਣ ਲੱਗਾ, ਦੱਸ ਕੀ ਚਾਹੀਦਾ ਪੁੱਤਰ? ਤੇਰੇ ਪਾਪਾ ਕੋਲ, ਤੇਰੇ ਪਾਪਾ ਤੇਰੇ ਕੋਲ ਹੀ ਹਨ। ਹਮਕੋ ਕਿਆ ਚਾਹੀਏ, ਵੋ ਹਮ ਬਾਅਦ ਮੇਂ ਬਤਾਏਗਾ। ਪਹਿਲੇ ਯੇ ਲੋ ਮੇਰਾ ਸਾਰਾ ਜੇਵਰ, ਗੋਲਡ, ਡਾਇਮੰਡ। ਮੰਮਾ, ਆਪ ਤੋ ਜਾਣਤਾ ਕਿ ਹਮ ਯੇ ਸਭ ਲਾਇਕ ਨਹੀਂ ਕਰਤਾ। ਗੁੱਡੂ ਨੇ ਯੇ ਟੋਪਸ ਗਿਫਟ ਕੀਆ ਥਾ, ਵੋ ਮੇਰੇ ਪਾਸ ਹੈ। ਆਪ ਯੇ ਸਭ ਵੇਚ ਡਾਲੋ ਔਰ ਸਭ ਪੈਸਾ ਹਸਪਤਾਲ ਮੇਂ ਦੇ ਦੋ, ਬਸ ਫਿਰ ਹਮ ਬਤਾਏਗਾ ਕਿ ਹਮਕੋ ਕਿਆ ਚਾਹੀਏ। ਮਰੀਅਮ ਦੇ ਮਹਿਮਰਮ ਭਰੇ ਹਮਦਰਦੀ ਨਾਲ ਲਬਰੇਜ਼ ਇਹ ਸ਼ਬਦ ਅਤਰ ਕੌਰ ਅਤੇ ਚੜ੍ਹਤ ਸਿੰਘ ਦੇ ਘਾਇਲ ਦਿਲ 'ਚ ਖੁੱਭ ਗਏ। ਮਣਾ ਮੂਹੀ ਪਿਆਰ ਨਾਲ ਭੇਜੇ ਸ਼ਬਦ ਸੁਣ ਕੇ ਅਤਰ ਕੌਰ ਦੀ ਹੁੱਬ ਨਿਕਲ ਗਈ ਅਤੇ ਮਰੀਅਮ ਨੂੰ ਗਲ ਨਾਲ ਲਾ ਲਿਆ। ਮੰਮਾ ਜੀ, ਗੁੱਡੋ ਕਹਿਣ ਲੱਗੀ, ਮੇਰੇ ਕੋਲ ਵੀ 2.25 ਲੱਖ ਰੁਪਏ ਫੈਲੋਸ਼ਿਪ ਦੇ ਪਏ ਨੇ, ਪਲੀਜ਼ ਨਾ ਨਾ ਕਰਨਾ। ਇਹ ਮੇਰੇ ਲਈ ਵੀ ਇਮਤਿਹਾਨ ਦੀ ਘੜੀ ਆ ਅਤੇ ਮੈਂ ਇਸ ਇਮਤਿਹਾਨ 'ਚੋਂ ਪਾਸ ਹੋਣਾ ਚਾਹੁੰਦੀ ਹਾਂ, ਪਰ ਤੁਹਾਡੇ ਆਸ਼ੀਰਵਾਦ ਨਾਲ। ਹੁਣ ਚੜ੍ਹ ਸਿੰਘ ਤੋਂ ਰਿਹਾ ਨਾ ਗਿਆ ਅਤੇ ਕਹਿਣ ਲੱਗਾ, ਪੁੱਤਰ, ਤੁਹਾਡੇ ਪਾਪਾ ਕੋਲ ਇੰਨੇ ਪੈਸੇ ਹਨ ਕਿ ਤੁਹਾਡੇ ਗੁੱਡੂ ਦਾ ਇਲਾਜ ਹੋ ਸਕੇ, ਤੁਸੀਂ ਫਿਕਰ ਨਾ ਕਰੋ। ਪੈਸਿਆਂ ਦੀ ਕਮੀ ਕਾਰਨ ਇਲਾਜ 'ਚ ਕੋਈ ਫਰਕ ਨਹੀਂ ਆਏਗਾ। ਪੁੱਤਰ, ਅਤਰ ਕੌਰ ਨੇ ਭਿੱਜੀਆਂ ਅੱਖਾਂ ਨਾਲ ਗੁੱਡੋ ਅਤੇ ਮਰੀਅਮ ਨੂੰ ਗਲ ਨਾਲ ਲਾ ਲਿਆ। ਤੁਸੀਂ ਮੇਰੇ ਸਾਹਮਣੇ ਰਹੋ, ਮੈਨੂੰ ਪੈਸਿਆਂ ਦੀ ਨਹੀਂ, ਤੁਹਾਡੀ ਲੋੜ ਹੈ। ਸ਼ੁਦੈਣਾ ਕੋਈ ਇੰਜ ਵੀ ਕਰਦਾ? ਚਲੋ ਚਾਹ ਬਣਾਓ। 16ਵਾਂ ਭਾਗ। ਵੀਰੇ, ਮੈਂ ਠੀਕ ਮਹਿਸੂਸ ਕਰ ਰਿਹਾ ਸੀ। ਆਪਾਂ ਕਿੱਥੇ ਆ ਗਏ ਇੰਨੇ ਵੱਡੇ ਟਾਟਾ ਮੈਮੋਰੀਅਲ ਹਸਪਤਾਲ 'ਚ? ਇਹ ਕਿਹੋ ਜਿਹੇ ਟੀਕੇ ਨੇ? ਮੇਰੀ ਤਾਂ ਹਾਲਤ ਖਰਾਬ ਹੋ ਗਈ ਸਿਰਫ 2 ਟੀਕਿਆਂ ਨਾਲ ਹੀ। ਦੇਖ ਗੁੱਡੂ, ਡਾਕਟਰ ਤਲਵਾੜ ਕਹਿ ਰਹੇ ਸੀ ਕਿ ਇਸ ਕੀਮੋਥੈਰੇਪੀ ਨਾਲ ਘਬਰਾਹਟ ਵੀ ਹੋਏਗੀ ਅਤੇ ਵਾਲ ਵੀ ਝੜ ਸਕਦੇ ਆ, ਇਸ ਕਰਕੇ ਦਿਲ ਵੱਡਾ ਕਰਨਾ ਪਏਗਾ। ਉਹਨਾਂ ਇਸ ਗੱਲ ਉੱਪਰ ਜ਼ੋਰ ਦਿੱਤਾ ਕਿ ਇਸ ਬਿਮਾਰੀ ਦਾ ਸਭ ਤੋਂ ਵੱਡਾ ਇਲਾਜ ਹੈ ਵਿਲ ਪਾਵਰ। ਸਾਨੂੰ ਇਸ ਵਕਤ ਲੋੜ ਹੈ ਸਟਰੋਂਗ ਵਿਲ ਪਾਵਰ ਦੀ। ਖੈਰ, ਜਿਵੇਂ ਠੀਕ ਸਮਝਦੇ ਹੋ ਕਰਦੇ ਜਾਓ, ਪਰ ਆਪਣਾ ਵੀ ਖਿਆਲ ਰੱਖਣਾ। ਹਾਂ ਸੱਚ, ਗੁੱਡੋ ਦਾ ਫੋਨ ਆਇਆ ਸੀ ਅਤੇ ਪਿੱਛੇ ਸਾਰੇ ਖੈਰੀ ਮੇਰੀ ਹਨ। ਖੈਰੀ ਮੇਰੀ ਤਾਂ ਵੀਰੇ ਆਪਾਂ ਨੂੰ ਪਤਾ ਹੀ ਹੈ ਕਿ ਕਿੰਨੇ ਕੁ ਹੋਣਗੇ। ਹਾਂ, ਫੋਨ ਕਰਦਾ ਰਿਹਾ ਕਰ ਤਾਂ ਕਿ ਉਹਨਾਂ ਨੂੰ ਕੁਝ ਹੌਸਲਾ ਰਹੇ। ਜੇ ਨਹੀਂ ਯਕੀਨ ਤਾਂ ਇਹ ਲੈ, ਆਪਾਂ ਮਿਲਾਉਂਦੇ ਹਾਂ ਗੁੱਡੋ ਨੂੰ ਫੋਨ ਅਤੇ ਆਪੇ ਹੀ ਕਰ ਲੈ ਗੱਲ। ਫੋਨ ਮਿਲਾਉਣ ਦੀ ਕੋਸ਼ਿਸ਼ ਕਰਦਾ ਅਤੇ ਉੱਧਰੋਂ ਹੀ ਫੋਨ ਆ ਜਾਂਦਾ। ਲੈ ਸੁਣ ਲੈ, ਆਖੇ ਦਿਲ ਦਰਿਆ ਨੂੰ ਰੋਕੇ ਕਿਹੜਾ ਇਸ਼ਕ ਚਨਾਉਂਦਾ ਖੁੱਲ੍ਹਾ ਵਿਹੜਾ, ਠਾਠਾ ਮਾਰਦਾ ਇਸ਼ਕ ਸਮੁੰਦਰ ਕਦੇ ਨਾ ਰੁਕਦਾ ਦਰਦ ਦਾ ਬੇੜਾ।
ਉਹ ਬੱਲੇ ਵੀਰੇ ਕਿਹਦਾ ਸ਼ੇਰ ਉਡਾਇਆ ਹੈ? ਹੈਲੋ, ਗੁੱਡ ਗੁੱਡ ਗੁੱਡੋ, ਬਸ ਬਸ, ਜ਼ਿਆਦਾ ਮੱਖਣ ਲਾਉਣ ਦੀ ਲੋੜ ਨਹੀਂ। ਦੱਸੋ ਕਿਵੇਂ ਆ ਸਭ? ਡਾਰਲਿੰਗ ਕਾਹਲੀ 'ਚ ਬਗੈਰ ਦੱਸੇ ਆ ਗਏ, ਦਿਲ 'ਤੇ ਨਾ ਲਾਈ। ਗੁੱਡੂ ਕੋਸ਼ਿਸ਼ ਕਰ ਰਿਹਾ ਸੀ ਕਿ ਗੁੱਡੋ ਦੀ ਨਾਰਾਜ਼ਗੀ ਘੱਟ ਹੋ ਜਾਵੇ। ਕੋਈ ਗੱਲ ਨਹੀਂ, ਇਹਦਾ ਹਿਸਾਬ ਤਾਂ ਕਰਾਂਗੇ ਮਿਲਣ 'ਤੇ। ਪੁੱਛ ਵੀ ਲਵਾਂਗੀ ਅਤੇ ਦੱਸ ਵੀ ਦਿਆਂਗੀ ਕਿ ਜਨਾਬ ਮਿਲੇ ਬਗੈਰ ਲੰਘ ਕਿਵੇਂ ਗਏ। ਓ ਮਾਈ ਗੋਡ, ਫੋਨ ਨੂੰ ਦੂਰ ਕਰਦਾ ਹੋਇਆ, ਯਾਰ ਇਹ ਤਾਂ ਤੱਤੀ ਹੋਈ ਪਈ ਆ। ਮੈਨੂੰ ਪਤਾ ਸੀ ਕਿ ਇਹ ਕੁੜੀ ਆਪਣੇ ਆਪ ਨੂੰ ਅੰਦਰ ਹੀ ਅੰਦਰ ਖਾਂਦੀ ਰਹੀ। ਉਹ ਨਹੀਂ ਬੱਲੀਏ, ਅੱਛਾ ਠੀਕ ਹੈ, ਪੁੱਛ ਲੈਣਾ। ਵੀਰਾ ਮੈਨੂੰ ਇੱਥੇ ਤਕੜਾ ਕਰਨ ਲਈ ਹੀ ਲੈ ਕੇ ਆਇਆ, ਅਜੇ ਤਾਂ ਲੜਨ ਦੀ ਤਾਕਤ ਹੈ ਨਹੀਂ, ਹੁਣ ਤਾਂ ਗੁੱਸਾ ਦੂਰ। ਖੈਰ ਠੀਕ ਹੈ, ਸਾਡੇ ਨਾਲ ਤਕਦੀਰ ਲੜੇ, ਬਿਮਾਰੀ ਲੜੇ, ਰੱਬ ਲੜੇ, ਬਿਰਾ ਲੜੇ, ਅਸੀਂ ਕਾਹਦੇ ਲਈ ਲੜਨਾ ਹੋਇਆ ਕਿਸੇ ਨਾਲ? ਔਰਤ ਹੈ ਹੀ ਕਮਜ਼ੋਰ। ਖੈਰ ਐਵੇਂ ਦਿਲ ਭਰਿਆ ਹੋਇਆ ਸੀ, ਫਿਸ ਪਿਆ। ਮੇਰਾ ਵਿਸ਼ਵਾਸ ਹੈ ਤੁਸੀਂ ਜਲਦੀ ਸਿਹਤਯਾਬ ਹੋ ਕੇ ਪਰਤੋਗੇ। ਹਾਂ, ਮੁਰਲੀ ਤੁਹਾਡੇ ਕੋਲ ਆਉਣ ਲਈ ਜ਼ਿੱਦ ਕਰ ਰਿਹਾ ਸੀ, ਹੋ ਸਕਦਾ ਹੈ ਕਿ ਮੈਂ ਮੁਰਲੀ ਨੂੰ ਲੈ ਕੇ ਆਵਾਂ। ਉਸੇ ਦਿਨ ਹੀ ਦੀ ਕੋਈ ਵਾਪਸੀ ਫਲਾਈਟ ਮਿਲ ਜਾਏ, ਕੋਸ਼ਿਸ਼ ਕਰ ਰਹੀ ਹਾਂ ਆ ਕੇ ਮੁੜ ਜਾਵਾਂਗੀ। ਨਹੀਂ ਡਾਰਲਿੰਗ, ਨਹੀਂ, ਅਜੇ ਜਦ ਤੱਕ ਫਾਈਨਲ ਟੈਸਟ ਨਹੀਂ ਹੋ ਜਾਂਦਾ, ਕੀਮੋਥੈਰੇਪੀ ਨਾਲ ਮੇਰੀ ਸ਼ਕਲ ਵਿਗੜਦੀ ਜਾ ਰਹੀ ਹੈ ਅਤੇ ਮੈਂ ਚਾਹੁੰਦਾ ਕਿ ਤੂੰ ਮੈਨੂੰ ਇਸ ਹਾਲਤ 'ਚ ਨਾ ਦੇਖੀ। ਗੁੱਡੂ ਠੀਕ ਹੈ, ਜਿਵੇਂ ਕਹਿੰਦੇ ਹੋ, ਅਸੀਂ ਤਾਂ ਆ ਕੇ ਵਿਗਾੜ ਦੇਣਾ ਸੀ ਨਾ, ਟੈਸਟ 'ਤੇ ਤੁਹਾਡਾ ਹੁਲੀਆ ਦੇਖ ਕੇ ਨਫ਼ਰਤ ਕਰਨ ਲੱਗੇ ਸੀ। ਕਰੋ ਆਪਣੀਆਂ ਮਰਜ਼ੀਆਂ, ਕੌਣ ਸੁਣਦਾ ਸਾਡੀ? ਅਸੀਂ ਜੋ ਸੁਣਨੀ ਹੋਈ ਸਭ ਦੀ, ਮਾੜੇ ਹੀ ਚੱਲਦਾ, ਮਾੜੇ 'ਤੇ ਚੱਲਦਾ ਜ਼ੋਰ ਸਭ ਦਾ। ਓਹੋ ਬਸ ਬਾਬਾ ਬਸ, ਅਸੀਂ ਹਾਰੇ ਤੁਸੀਂ ਜਿੱਤੇ, ਆ ਜਾਓ ਅਤੇ ਭਾਵੇਂ ਇੱਕ ਦੋ ਦਿਨ ਅਟਕ ਵੀ ਜਾਣਾ, ਵੀਰਾ ਤੁਹਾਡੇ ਲਈ ਕਮਰਾ ਬੁੱਕ ਕਰਵਾ ਦੇਗਾ। ਬਸ ਹੁਣ ਤਾਂ ਗੁੱਸਾ ਦੂਰ। ਥੈਂਕਸ, ਧੰਨਵਾਦ ਬਹੁਤ ਬਹੁਤ। ਵੈਸੇ ਵੀ ਮੈਂ ਕਿਹੜੀ ਰੁਕਣ ਵਾਲੀ ਸਾਂ, ਟਿਕਟ ਅੱਜ ਕਨਫਰਮ ਹੋ ਜਾਏਗੀ ਅਤੇ ਹੋ ਸਕਦਾ ਹੈ ਸਵੇਰ ਦੀ ਸਤਿ ਸ਼੍ਰੀ ਅਕਾਲ ਉੱਥੇ ਹੀ ਕਰੀਏ। ਅੱਛਾ ਹੁਣ ਤੁਸੀਂ ਥੱਕ ਗਏ ਹੋਗੇ, ਰਿਲੈਕਸ, ਸੀ ਯੂ, ਸਤਿ ਸ਼੍ਰੀ ਅਕਾਲ, ਟੇਕ ਕੇਅਰ। ਭਾਗ 17, ਕੀਮੋਥੈਰੇਪੀ ਚੱਲ ਰਹੀ ਹੈ, ਗੁੱਡੂ ਦੀ ਜੀਵਨ ਨਈਆ ਤੂਫਾਨੀ ਲਹਿਰਾਂ ਨਾਲ ਟਕਰਾ ਰਹੀ ਹੈ। ਕਿਸੇ ਨੂੰ ਕੁਝ ਸੁੱਝ ਨਹੀਂ ਸੀ ਰਿਹਾ ਕਿ ਕੀ ਕੀਤਾ ਜਾਏ, ਕੁਝ ਪਤਾ ਨਹੀਂ ਕੀ ਚੱਲ ਰਿਹਾ, ਹੋਇਆ ਕੀ ਸੋ, ਕੁਝ ਔੜ ਨਹੀਂ ਰਿਹਾ ਕੀ ਹੋਣ ਵਾਲਾ ਹੈ। ਬੁਝਾਰਤ ਤੋਂ ਇਲਾਵਾ ਚਿੰਤਾ ਦਾ ਵਿਸ਼ਾ ਹੈ, ਹੋ ਰਹੇ ਹਮਲੇ ਨਾਲ ਲੜਨ ਅਤੇ ਮੁਕਾਬਲਾ ਕਰਨ ਵਾਲੇ ਪਾਤਰਾਂ 'ਚੋਂ ਗੁੱਡੂ ਨੂੰ ਅਜੇ ਯਕੀਨ ਵੀ ਸੀ ਕਹਿਣ ਹੋਣੇ ਨਹੀਂ ਹੋ ਸਕਦੇ। ਬਦਲੀ ਹੋਈ ਸ਼ਕਲ ਦੇਖਣ ਵਾਲਾ ਖੁਦ ਡਰ ਜਾਂਦਾ ਹੈ ਕਿ ਉਹੀ ਗੁੱਡੂ ਹੈ। 3 ਟੈਸਟ ਹੋਏ ਸਨ ਅਤੇ ਅਜੇ 2 ਮਾਰੂ ਟੀਕੇ ਲੱਗਣ ਵਾਲੇ ਸਨ। ਗੁੱਡੂ ਜੋ ਕਿ ਪਾਪਾ ਨੂੰ ਵਚਨ ਦੇ ਕੇ ਆਇਆ ਸੀ ਕਿ ਲੜਾਈ ਲੜਨੀ ਹੀ ਨਹੀਂ ਜਿੱਤਣੀ ਵੀ ਹੈ, ਕਾਫ਼ੀ ਕਮਜ਼ੋਰ ਪੈ ਚੁੱਕਾ ਸੀ। ਦੀਪੇ ਦੀ ਢਿੱਲੀ ਪਈ ਹਿੰਮਤ ਵੱਲ ਦੇਖ ਕੇ ਗੁੱਡੂ ਕਹਿਣ ਲੱਗੀ, ਵੀਰੇ ਜੇ ਆਪਾਂ ਸਾਰੇ ਦਿਲ ਛੱਡ ਬੈਠੇ ਤਾਂ ਫਿਰ ਤਾਂ ਸਮਝੋ ਗਏ, ਸਾਡੀ ਅੱਧੀ ਲੜਾਈ ਤਾਂ ਹਾਰ ਹੀ ਗਈ। ਹਾਂ ਗੁੱਡੂ, ਲੜਨਾ ਤਾਂ ਹੈ ਪੁੱਤਰ, ਬਾਕੀ ਤਕਦੀਰ ਬਾਕੀ ਨਹੀਂ, ਤਕਦੀਰ ਪਹਿਲਾਂ। ਅਸੀਂ ਤਕਦੀਰ ਨੂੰ ਨਾਲ ਲੈ ਕੇ ਚੱਲਾਂਗੇ ਤਾਂ ਜਿੱਤ ਯਕੀਨੀ, ਵਰਨਾ ਆਪਾਂ ਦੇਖਿਆ ਬਹੁਤ ਸਾਰੇ ਵਿਅਕਤੀ ਇਸ ਬਿਮਾਰੀ ਨਾਲ ਬਾਕਾਇਦਾ ਲੜੇ ਅਤੇ ਜਿੱਤੇ ਹਨ। ਪੁੱਤਰ ਤੂੰ ਬਿਲਕੁਲ ਠੀਕ ਕਹਿ ਰਹੀ ਹੈ, ਅਸੀਂ ਜੰਗ ਜਿੱਤਾਂਗੇ। ਹੁਣ ਰਾਤ ਬਹੁਤ ਦੂਰ ਬਹੁਤ ਹੋ ਗਈ ਹੈ, ਜਾ ਕੇ ਆਰਾਮ ਕਰੋ, ਫਿਰ ਮੈਂ ਸਵੇਰੇ ਜਾ ਕੇ ਚੇਂਜ ਕਰ ਆਵਾਂਗਾ। ਚੰਗਾ ਵੀਰੇ, ਚੱਲਦੇ ਹਾਂ, ਸ਼ੱਬਾ ਖੈਰ। ਕਹਿਣ ਨੂੰ ਤਾਂ ਗੁੱਡੋ ਦੀਪੇ ਨੂੰ ਅਸੀਮ ਹੌਸਲਾ ਦਿਖਾ ਆਈ ਸੀ, ਪਰ ਕਮਰੇ 'ਚ ਪਹੁੰਚ ਕੇ ਨਿਡਾਲ ਪੈ ਗਈ। ਉਹਦੀਆਂ ਅੱਖਾਂ ਦੇ ਸਾਹਮਣੇ ਉਹ ਸਾਰੀਆਂ ਘਟਨਾਵਾਂ ਇੱਕ ਇੱਕ ਕਰਕੇ ਦੌੜ ਰਹੀਆਂ ਸਨ, ਜਿਵੇਂ ਕੋਈ ਫਿਲਮ ਖਤਮ ਹੋਣ ਲਈ ਆਪਣੀ ਨਿਰੰਤਰ ਚਾਲ ਫੜ ਰਹੀ ਹੋਵੇ। ਕਿਵੇਂ ਸਭ ਤੋਂ ਪਹਿਲਾਂ ਕਿਸੇ ਅਣਜਾਣ ਵਿਅਕਤੀ ਨੇ ਹੱਥ ਫੜ ਕੇ ਟ੍ਰੇਨ 'ਚ ਖਿੱਚਿਆ, ਹੱਥ ਇਸ ਤਰ੍ਹਾਂ ਫੜਿਆ ਗਿਆ ਕਿ ਜ਼ਿੰਦਗੀ ਦਾ ਸਫ਼ਰ ਇੱਕ ਹੋ ਗਿਆ। ਚਿੜੀਆ ਘਰ ਦੀਆਂ ਰੌਣਕਾਂ, ਮੁਰਲੀ ਨਾਲ ਖੇਡ ਤਮਾਸ਼ਾ, ਮੁਹੱਬਤ ਦੀਆਂ ਮੁਲਾਕਾਤਾਂ, ਮੰਮੀ ਦੇ ਗੁੱਡੂ ਬਾਰੇ ਮਜ਼ਾਕ, ਸਭ ਉਹਲੇ ਹੁੰਦੇ ਜਾਪ ਰਹੇ ਸਨ। ਇੱਕ ਦਿਨ ਘਰ ਆਪਣੀ ਗਿਟਾਰ ਨਾਲ ਇੱਕ ਕਵਿਤਾ ਗਾ ਰਹੀ ਸੀ, ਅਚਾਨਕ ਗੁੱਡੂ ਆ ਗਿਆ ਅਤੇ ਹੈਰਾਨ ਰਹਿ ਗਿਆ। ਇੰਨੀ ਵਧੀਆ ਗਿਟਾਰ ਵਜਾ ਲੈਂਦੀ ਹੈ ਤੂੰ, ਗੁੱਡੂ ਨੇ ਬੈਠਦਿਆਂ ਕਿਹਾ। ਕਿੰਨੀ ਵਧੀਆ ਗੁੱਡੂ, ਤੇਰੇ ਆਪਣੇ ਆਪ ਤੋਂ ਵੀ ਵਧੀਆ, ਕਹਿ ਕੇ ਦੋਵੇਂ ਹੱਸਣ ਲੱਗ ਪਏ। ਅੱਜ ਫਿਰ ਗੁੱਡੂ ਨੇ ਆਪਣੇ ਨਾਲ ਲਿਆਂਦੀ ਹੋਈ ਉਹ ਗਿਟਾਰ ਚੁੱਕੀ, ਲੰਮੀ ਹੇਕ 'ਚ ਗਾਉਣਾ ਸ਼ੁਰੂ ਕੀਤਾ। ਬਿਨਾਂ ਪੁੱਛੇ ਦੱਸੇ ਰੱਬ ਯਾਰ ਚੱਲੇ ਨੇ ਨਿਆਰੇ, ਰਾਹਾਂ ਤੱਕ ਤੱਕ ਥੱਕੇ ਨਾਲੇ ਪੁੱਛ ਪੁੱਛਾ ਰਹੇ, ਇੰਤਜ਼ਾਰ ਦੀਆਂ ਲੰਮੀਆਂ ਘੜੀਆਂ, ਬਿਰਹਾ ਦੇ ਦੁੱਖਾਂ ਦੀਆਂ ਜੜੀਆਂ, ਕਿਹੜੀ ਠੌਰ ਮੱਲ ਬੈਠੇ ਜਿਹੜੇ ਚੱਲੇ ਹੋ ਕਿਨਾਰੇ, ਰਾਹਾਂ ਤੱਕ ਤੱਕ ਜ਼ਿੰਦਗੀ ਨੂੰ ਅੱਜ ਕਿਹੜੇ ਪੈ ਗਏ ਸਲਣੀ, ਬਿਰਹੋਂ ਦੀ ਮਾਰੀ ਦੇ ਕੌਣ ਅੱਜ ਵਲਣੀ, ਪੂਰੇ ਨਹੀਂ ਹੋਏ ਅੱਜ ਕਿੱਡੇ ਲੰਮੇ ਲਾਰੇ, ਬਿਨਾਂ ਪੁੱਛੀ ਕਿਹੜੀਆਂ ਉਮੀਦਾਂ ਤੇ ਆਸਾਂ ਤੇ ਜੀਣਾ, ਭਰ ਭਰ ਕੋੜਾ ਨੀਰ ਹੈ ਪੀਣਾ, ਵਾਸਤਾ ਖੁਦਾ ਦਾ ਵਾਸਤਾ ਖੁਦਾ ਦਾ, ਹੁਣ ਤਾਂ ਢਹਿ ਚੱਲੇ ਢਾਰੇ, ਬਿਨਾਂ ਪੁੱਛੇ ਦੱਸੇ ਰੱਬ ਬਾਦ ਯਾਰ ਚੱਲੇ ਨੇ ਪਿਆਰੇ, ਰਾਹਾਂ ਤੱਕ ਤੱਕ ਥੱਕੇ ਨਾਲੇ ਪੁੱਛ ਪੁੱਛ ਆ ਰਹੇ। ਇਸ ਦਰਮਿਆਨ ਜਿਉਂ ਹੀ ਗੁੱਡੂ ਦੀ ਅੱਖ ਲੱਗੀ, ਦੀਪਾ ਵੀ ਕਮਰੇ ਵੱਲ ਇਹ ਦੇਖਣ ਆਇਆ ਕਿ ਵਾਕਈ ਗੁੱਡੂ ਸੌਂ ਗਈ।
कमरे दे नेड़े आके एक लम्मी हेक सुनी जो कि गुड्डू दी वेदना सी। कदम कमरे दे बाहर रुक गए, दिल च कसीस वटी। अज पहली बार उदियां अखां चो हंजू परल परल वह पए। बाहर ही दीवार नाल ढो ला के खड़ा रहा, बुलाउण दी हिम्मत ना कर सकिया ते वापस चला गया। भाग 18। रोजाना वांग अज भी गुड्डो ताज़ा गुलाब का प्यारा जिहा गुलदस्ता लैके मुस्कुराउंदी हुई आई ते कहा, सत श्री अकाल जी। सत श्री अकाल, कमजोर आवाज़ च गुड्डू ने जवाब दिता। की गल है जी, दिल छड रहे हो जबकि जंग 90% जीती जा चुकी है, गुड्डो ने हौसला दिंदे कहा। गुड्डो ते दीपू ने फैसला किया कि हर हाल च गुड्डू के सामने हसदे हसदे जाना है, पर फिर भी गुड्डू इन्हां दोहां दे चेहरे पढ़ता रहिंदा ते क्या सराइयां लाउंदा रहिंदा। ਭਾਵੇਂ ਮੁੱਲੂ ਮੁਰਲੀ ਅਤੇ ਗੁੱਡੂ ਦੇ ਆਉਣ ਨਾਲ ਉਹਦਾ ਦਿਲ ਕਾਫੀ ਹਲਕਾ ਹੋ ਗਿਆ ਸੀ, ਫਿਰ ਵੀ ਕਦੇ ਕਦੇ ਮੰਮਾ ਪਾਪਾ ਦੀ ਯਾਦ ਤੜਫਾ ਜਾਂਦੀ। ਮੇਰਾ ਮਤਲਬ ਹੈ, ਮੇਰੇ ਦਿਮਾਗ ਦਾ ਇੱਕ ਵਜ਼ਨ ਮੇਰੇ ਨਾਲ ਹੀ ਜਾਏਗਾ, ਗੁੱਡੂ ਦੇ ਦਿਲ 'ਚ ਇੱਕ ਇਸ਼ਾਰਾ ਕੀਤਾ। ਕਿਹੜਾ ਵਜ਼ਨ? ਕੀ ਕੋਈ ਸੁਪਨਾ ਦੇਖਿਆ ਸੀ ਰਾਤ? ਘਰ ਜਾਣ ਤੱਕ ਸਾਰੇ ਵਜ਼ਨ ਖਤਮ ਹੋ ਜਾਣਗੇ। ਕਿੰਨਾ ਮਨਹੂਸ ਸੀ ਉਹ ਦਿਨ ਗੁੱਡੂ, ਕਿਹੋ ਜਿਹੀਆਂ ਗੱਲਾਂ ਕਰਨ ਡੇ ਪੈ ਜੀ। ਗੁੱਡੋ ਆਪਣੀ ਅਸਲ ਭਾਸ਼ਾ ਚਾ ਕੇ ਕਹਿਣ ਲੱਗੀ, ਸਾਨੂੰ ਤਾਂ ਪੂਰੀ ਉਮੀਦ ਬੱਝ ਗਈ ਜੀ, ਐਵੇਂ ਦਿਲ ਨਾ ਖਰਾਬ ਕਰੋ ਆਪਣਾ ਅਤੇ ਸਾਡਾ ਵੀ। ਕਦੇ ਕਦੇ ਇਨਸਾਨ ਚੰਗਾ ਕੰਮ ਕਰਕੇ ਪਛਤਾਉਂਦਾ, ਇਹ ਪਛਤਾਵਾ ਮੇਰੇ ਨਾਲ ਸਾਏ ਵਾਂਗ ਚੰਬੜਿਆ ਹੋਇਆ। ਗੁੱਡੂ ਦੀ ਆਵਾਜ਼ 'ਚ ਕਮਜ਼ੋਰੀ ਸੀ। ਦੇਖੋ ਜੀ, ਮੈਂ ਸਾਇੰਸ ਪੜ੍ਹੀ ਹੈ ਅਤੇ ਮੇਰੇ ਨਾਲ ਦਾਰਸ਼ਨਿਕਾਂ ਵਾਲੀਆਂ ਬੁਝਾਰਤਾਂ ਨਾ ਪਾਓ। ਵੈਸੇ ਵੀ ਮੈਂ ਸੁਣਿਆ ਦਾਰਸ਼ਨਿਕ ਕੁਝ ਪਾਗਲ ਜਿਹੇ ਹੁੰਦੇ ਆ, ਹੱਸਣ ਦਾ ਬਹਾਨਾ ਬਣਾ ਕੇ ਗੁੱਡੋ ਕਹਿਣ ਲੱਗੇ। ਪਰ ਮੈਂ ਫਿਲਾਸਫਰ ਜਾਂ ਦਾਰਸ਼ਨਿਕ ਨਹੀਂ ਗੁੱਡੋ, ਮੇਰਾ ਮਤਲਬ ਜੇ ਮੈਂ ਉਸ ਦਿਨ ਤੇਰਾ ਹੱਥ ਫੜ ਕੇ ਟ੍ਰੇਨ 'ਚ ਨਾ ਚੜਾਇਆ ਹੁੰਦਾ ਤਾਂ ਅੱਜ ਮਤਲਬ ਮੈਨੂੰ ਮਰਨ ਦਿੱਤਾ ਹੁੰਦਾ। ਵਿੱਚੋਂ ਹੀ ਕੱਟਦਿਆਂ ਗੁੱਡੂ ਬੋਲ ਪਈ ਅਤੇ ਬੈੱਡ ਸ਼ੀਟ ਦੀ ਵੱਟ ਕੱਢਦਿਆਂ ਕਹਿਣਾ ਜਾਰੀ ਰੱਖਿਆ, ਕਿੰਨੀ ਵਧੀਆ ਗੱਲ ਹੋਣੀ ਸੀ। ਮੰਮ ਪਾਪਾ ਕਹਿੰਦੇ ਜੇ ਕਿ ਉਹਨਾਂ ਦਾ ਮੁੰਡਾ ਬੜਾ ਸਿਆਣਾ ਹੈ, ਅਤੇ ਹੁਣ ਜਦੋਂ ਸਾਡੀ ਮੰਜ਼ਿਲ ਨਜ਼ਦੀਕ ਆ ਗਈ ਸੀ ਅਤੇ ਜਨਾਬ ਬਿਟਰ ਗਏ, ਜੇ ਹੁਣ ਕੋਈ ਹੋਰ ਇਹੋ ਜਿਹੀ ਗੱਲ ਛੇੜੀ ਤਾਂ ਮੈਂ ਰੋ ਪੈਣਾ ਜੀ। ਫਿਰ ਚੁੱਪ ਕਰਾਇਓ ਮੈਨੂੰ ਯਾਰ, ਤੇਰੇ ਨਾਲ ਤਾਂ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ, ਤੂੰ ਤਾਂ ਹਰ ਵੇਲੇ ਪੁੱਠੀ ਪੈਂਦੀ ਹੈ। ਅੱਛਾ ਠੀਕ ਹੈ, ਪੁੱਠੀ ਪੈਂਦੀ ਹੈ। ਸਾਹਮਣੇ ਡਾਕਟਰ ਸਾਹਿਬ ਤੁਰੇ ਆਉਣ ਡਏ ਨੇ, ਅਤੇ ਜੇ ਐਵੇਂ ਨਾ ਕੁੜੀਆਂ ਵਾਂਗ ਢਿੱਲੇ ਢਾਲੇ ਬੋਲਿਓ, ਅੱਜ 5ਵਾਂ ਇੰਜੈਕਸ਼ਨ ਅਤੇ ਫਿਰ 6ਵਾਂ, ਅਤੇ ਬਸ ਆਪਾਂ ਸ਼ੂ ਕਰਦੇ ਅੰਮ੍ਰਿਤਸਰ ਚਿੜੀਆ ਘਰ। ਕੀਮੋਥੈਰੇਪੀ ਦਾ ਕੋਰਸ ਪੂਰਾ ਹੋ ਚੁੱਕਾ, ਪਰ ਅਥਾਹ ਕਮਜ਼ੋਰੀ ਕਾਰਨ ਗੁੱਡੂ ਦੀ ਹਾਲਤ ਬਹੁਤ ਨਾਜ਼ੁਕ ਬਣੀ ਹੋਈ ਹੈ। ਐਚ ਬੀ ਮਾਤਰ 4 ਗ੍ਰਾਮ ਹੈ ਅਤੇ ਸ਼ਕਲ ਇਸ ਤਰ੍ਹਾਂ ਹੈ ਕਿ ਜੇਕਰ ਗੁੱਡੂ ਦੇ ਮਾਪੇ ਵੀ ਆ ਕੇ ਦੇਖ ਲੈਣ ਤਾਂ ਗੁੱਡੂ ਨੂੰ ਔਖੀ ਪਛਾਣ ਸਕਣ। ਗੁੱਡੋ ਅਤੇ ਦੀਪਾ ਲੱਖ ਕੋਸ਼ਿਸ਼ ਕਰ ਰਹੇ ਹਨ ਕਿ ਗੁੱਡੂ ਨੂੰ ਹੱਸਦੇ ਚਿਹਰੇ ਨਾਲ ਦੇਖਣ, ਪਰ ਉਹਨਾਂ ਦੇ ਦਿਲ ਦਾ ਅਕਸ ਉੱਭਰ ਕੇ ਉਦਾਸੀ ਬਿਖਾਰ ਜਾਂਦਾ ਹੈ। ਗੁੱਡੋ ਅਤੇ ਦੀਪਾ ਇੱਕ ਦੂਸਰੇ ਵੱਲ ਆਸ ਭਰੀਆਂ ਨਜ਼ਰਾਂ ਨਾਲ ਦੇਖਦੇ, ਪਰ ਸਾਹਮਣੇ ਲੱਗੀ ਸਕਰੀਨ ਵੱਲ ਦੇਖ ਕੇ ਦੋਹਾਂ ਦੇ ਦਿਲ ਦੀ ਧੜਕਣ ਵੱਧ ਜਾਂਦੀ। ਏਸੀ ਦੇ ਕਮਰੇ 'ਚ ਪਸੀਨਾ ਆ ਜਾਂਦਾ, ਦੋਹਾਂ ਵਿੱਚੋਂ ਕੋਈ ਕੁਝ ਵੀ ਤਾਂ ਨਹੀਂ ਕਹਿ ਰਿਹਾ ਸੀ। ਡਾਕਟਰਾਂ ਮੁਤਾਬਕ ਆਉਣ ਵਾਲੇ 36 ਘੰਟਿਆਂ 'ਚ 24 ਘੰਟੇ ਬੀਤ ਚੁੱਕੇ ਸਨ, ਪਰ ਗੁੱਡੂ ਦੀ ਨਬਜ਼ ਦੀ ਚਾਲ 'ਚ ਰੱਤੀ ਭਰ ਵੀ ਸੁਧਾਰ ਨਹੀਂ ਹੋਇਆ। ਮਹਿੰਗੇ ਤੋਂ ਮਹਿੰਗੇ ਟੀਕੇ ਲੱਗਣ 'ਤੇ ਵੀ ਕੋਈ ਅਸਰ ਦਿਸਦਾ ਨਜ਼ਰ ਨਹੀਂ ਆ ਰਿਹਾ। ਦੀਪਾ ਅਤੇ ਗੁੱਡੋ ਦੋਵੇਂ ਕਦੇ ਗੁੱਡੂ ਵੱਲ ਅਤੇ ਕਦੇ ਘੜੀ ਵੱਲ ਵੇਖ ਰਹੇ ਹਨ, ਅਤੇ ਦੋਵੇਂ ਉਮੀਦ ਕਰਦੇ ਹਨ ਕਿ ਕੋਈ ਤਾਂ ਧਰਵਾਸ ਦੀ ਗੱਲ ਛੇੜੇ। ਗੁੱਡੋ ਇਸ ਤਰ੍ਹਾਂ ਮਹਿਸੂਸ ਕਰਦੀ ਜਾਪ ਰਹੀ ਸੀ ਕਿ ਉਹਦੀ ਇਬਾਦਤ ਦਾ ਫਲ ਕਿਹੜੇ ਪਲਾਂ 'ਚ ਅਟਕਿਆ ਹੋਇਆ। ਮਾਯੂਸ ਦੀਪਾ ਗੁੱਡੋ ਨੂੰ ਕੁਝ ਕਹਿਣ ਬਾਰੇ ਸੋਚਦਾ, ਪਰ ਹਿੰਮਤ ਜਵਾਬ ਦੇ ਜਾਂਦੀ। ਦੋਹਾਂ ਨੂੰ ਢਾਰਸ ਬਣਾਏ ਥਕਾਉਣ, ਅਚਾਨਕ ਫੋਨ ਦੀ ਘੰਟੀ ਵੱਜੀ। ਦੀਪੇ ਨੇ ਦੇਖਿਆ ਕਮਰੇ ਵਿੱਚ ਮੁਰਲੀ ਫੋਨ ਕਰ ਰਿਹਾ ਸੀ। ਦੀਪਾ ਸੋਚਣ ਲੱਗਾ ਕਿ ਮੁਰਲੀ ਨੂੰ ਕੀ ਦੱਸੇ ਕਿ ਉਹਦਾ ਚਾਚੂ ਕਿਵੇਂ ਹੈ, ਪਰ ਭਰੇ ਦਿਲ ਨਾਲ ਫੋਨ ਔਨ ਕਰਕੇ, ਹੈਲੋ ਮੁਰਲੀ ਬੇਟੇ, ਤੂੰ ਜਾਗ ਗਿਆ? ਜੀ ਪਾਪਾ, ਜਲਦੀ ਆ ਜਾਓ, ਚੋਕਲੇਟ ਅਤੇ ਕੇਕ ਲੈ ਕੇ ਆਉਣਾ। ਚੋਕਲੇਟ ਅਤੇ ਕੇਕ? ਓਕੇ ਪੁੱਤਰ, ਦੀਪੇ ਨੇ ਸੋਚਿਆ ਕਿ ਮੁਰਲੀ ਨੂੰ ਆਮ ਬੱਚਿਆਂ ਵਾਂਗ ਅਜਿਹੇ ਸ਼ੌਕ ਤਾਂ ਹੈ ਨਹੀਂ। ਫਿਰ ਤੜਕ ਸਾਰ ਚੋਕਲੇਟ, ਪਾਪਾ ਤੁਹਾਨੂੰ ਨਹੀਂ ਪਤਾ ਅੱਜ ਚਾਚੂ ਦਾ ਜਨਮ ਦਿਨ ਹੈ। ਦੀਪੇ ਦੇ ਅੰਦਰ ਕੁਝ ਹੋਣ ਲੱਗਾ, ਫੋਨ ਗੁੱਡੋ ਨੇ ਫੜ ਲਿਆ ਅਤੇ ਮੁਰਲੀ ਨੂੰ ਲੈਣ ਲਈ ਕਮਰੇ 'ਚ ਚਲੀ ਗਈ। ਗੁੱਡੋ ਨੇ ਮੁਰਲੀ ਨੂੰ ਚੁੱਕਿਆ, ਪਿਆਰ ਕੀਤਾ, ਪਰ ਆਪਣੇ ਹੰਝੂ 'ਚ ਪਾ ਨਾ ਸਕੇ। ਚਾਚੀ, ਅੱਜ ਚਾਚੂ ਦਾ ਜਨਮ ਦਿਨ ਹੈ ਅਤੇ ਤੁਹਾਡੀਆਂ ਅੱਖਾਂ 'ਚ ਅੰਸੂ? ਨਹੀਂ ਰਾਜੇ, ਬਸ ਐਵੇਂ। ਅੱਛਾ ਚੱਲ, ਆਪਾਂ ਚੋਕਲੇਟ ਕੇਕ ਅਤੇ ਕੈਂਪ ਲੈ ਆਉਂਦੇ ਹਾਂ। ਸਾਰੇ ਸਮਾਨ ਲੈ ਕੇ ਮੁਰਲੀ ਨੂੰ ਮਿਲ ਤਿਆਰ ਕੀਤਾ ਅਤੇ ਗੁੱਡੂ ਦੇ ਕਮਰੇ ਵੱਲ ਚੱਲ ਪਏ। ਵਾਰਡ 'ਚ ਮਿਲਣ ਵਾਲੇ ਡਾਕਟਰਾਂ ਨੂੰ ਮੁਰਲੀ ਹੈਲੋ ਅੰਕਲ ਕਹਿੰਦਾ ਜਾ ਰਿਹਾ ਸੀ। ਡਾਕਟਰ ਤੋਂ ਇਜਾਜ਼ਤ ਲੈ ਕੇ ਸਿਰਫ 15 ਮਿੰਟਾਂ ਲਈ ਮੁਰਲੀ ਨੂੰ ਗੁੱਡੂ ਕੋਲ ਬੈਠਣ ਦਿੱਤਾ ਗਿਆ। ਮੁਰਲੀ ਗੁੱਡੂ ਦੇ ਮੱਥੇ 'ਤੇ ਸੋਹਲ ਹੱਥਾਂ ਨਾਲ ਸਪਰਸ਼ ਕਰ ਰਿਹਾ, ਕਹਿ ਰਿਹਾ, ਚਾਚੂ ਉੱਠੋ, ਹੈਪੀ ਬਰਥਡੇ ਟੂ ਯੂ, ਉੱਠੋ ਪਲੀਜ਼। ਡਾਕਟਰ ਤਲਵਾੜ ਗੁੱਡੂ ਨੂੰ ਵੇਖਣ ਆਏ। ਮੁਰਲੀ ਕਹਿਣ ਲੱਗਾ, ਡਾਕਟਰ ਅੰਕਲ ਪਲੀਜ਼ ਚਾਚੂ ਕੋ ਉਠਾਓ ਨਾ,
चाचू का हैप्पी बर्थडे है। आप सबके लिए हम चॉकलेट और केक लेके आए हैं। बच्चे दी दुआ कबूल करना मेरे मालक। कोल खड़ी सिस्टर ने जे मन नाल किया। डॉक्टर ने गुड्डू दी नबज देखी ते चुकन्ने हो गए। मुरली बेटे चाचू को जगाओ, वो अब जाग जाएंगे। डॉक्टर नु नबज वेख के एहसास होया कि खतरा टल चुका है। मुरली लगातार कह रहा, चाचू उठो, हैप्पी बर्थडे टू यू। पता नहीं ये सब दियां दुआवां दा असर सी गुड्डो ते दीपो दे हौसले दा कमाल जां डाक्टरां ते माहिरां दी लगातार निगरानी या फिर मुरली दे कोमल हत्थां दी छोह ते मिठे बोलां दा असर। गुड्डू दी हरकत विच सुधार आया। अक पठन दी कोशिश होई ते सब वल वेख्या। सब ने साह रोक लए। गुड्डू ने मुरली दा हत्थ फड़न दी कोशिश कीती ते हौली जी कहा, थैंक्स। सारिआं दी जान च जान आई। डॉक्टर ने दोबारा नबज़ देखी ते कहा, मुबारकां, हुण गुड्डू खतरे तों बाहर है। ਗੁੱਡੋ ਬੱਚੇ, ਤੇਰੀ ਇਬਾਦਤ ਦਾ ਫਲ ਤੈਨੂੰ ਮੁਬਾਰਕ। ਦੀਪਾ ਭਰਾ ਹੋਵੇ ਤਾਂ ਤੇਰੇ ਵਰਗਾ। ਐਨ ਉਸ ਵੇਲੇ ਅਤਰ ਕੌਰ, ਚੜ੍ਹਤ ਸਿੰਘ, ਭਾਬੀ ਖੁਰਾਣਾ ਸਾਹਿਬ ਅਤੇ ਉਹਨਾਂ ਦੀ ਪਤਨੀ ਆ ਪਹੁੰਚੇ। ਸਭ ਨੂੰ ਖੁਸ਼ ਵੇਖ ਕੇ ਚੜ੍ਹਤ ਸਿੰਘ ਕਹਿਣ ਲੱਗਾ, ਡਾਕਟਰ ਸਾਹਿਬ, ਚੜ੍ਹਤ ਸਿੰਘ ਪੁੱਤਰ ਖੜਕ ਸਿੰਘ ਨੂੰ ਤੁਸੀਂ ਖਰੀਦ ਲਿਆ। ਬਸ ਮੈਂ ਇੰਨਾ ਹੀ ਕਹਿ ਸਕਦਾ। ਅਤਰ ਕੌਰ ਦਾ ਖੁਸ਼ੀ ਨਾਲ ਫੁੱਲਿਆ ਸਾਹ ਅਜੇ ਥੱਲੇ ਨਹੀਂ ਸੀ ਆ ਰਿਹਾ। ਡਾਕਟਰ ਸਾਹਿਬ, ਖੁਰਾਣਾ ਸਾਹਿਬ ਕਹਿਣ ਸੁਣਿਆ ਸੀ ਕਿ ਭਗਵਾਨ ਤੋਂ ਬਾਅਦ ਡਾਕਟਰ ਹੀ ਹਨ, ਅੱਜ ਸੱਚ ਦੇਖ ਰਿਹਾ। ਨਹੀਂ ਸਰਦਾਰ ਸਾਹਿਬ, ਭਗਵਾਨ ਤੋਂ ਬਾਅਦ ਬੱਚੇ ਹਨ, ਜਿਨ੍ਹਾਂ ਦੀ ਜ਼ੁਬਾਨ 'ਤੇ ਭਗਵਾਨ ਖੁਦ ਪ੍ਰਗਟ ਹੁੰਦਾ। ਅੱਜ ਮੈਂ ਵੀ ਇਹ ਪ੍ਰਤੱਖ ਦੇਖਿਆ। ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਗੁੱਡੂ ਦੇ ਨਵੇਂ ਜਨਮ ਦਿਨ ਦੀਆਂ। ਅਤੇ ਲਿਆ ਬੇਟੇ ਸਾਡਾ ਕੇਕ ਅਤੇ ਚੋਕਲੇਟ। ਪਾਪਾ, ਮਾਮਾ, ਗੁੱਡੂ ਦੀ ਇਬਾਦਤ ਦੀ ਕੋਈ ਮਿਸਾਲ ਨਹੀਂ, ਨਹੀਂ ਤਾਂ ਮੈਂ ਤਾਂ ਬਸ ਦਿਲ ਛੱਡ ਹੀ ਗਿਆ ਸੀ। ਨਹੀਂ ਪਾਪਾ, ਗੁੱਡੂ ਵਿੱਚ ਹੀ ਕਹਿਣ ਲੱਗੀ, ਦੀਪਾ ਵੀਰਾ ਅੱਜ ਕੱਲ੍ਹ ਬਹੁਤ ਝੂਠ ਬੋਲਣ ਲੱਗ ਪਿਆ ਜੀ, ਤਾਂ ਤਾਂ ਭਾਬੀ ਨਾਲ ਇਹਨਾਂ ਦੀ ਚਲੋ ਹੁਣ ਕੀ ਕਹਿਣੇ ਸਾਰਿਆਂ 'ਚ। ਹਾਂ, ਸਾਰੇ ਖਿੜਖਿੜਾ ਕੇ ਹੱਸ ਪਏ। ਆਇਓ ਗੁੱਡੂ, ਗੁੱਡੂ ਕਹਾਂ ਹੋਤਾ ਜੀ, ਮੁਰਲੀ ਤੁਹਾਰਾ ਚਾਚੂ ਕਿੱਧਰ ਹੋਤਾ, ਯੇ ਲੜਕਾ ਕੌਣ ਜੀ, ਇਸਕਾ ਫੀਚਰਸ ਗੁੱਡੂ ਸੇ ਕਾਫੀ ਮੈਚ ਕਰਤਾ ਜੀ। ਹਾਂ ਹਾਂ ਭਾਬੀ, ਫੂਲ ਗੁਲਾਬੀ, ਗੁੱਡੂ ਨੇ ਹੌਲੀ ਜੀ ਕਿਹਾ। ਦੇਖੋ ਜੀ, ਹਾਂ ਆਪ ਹਮਕੋ ਫਿਰ ਫੂਲ ਬੋਲਾ, ਚਲੋ ਪਹਿਲੇ ਘਰ ਚਲਤਾ ਫਿਰ ਦੇਖਤਾ। ਭਾਗ 19, ਅਖੀਰਲਾ ਭਾਗ। ਰਿਸੈਪਸ਼ਨ ਪਾਰਟੀ ਚੱਲ ਰਹੀ ਹੈ, ਹਲਕਾ ਹਲਕਾ ਮੱਧਮ ਸੰਗੀਤ ਚੱਲ ਰਿਹਾ। ਓਹੋ, ਆਓ ਜੀ, ਖੁਰਾਣਾ ਸਾਹਿਬ ਜੀ ਆਇਆਂ ਨੂੰ ਚੜ੍ਹਤ ਸਿੰਘ ਪੁੱਤਰ ਖੜਕ ਸਿੰਘ ਆਪ ਦਾ ਸਵਾਗਤ ਕਰਦਾ ਨਿੱਘਾ। ਓਏ ਚੜ੍ਹਤ ਸਿਆਂ, ਮਹੀਨਾ ਕਿਹੜਾ ਚੱਲਦਾ ਅਪ੍ਰੈਲ, ਅਤੇ ਫਿਰ ਵੀ ਸਵਾਗਤ ਨਿੱਘਾ। ਸਾਨੂੰ ਨਿੱਘ ਦੀ ਲੋੜ ਨਹੀਂ, ਸਾਡੀ ਆਪਣੀ ਪਾਰਟੀ ਹੈ ਜੀ। ਵਧਾਈਆਂ, ਮੁਬਾਰਕਾਂ, ਬੜੀ ਖੁਸ਼ੀ ਹੋਈ, ਰੌਣਕਾਂ ਲੱਗ ਗਈਆਂ, ਜੋੜੀ ਵੀ ਸੁੱਖ ਨਾਲ ਰੱਬ ਨੇ ਬਣਾਈ ਆ ਮਿਸ ਖੁਰਾਣਾ। ਅੱਛਾ ਭਾਬੀ ਜੀ, ਖੁਰਾਣਾ ਸਾਹਿਬ ਤੁਸੀਂ ਛਕੋ ਮਠਿਆਈ ਜੂਸ, ਅਤੇ ਉਹ ਡੀ ਸੀ ਸਾਹਿਬ ਆ ਰਹੇ, ਮੈਂ ਜ਼ਰਾ ਅੱਗੇ ਹੋਵਾਂ। ਮਠਿਆਈ ਜੂਸ, ਕੋਈ ਚੜ੍ਹਸਿਆਂ ਕੀ ਗੱਲ ਕਰਦਾ, ਇਹ ਵੀ ਕੋਈ ਖਾਣ ਦੀਆਂ ਚੀਜ਼ਾਂ ਨੇ? ਕੋਈ ਦਾਰੂ ਸ਼ਾਰੂ, ਕੋਈ ਦਾਰੂ ਸ਼ਾਰੂ? ਖੁਰਾਣਾ ਜੀ ਕਿਹੋ ਜਿਹੀਆਂ ਗੱਲਾਂ ਕਰਦੇ ਜੀ, ਇਹ ਵੀ ਕੋਈ ਖਾਣ ਦੀਆਂ ਚੀਜ਼ਾਂ ਨੇ? ਆਓ ਡੀ ਸੀ ਸਾਹਿਬ ਨੂੰ ਲੈ ਕੇ ਆਈਏ ਜੀ। ਸਰ, ਡੀ ਸੀ ਸਾਹਿਬ ਨੇ ਵਿੱਚੋਂ ਹੀ ਕੱਟਦਿਆਂ ਕਿਹਾ, ਨਾ ਨਾ ਅੱਜ ਸਰ ਨਹੀਂ, ਸਿਰਫ ਭਾਜੀ ਅਤੇ ਭੈਣ ਜੀ। ਹਾਂ, ਕਹਿਕਾ ਲਗਾ ਕੇ ਹੱਸਦੇ ਹਾਂ ਜੀ। ਸਰ ਸਰ ਮਤਲਬ ਬਿਲਕੁਲ ਠੀਕ, ਮਿਸਿਸ ਡੀ ਸੀ ਨੇ ਕਿਹਾ, ਵਧਾਈਆਂ ਮੁਬਾਰਕਾਂ, ਬੜੀ ਖੁਸ਼ੀ ਹੋਈ। ਪਰ ਭੈਣ ਜੀ, ਭਾਅ ਜੀ, ਤੁਸੀਂ ਤਾਂ ਕਹਿੰਦੇ ਸੋ ਕਿ ਤੁਹਾਡੀਆਂ ਦੋ ਬੇਟੀਆਂ ਹੀ ਨੇ, ਸੁੱਖ ਨਾਲੇ ਤਾਂ ਦੋਵੇਂ ਬੇਟੇ ਆ, ਕਿੰਨੇ ਸੋਹਣੇ ਅਤਰ। ਹਾਂ ਹਾਂ ਡੀ ਸੀ ਸਾਹਿਬ, ਇਹ ਤੁਹਾਡੀਆਂ ਬੇਟੀਆਂ ਹੀ ਨੇ ਜੀ, ਮਰ ਜਾਣੀਆਂ, ਪਿੰਟਾਂ ਛੰਟਾਂ ਨਾਲ ਪਤਾ ਹੀ ਨਹੀਂ ਲੱਗਦਾ। ਭਲਾ ਜੇ ਕਿਸੇ ਨੇ ਇਹਨਾਂ ਨੂੰ ਆਪਣੀਆਂ ਬੇਟੀਆਂ ਲਈ ਪਸੰਦ ਕਰ ਲਿਆ ਫੇਰ। ਹਾਂ ਹਾਂ ਚਲੋ ਮਿਲੋ ਆਪਣੇ ਵੀਰੇ ਅਤੇ ਭਾਬੀ ਨੂੰ। ਅਤਰ ਭਾਬੀ, ਉਹ ਭਾਬੀ ਦਰਵਾਜ਼ਾ ਖੋਲੋ, ਫੁੱਲ ਗੁਲਾਬੀ ਅਜੇ ਤੱਕ ਤਿਆਰ ਨਹੀਂ ਹੋਈ। ਦੇਖੋ ਗੁੱਡੂ, ਦਰਵਾਜ਼ਾ ਖੋਲਦਿਆਂ ਭਾਬੀ ਨੇ ਕਿਹਾ, ਹਮਕੋ ਫੂਲ ਮਤ ਬੋਲਨਾ, ਇੱਕ ਬਾਰ ਹਮਾਰੇ ਮੰਮਾ ਕੋ ਕਿਸੀ ਔਰਤ ਨੇ ਫੂਲ ਬੋਲ ਦਿਆ ਥਾ। ਓਹੋ ਭਾਬੀ, ਆਪ ਮੇਰੇ ਬੜੇ ਪਰਚਾਈ ਜੀ ਹੈ, ਮਤਲਬ ਮੰਮਾ ਕੇ ਬਰਾਬਰ। ਹਮਨੇ ਆਪਕੋ ਕਭੀ ਐਸਾ ਵੈਸਾ ਮਜ਼ਾਕ ਕੀਆ, ਗਲੇ ਨਾਲ ਲੱਗਦਾ, ਹਮਕਾ ਮਾਫ਼ ਕਰੋ, ਹਮਕਾ ਪਿਆਰ ਦੇ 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 ਹਮਕਾ ਪਿਆਰ ਦੋ, ਔਰ ਚਲੋ ਸਭ ਲੋਕ ਆਪਕਾ ਇੰਤਜ਼ਾਰ ਕਰਤਾ, ਪਲੀਜ਼। ਵੋ ਤੋ ਠੀਕ ਹੈ, ਮਗਰ ਹਮ ਸਭ ਕੋ ਕੈਸੇ ਮਿਲੇਗਾ ਪਾਰਟੀ ਮੇਂ, ਹਮਕੋ ਬਹੁਤ ਕਮ ਲੋਕ ਜਾਨਤ, ਹਮ ਕਿਸੀ ਕੋ ਕਿਆ ਕਹੇਗਾ। ਦੇਖੋ ਜੋ ਵੀ ਆਏ ਉਸੇ ਬੋਲਣਾ, ਜੀ ਆਇਆ, ਮਸਲਨ ਵੈਲਕਮ, ਸਤਿ ਸ਼੍ਰੀ ਅਕਾਲ, ਮਤਲਬ ਨਮਸਤੇ, ਜੈ ਰਾਮ ਜੀ ਕੀ, ਸਮਝ ਗਏ? ਫਿਰ ਕਹਿਣਾ, ਆਪਕੇ ਬਾਲ ਕਿਤਨੇ ਸੁੰਦਰ ਹੈ, ਮਤਲਬ ਡਰੈਸਿਸ, ਡਰੈਸ ਤੋ ਬਹੁਤ ਕਮਾਲ ਹੈ, ਬਿਲਕੁਲ ਐਕਟ੍ਰੈਸ ਲੱਗਤੀ ਹੋ, ਆਪਕੇ ਬੱਚੇ ਵਗੈਰਾ ਵਗੈਰਾ। ਠੀਕ, ਆਪ ਚਲੋ ਹਮ ਆਤਾ। ਭਾਬੀ ਜੀ ਅਤਰ ਕੌਰ ਦੇ ਨਾਲ ਵੈਲਕਮ ਗੇਟ 'ਤੇ ਖੜ੍ਹੇ ਹੋ ਗਏ। ਜੀਨ ਟੌਪ, ਪਰਸ ਅਤੇ ਵਾਲਾਂ 'ਚ ਐਨਕ, ਸਿਰ 'ਤੇ ਹੈਟ ਪਾ ਕੇ ਇਸ ਜੋਕਰ ਵੱਲ ਅਤਰ ਕੌਰ ਦੇਖ ਕੇ ਹੁਣ ਕਹੇ, ਕਰੇ ਤਾਂ ਕੀ ਕਰੇ, ਕਹੇ ਤਾਂ ਕੀ ਕਹੇ, ਬਸ ਦਿਲ 'ਚ ਇੰਨਾ ਹੀ ਕਹਿ ਸਕੀ, ਇਹ ਸ਼ੁਦਾਈ ਮੁੰਡੇ ਨੇ,
ਕਿਹੋ ਜਿਹਾ ਨਮੂਨਾ ਲੈ ਆਂਦਾ ਮੇਰੇ ਘਰ। ਦੋ ਕੁੜੀਆਂ ਜੋ ਗੁੱਡੂ ਨਾਲ ਪੜ੍ਹਦੀਆਂ ਸਨ ਆ ਰਹੀਆਂ ਸਨ। ਭਾਬੀ ਜੀ ਅੱਗੇ ਹੋਏ, ਜੀ ਆਇਆਂ, ਮਸਲਨ, ਵੈਲਕਮ, ਥੈਂਕਸ, ਕੋਂਗਰੇਟਸ, ਮੁਬਾਰਕਾਂ। ਕੁੜੀਆਂ ਨੇ ਹੱਸਦਿਆਂ ਕਿਹਾ, ਜੀ ਸਤਿ ਸ਼੍ਰੀ ਅਕਾਲ, ਮਸਲਨ, ਸਤਿ ਸ਼੍ਰੀ ਅਕਾਲ, ਆਪ ਕੈਸੀ ਹੈ ਜੀ? ਬਹੁਤ ਅੱਛਾ, ਆਪਕੇ ਡਰੈਸਿਸ, ਬਾਲ ਕਿਤਨਾ ਅੱਛਾ। ਉਹ ਭਾਬੀ ਜੀ, ਹਮਾਰੇ ਤੋਂ ਬੁਆਏ ਕੱਟ ਹੈ। ਹੱਸਦਿਆਂ ਕਿਹਾ, ਅੱਛਾ, ਆਪਕਾ ਡਰੈਸ ਵੀ ਬਹੁਤ ਕਾਤਿਲ, ਆਪਕੇ ਬੱਚੇ ਕਹਾਂ ਹੈ? ਭਾਬੀ ਜੀ ਪੁੱਛ ਰਹੇ ਸਨ, ਬੱਚੇ? ਓ ਮਾਈ ਗੋਡ, ਗੁੱਡੂ ਕੋ ਮਾਲੂਮ ਹੈ ਭਾਬੀ ਜੀ ਹਮਾਰੇ ਬੱਚੇ ਕਹਾਂ ਹੈ? ਹੱਸਦਿਆਂ ਹੱਸਦਿਆਂ ਗਾਂ ਲੰਘ ਗਈਆਂ। ਸ਼ੁਦੈਣ, ਅਤਰ ਕੌਰ ਨੇ ਗੁੱਡੂ ਕੋਲ ਜਾ ਕੇ ਕਿਹਾ, ਸਿਰ 'ਤੇ ਚੁੰਨੀ ਲੈ ਪੁੱਤਰ। ਜੀ ਜੀ ਸੋਰੀ, ਮਤਲਬ ਚੁੰਨੀ ਲੈਂਦੀ ਹਾਂ ਜੀ। ਗੁੱਡੂ ਨੇ ਪੈਰਾਂ ਨੂੰ ਹੱਥ ਲਾਉਂਦਿਆਂ ਕਿਹਾ, ਉਹ ਮਾਸੀ ਜੀ, ਗੁੱਡੂ ਦੀਆਂ ਫਰੈਂਡਸ ਕਹਿਣ ਲੱਗੀਆਂ, ਅੱਜ ਦਾ ਦਿਨ ਰਹਿਣ ਦਿਓ, ਦੇਖੋ ਨਾ ਭਾਬੀ ਦੇ ਵਾਲ ਖਰਾਬ ਹੋ ਜਾਣਗੇ। ਸ਼ੁਦੈਣਾ, ਹੁਣ ਇੱਕ ਨਹੀਂ ਤਿੰਨ ਹੋ ਗਈਆਂ, ਸਾਨੂੰ ਹੁਣ ਕਿਹਨੇ ਪੁੱਛਣਾ? ਜੀ ਇਹਦਾ ਪਤਾ ਤਾਂ ਹੁਣ ਲੱਗੇਗਾ ਮਾਸੀ ਜੀ, ਡਾਂਸ ਪਾਰਟੀ 'ਚ ਵੱਡੀ ਭਾਬੀ ਦਾ ਠੁਮਕਾ ਵੀ ਵੇਖਣਾ। ਚਲੋ ਜੀ, ਚਲੋ ਡਾਂਸ ਕਰੀਏ, ਦੇਖੋ ਮੁਰਲੀ ਸਟਾਫ ਨਾਲ ਕਿਵੇਂ ਨੱਚ ਰਿਹਾ। ਉਹ ਸ਼ੁਦਾ ਗਿਆ, ਵਾਟੀ 'ਤੇ ਥੋੜ੍ਹਾ ਬਹੁਤ ਰੋਬ ਵੀ ਰੱਖਿਆ ਕਰ। ਅਤਰ ਕੌਰ ਨੇ ਵੱਡੇ ਪੁੱਤਰ ਨੂੰ ਡਾਂਟ ਦਿਆ ਕਿ ਪਰ ਮਾਂ, ਪਾਪਾ ਨੇ ਇਹ ਕਦੇ ਸਿਖਾਇਆ ਹੀ ਨਹੀਂ। ਦੂਰ ਫਿਰ ਮੇਰਾ ਮਤਲਬ ਸੁਣਨ ਲੱਗਾ ਸੀ ਮੇਰੇ ਮੂੰਹੋਂ ਕੁਝ, ਇਸ ਬੇਵਕੂਫ ਦਾ ਲਿਬਾਸ ਦੇਖਿਆ, ਜੋਕਰ ਦੀ ਕਮੀ ਸੀ ਪੂਰੀ ਹੋ ਗਈ। ਮਾਂ ਤੁਹਾਨੂੰ ਪਤਾ ਇਹਦਾ ਦਿਮਾਗ ਪੁੱਠਾ ਹੈ, ਜੇਕਰ ਉਹਨੂੰ ਕਹੀਏ ਉੱਤਰ ਦਿਸ਼ਾ ਵੱਲ ਜਾਣਾ, ਉਹ ਅਸੀਂ ਦੱਖਣ ਦਿਸ਼ਾ ਵੱਲ ਜਾਏਗੀ। ਮੈਂ ਇਹੋ ਸੋਚ ਕੇ ਉਹਨੂੰ ਕਹਿਤਾ ਕਿ ਤੇਰੀ ਜੀਨ ਬਹੁਤ ਵਧੀਆ ਫੱਬਦੀ ਹੈ, ਸੋਰੀ ਅੱਜ ਦੂਸਰੇ ਪਾਸੇ ਹੋ ਤੁਰੀ। ਮੈਂ ਸੋਚਿਆ ਸੀ ਕੋਈ ਸੂਟ ਪਾਏਗੀ, ਬਸ ਜੋਕਰ ਹੀ ਬਣ ਗਈ। ਖੈਰ, ਜੋਕਰਾਂ ਦੀ ਰਾਣੀ ਵੀ ਤਾਂ ਚਾਹੀਦੀ ਸੀ। ਉਹ ਦੇਖੋ ਮੇਅਰ ਸਾਹਿਬ ਅਤੇ ਨੱਥਾ ਸਿੰਘ ਜੀ ਅਤੇ ਕੱਥਾ ਸਿੰਘ ਜੀ ਵੀ ਆ ਰਹੇ ਹੈ, ਚਲੋ ਰਿਸੀਵ ਕਰੀਏ। ਧੰਨਵਾਦ।